अस्सलाम वालेकुम जी नाज़रीन, की हाल चाल है तमाम दोस्तों का। मैं तुहाड़ा सज्जन दे मित्र अरबाज सादिक, ते अज असीं अपने मोस्ट सीनियर उस्ताद को बैठे हुए हैं। उस्ताद का तारफ है कि उस्ताद हो रही माशाल्लाह उस्तादां दे उस्ताद ने, लैजेंडरी प्लेयर ने, ना सिर्फ पाकिस्तान या पाकिस्तान दे विच बल्कि बरूने पाकिस्तान, बरूने मुल्क सऊदी अरब दे विच लत दा दफा चैंपियनशिप इन्होंने अपने नाम कीतियां। जेठ दी गर्मी दे विच, क्योंकि वह इलाके बड़े मन्ने जांदे ने कि उत्थे बड़ी गर्मी पैंदी और टेंपरेचर साढ़े नालों ज़्यादा हाई होंदा, उस गर्मी दे विच उस पी दे विच इन्होंने कबूतर शाम बिठाए और चैंपियनशिप यक तरफा मतवातर कई साल इन्होंने जीती। और कबूतरबाजी का आगाज़ करने वाले भी सऊदी अरेबिया से यही शख्सियत है। मेरी मुराद उस्ताद मिर्ज़ा बेग साहब, इरफान बेग साहब, सॉरी उस्ताद बाऊ, बाऊ के नाम से ज़्यादा मशहूर ने उत्थे, बाऊ इरफान बेग साहब। और माशाल्लाह बड़े अच्छे प्लेयर है, बड़ी समझ रखते हैं और बड़ी ग्रिप रखते हैं कबूतरबाजी के उत्ते, और कबूतर नू समझदे बड़ी बरीकी नाल। कबूतर नू समझना, कबूतर नू उड़ाना एक बहुत बड़ा फन है, और यह मैं समझना कि फन बहुत जे लोगों को नहीं है जो कि यह फन है, क्योंकि कबूतर नू बनाया तो जा सकता किसी ना किसी तरीके ना, कबूतर की जिहड़ी परपुरज है वह ठीक किया जा सकता, लेकिन अगर तुहानू उड़ान का फन नहीं आता, उड़ान का फन नहीं आता, कबूतर नू समझन का फन नहीं आता, तो तुहाड़ी कबूतरबाजी बाजिया के हवाले ना बिल्कुल फेल हैगी। तो उस्ताद हुरां को माशाल्लाह फन हैगा, और असी चाहवांगे उस्ताद हुरी क्या शेयर भी करन, असी कबूतरबाजी के मुतलिक ज़्यादा असी गुफ्तगुशनीद करांगे। तो नाल साढ़े मौजूद उस्ताद उस्मान भट्ट साहब, जो कि सानू लियान च उन्होंने ज़्यादा रैफर किया कि जिहड़े हैगे ने बेग साहब, वो बड़े कारीगर इंसान ने, बड़े कारीगर उस्ताद ने, और बड़ा अपना लोहा इन्होंने मनवाया। इसे तरह ही चलने ताजा करामल, तो गुफ्तगु का सिलसिला शुरू करने। अस्सलाम वालेकुम भट्ट साहब, पहले तुहाडे नाल गल। वालेकुम अस्सलाम, ते जिहड़े मेरे दोस्त भाई सारे देख रहे ने उन्होंने भी मेरा अस्सलाम वालेकुम। उम्मीद है सब दोस्त भाई खैर खैरियत नाल होंगे। साढ़े बड़े मोहतरम ते सीनियर उस्ताद ने, उस्ताद बाऊ इरफान साहब, यह सानू बड़ी गाइडलाइन भी देंदे ने, ते साढ़े सीनियर भी ने, वड्डे भरा भी ने, ते मेरे हमसाए भी ने अलहमदुलिल्लाह, मल्लेदार भी ने, ते बड़े काबिल उस्ताद ने। ते असी अगर किधर फस जाइए तो असी इन्हां नाल मशवरा भी करने हैं, इन्हां दी मेहरबानी है कि यह सानू पूरा गाइड भी करते हैं, ते इन्हां दी मुहब्बत है, इन्होंने अज सानू टाइम दिता है, इन्हों की चाहत है। हालांकि अज बड़े बिजी सन, फिर भी मेरी रिक्वेस्ट है, इन्होंने सही गल टाइम दिता है। उस्ताद इरफान बेग साहब, बाऊ इरफान बेग साहब, अस्सलाम वालेकुम सर जी, की हाल चाल है? वालेकुम अस्सलाम मेरा जी, अस्सलाम वालेकुम सारे व्यूअर्स, अल्लाह ताला तुहानू सारयां नू खुश रखे, अपनी हिफ्ज़ो अमान च रखे। अच्छा बाब साहब और उस्मान भट्ट साहब अज तशरीफ ले आए ने मेरे कोल, मैं मशकूर हाँ इन्हों का। तो भट्ट साहब बड़े प्यार वाले मेरे दोस्त ने, छोटे भाई ने, मल्लेदार भी ने, जिस तरह उन्होंने दस्या तुहानू। अच्छा जी बेग साहब, सब तो पहले तो असी तुहाडे आगाज़ का पुछांगे, किस तरह इस फील्ड च आंदे हो, किस तरह अपनांदे हो कबूतरबाजी नूं, कबूतर फरवरी नूं? मैं जी बचपन तो हल्का फुल्का शौक सी मैनू, और एक्सीडेंटल कबूतरबाज बन गया। एक्सीडेंटल वो किस तरह? बस सारे मेरे पूरी फैमिली दे विच कोई नहीं सी कबूतरबाज, ना किसी ने शौक सी। मेरा क्लास फैलो सी जूनियर क्लासा दे विच, उन्हें लक्के कबूतर रखे दे सन, उहदे लक्के देख के मैनू शौक पैदा हो गया। ते फिर उस तो बाद जनाब वो लक्कियां दा दो बच्चियां दा सौदा हो गया, उस सौदे तो मुकर गए जदों बच्चे वड्डे होए, उन्हें नाम दिता। ते फिर वह आहिस्ता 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 फिर थोड़ी जी क्लास वड्डी आई, अठवीं तक स्कूल सी कॉन्वेंट स्कूल, अठवीं क्लास लाहौर दी गल कर सियालकोट, मैं बेसिकली सियालकोट दा जी, और प्रोफेशनली मैं इंजीनियर हाँ, मकैनिकल इंजीनियर हाँ। माशाल्लाह। तो वड्डी क्लास च आए तो उत्थे एक क्लास वाला दोस्त बन गया, वो उन्हां नाल प्यार हो गया, तो कबूतरबाजी का हल्का फुल्का फिर आगाज हो गया। वो मेरे उस्ताद भी बने बाद में, अल्लाह उन्हां दी मगफरत करे जी, फौत हो गए ने, मेरे हम उम्र सन, तो पढ़दे पुढ़द जनाब असी
तालीम मुकम्मल करके बाहर चला गया, नॉर्वे रहा, अमरीका रहा, फिर सऊदी अरब आ गया। 75 जनवरी मैं सऊदी अरब आ गया सर। उसे जाके बस उसे भी एक्सीडेंटली अच्छा। लगे देखे थे इस तरह उसे भी एक्सीडेंटली मेरा कबूतरा ना टकराव हो गया। तालीम फिर मैं छोड़ के सन कबूतर काफ़ी अरसा हल्का फुल्का लगाओ सी एवं जिस तरह बंदा चस पूरा करता है, लेकिन बकायदा कबूतरबाजी जाके फिर सऊदी अरब शुरू की। उत्थे जाके कबूतर रखे, फिर कबूतरबाजा कट्ठिया किया। किहड़े सन दे जी? 82 छुट्टी होंदी सी उड़ा ली सन। मैं जाप करदा सा नौकरी आ गई, फिर 90 दे विच मैं नौकरी छोड़ती रिटायर हो गया उतो। फिर अपना बिजनेस शुरू करता इलेक्ट्रो मकैनिकल का, उत्थे सैटअप बना लिया। अच्छा साहब जी, उत्थे कबूतरबाजी का आगाज करने वाले तुसी हो? टूर्नामेंट्स या बाजियां दा या किसी भी वाले ना असी गल कर लिए, पाकिस्तानी कबूतर सब तो पहले तुसी लै गए, उड़ाए तुसी जी? पाकिस्तानी कबूतर उत्थे है सन, उत्थे डाफी बनाई। अच्छा है सन? है सन जी, है सन। लेकिन बाजियां सिलसिलाकार कोई नहीं, बाजियां बुलिए लोगों ने दो दो एक एक दो दो चार चार रखे। क्यों, किस तरह वो बाजियां दा या टूर्नामेंट दा उत्थे अरेंजमेंट कीती, किस तरह तुहानू किस तरह सोच आई कि यार इत्थे भी ये शौक नू प्रमोट करना चाहिए? शौक नू जी प्रमोट करन दा ते कबूतरबाजी नू ते शौक हुंदा ना कबूतरबाज नू, शौकीन नू कि मुकाबले होण। ओह मुकाबले कोई भी गेम अगर तुसीं करदे हो मुकाबला नहीं ते तुसीं अपनी कैपेसिटी नू नहीं जांच सकदे। तो फिर उन्होंने दोस्तों ना आपस मशवरा करके तो असी उड़ाने शुरू करते एक दिन का। एक दिन तो फिर 100 चलता रहा काम, अगे चले गए। पहली बाजी केड़े सन च उड़ाई सी? पहला वैसे तो छोटे मोटे जिहड़े सन जी उते हुंदे रहे, लेकिन पहला एक टूरनामेंट उड़िया सी एक दिन का 1985 दे विच। वाह, 84 सी शायद, 84 दे विच। और और कोई 12-14-16 बंदे सन, 16 पार्टियां सन। तो अच्छा मुकाबला रहा वह भी अलहमदुल्ला मेरे खाते च आ गया 85। फिर चल तो चल इस तरह ही। उसादी शागिर्दी तो कर लेती सी या करनी सी? उसादी शागिर्दी मेरी हो गई, शागिर्द हो गया था। 84 मैं फिर उस्ताद बन गया। मेरे ही उस्ताद ने जिहड़ा सी ना जी मलिक किसान साहब, ओ रजाक पार्टी नूं तलक रखे उस्ताद रजाक ने, उन्होंने उस्ताद बनाया, उन्होंने शागिर्द सन। और ऐसे सियालकोट दे सर? सियालकोट, सियालकोट शहर दे। कबूतर जेड़े तुहाडे को उत्थे उड़े पाकिस्तानी कबूतर से, और केड़े केड़ी टाइप दे कबूतर सन? देखो जी मैं कबूतर उत्थे भी बड़े आंदे सन, बहुत इंपोर्ट होंदी सी कबूतरां दी जदों बर्ड दा कारोबार चलदा सी उत्थे। ते फिर मैं अपने उस्ताद कोलों कबूतर लै गया सन 83 च। ओहदे विच सारे ही सन, वैशी भी सन, अली वाले सन। मज़ा मैनू फिर अली वाले ने दिता। वो फिर आपस च भी मिलते रहे ने जिहड़े एक ब्रीड दे दूसरे ब्रीड ने। सियालकोटियां च लाल अख दा कबूतर उत्थे फेल होंदा सी जद्दे दे विच। अच्छा, वो बहुत दुनिया ने लिया। की वजह सी उस्ताद? ਬੁਲੰਦੀ ਇੱਕਦਮ ਫੜਦੇ ਸੀ? ਨਹੀਂ ਨਹੀਂ, ਬੁਲੰਦੀ ਛਲੰਦੀ ਨਹੀਂ, ਬੁਲੰਦੀ 'ਤੇ ਵੀ ਫੜਦੇ ਸਨ, ਬੰਦ ਵੀ ਹੁੰਦੇ ਸਨ, ਤੇਜ਼ ਸਨ। ਉੱਥੇ ਹਵਾ ਬਹੁਤ ਤੇਜ਼ ਹੁੰਦੀ, ਟੈਡੀ ਕਬੂਤਰ ਜੱਦੇ 'ਚ ਤਾਂ ਫੇਲ ਹੀ ਕਮ ਅਜ ਕਮ, ਹੁਣ ਵੀ ਹਵਾ ਤੇਜ਼ ਹੁੰਦੀ ਉੱਥੇ। ਸੁਬਹਾ ਸੁਬਹਾ ਹਵਾ ਚੱਲਦੀ ਹੈ, ਫਿਰ ਹਵਾ ਦੇ ਵਿੱਚ ਹਿਊਮਿਡਿਟੀ ਬਹੁਤ ਜ਼ਿਆਦਾ ਹੁੰਦੀ ਹੈ। ਲੋਕ ਅਕਸਰ ਇਹ ਸੁਣਿਆ ਹੋਏਗਾ ਤੁਸੀਂ ਕਹਿੰਦੇ ਜੀ ਉੱਥੇ ਨਵੀਂ ਹੈ। ਮੇਰਾ ਖਿਆਲ ਲੋਕਾਂ ਨੂੰ ਮਾਲੂਮਾਤ ਨਹੀਂ ਕਿ ਨਵੀਂ ਕੀ ਚੀਜ਼ ਹੈ ਹੀਟ ਦੇ ਵਿੱਚ। ਜਿਹੜੇ ਇਲਾਕੇ ਨਵੀਆਂ ਜ਼ਿਆਦਾ ਨੇ ਔਰ ਉਹ ਗਰਮ ਇਲਾਕੇ ਨੇ, ਉੱਥੇ ਟੀ ਬੀ ਦਾ ਮਰਜ਼ ਜ਼ਿਆਦਾ ਹੁੰਦਾ। ਕਬੂਤ ਨਵੀਂ ਜਿਹੜੀ ਹੈ ਹਵਾ ਜਿਹੜੀ ਹੈ ਨਾ ਉਹ ਨਵੀਂ ਨੂੰ ਬਰਦਾਸ਼ਤ ਕਰਦੀ ਹੈ ਇੱਕ ਲਿਮਿਟ ਤੱਕ ਉਹਦੇ ਵਿੱਚ, ਬਾਕੀ ਉਸ ਤੋਂ ਬਾਅਦ ਫਿਰ ਉਹ ਬੁਖਾਰਾ ਦੀ ਹੁੰਦੇ ਨੇ। ਔਰ ਉਹਨੂੰ ਅਸੀਂ ਉੱਥੇ ਉੱਥੋਂ ਦੀ ਲੈਂਗੁਏਜ 'ਚ ਜਾਂ ਉੱਥੋਂ ਦੀ ਨਹੀਂ ਸਾਡੀ ਜਿਹੜੀ ਬਣਾਈ ਉਹ ਲੱਸ ਕਹਿੰਦੇ ਸਨ।
दुबई च भी इस लफज में इस्तेमाल होंगे लस यारे मिलता जुलता जो लस पी कबूतर सुबह सुबह बह जाते इंज महसूस होते गिले ने यानी इन्नी फाग जो नमी की इन्नी मकदार हो जाती है कि नज़र नहीं आता उत्ते आसमान बिल्कुल और लाल अखा दे तेजी होंगी है यो लाल अखे कबूतर मक्का मुकरमा उतो जद्दे तो 70 किलोमीटर है सिर्फ उत्थे ड्राई वैदर नमी की तनासब घट है और लौर वाला मौसम है उत्थे सर्दियों च नहीं सर्दी नहीं होंगी उत्थे मक्का मुकरमा च हल्का मौसम नरम होंगे लेकिन ये कि उत्थे कबूतर बहुत अच्छा रिजल्ट देते हैं बहुत अच्छा जद्दे दे विच लाल अखे भी और टैड़ी भी ये फिर शायद हवा की वजह न क्योंकि हवा का प्रैशर फिर उ एक दिन के यानी पला मारे सुबह के कबूतर ते मशरक वाल उडन रहते हैं अद्धे घंटे बाद चले जाते हैं मगरब वाले पास और घंटे बाद जनाब ताड़ी वह हवा जनूब वाल हो जाती है सारा दिन वह हवा जी घूमती घूमती रही है शायद ये वजह जे अच्छे कबूतर ने गहराई चुडन वाले जे लाहौर चुटते हैं वो एक जगह ठहर के 20 घंटे उड़ जाएंगे मैं नहीं कहता कबूतर ठीक ने नहीं नहीं कबूतर बिल्कुल ठीक ने कबूतर बने दे भी ठीक ने लेकिन उस मौसम उस क्लाइमेट वो नहीं तो मैनू उत्थे ज़्यादा जिहड़ा अली वाले का क्रास सी मेरा दूसरे कबूतर वो और अली वाले खुद इन्होंने मजा दिता क्या जा सकता है कि थोड़े जे वेट वाले कबूतर कामयाब ने थे जी वेट होना चाहिए थोड़ा क्योंकि हवा के हल्का कबूतर जरा ना वो काम आते ने बेच रहे ने कबूतर हल्के भी बिल्कुल वेटलैस ही लेकिन क्योंकि उत्थे रोज़ दी बाजियां होंदियां सन अच्छा जिन मोड़ दी बाजी भी कहा जाता मोड़ दी ते नहीं लफज इस्तेमाल होंदा लेकिन डेली बाजियां रोज़ाना 7 बाजियां होंदियां ने उत्थे लगातार 4 जितो फिर एवरेज भी उन्हां दी होंदी है वो 4 दिन दी एवरेज और जिहड़ा जिहड़ा भी पहले अगे आ गया लगातार बगैर कबूतर ताड़ा 3-4 बजे बहिंद गर्मी दे विच उन्हूं अगले दिन उड़ाना ओ फनकारी है ओ फनकारी है या ओ मेहनत है बंदे दी मेहनत ही सारा कुछ होंदा है मेहनत के अलावा जे बंदा कहे ना जी कि मैं अच्छे कबूतर किधरों लै आवां ते मेरे शाम उड़ जाणगे नहीं ओ ਤੁਹਾਡੇ ਜਿਹੜੇ ਇੱਥੇ ਵੀ ਸ਼ਗੀਰਦ ਨੇ ਬਾਹਰ ਵੀ ਸ਼ਗੀਰਦ ਬਹੁਤ ਅੱਛਾ ਰਿਜ਼ਲਟ ਦੇ ਰਹੇ ਨੇ ਜੀ ਜੀ ਬਿਲਕੁਲ ਇੱਥੇ ਤੇ ਦੇ ਰਹੇ ਨੇ ਮਰਦਾਨ ਨੇ ਮੇਰੇ ਕੇਪੀਕੇ ਦੇ ਵਿੱਚ ਅੱਗੇ ਦੇਖਦਾ ਨਾ ਬਹਾਰ ਲਈ ਹੈ ਬਹੁਤ ਅੱਛਾ ਸਮਝਦਾਰ ਹੈ ਮੈਂ ਅੱਜ ਤੱਕ ਨਹੀਂ ਗਿਆ ਉਹਦੇ ਕੋਲ ਉਹ ਆਇਆ 1-2 ਦਫਾ ਮੇਰੇ ਕੋਲ ਲੇਕਿਨ ਉਹਨੂੰ ਫੋਨ ਤੇ ਸਮਝਾ ਦਿਓ ਸਮਝ ਜਾਂਦਾ ਦੇਖੋ ਉਸਤਾਦ ਦਾ ਤੇ ਸ਼ਾਗਿਰਦ ਦਾ ਜਿਹਦਾ ਨਾ ਜੀ ਇਹਨਾਂ ਦਾ ਆਪਸ 'ਚ ਜ਼ਹਿਨੀ ਮਿਲਾਓ ਹੋਣਾ ਚਾਹੀਦਾ ਉਹ ਕੀ ਕਹਿ ਰਿਹਾ ਉਸਤਾਦ ਕੀ ਕਹਿ ਰਿਹਾ ਤੇ ਸ਼ਾਗਿਰਦ ਅੱਗੋਂ ਕੀ ਜਵਾਬ ਦੇ ਰਿਹਾ ਤੇ ਇੱਥੇ ਬਲਵਾਲ ਵੀ ਇੱਕ ਮੇਰਾ ਸ਼ਾਗਿਰਦ ਨਵਾਂ ਹੀ ਹੋਇਆ ਪਿਛਲੇ ਸੀਜ਼ਨ ਉਡਾਇਆ ਉਹਨੇ ਉਹਨੂੰ ਵੀ ਟੈਲੀਫੋਨ ਦੇ ਉੱਤੇ ਸਮਝਾ ਦਿੱਤਾ ਵੀ ਇਹ ਕਰ ਲੈ ਕਿਆ ਬਾਤ ਉਹ ਕਰ ਲੈਂਦਾ ਰਹੀ ਇਹ ਗੱਲ ਜੀ ਸ਼ਾਗਿਰਦ 8 ਦਿਨ ਹੋਏ ਨੇ ਤੇ ਜੀ ਦੱਸਣਾ ਨਹੀਂ ਜਾਂ ਇਹਨੂੰ 10 ਸਾਲ ਹੋ ਗਏ ਨੇ ਇਹਨੂੰ ਸਮਝਾਉਣਾ ਨਹੀਂ ਮੇਰੀ ਸਮਝ ਤੋਂ ਤੇ ਉਹ ਬਾਹਰ ਹੈ ਸ਼ਾਗਿਰਦ ਕੀਤਾ ਕਿਉਂ ਤੇਰਾ ਨਾਂ ਇਸਤੇਮਾਲ ਹੋਣਾ ਮੈਂ ਉਸਤਾਦ ਵਾਸਤੇ ਕਹਿ ਰਿਹਾ ਮੇਰਾ ਨਾਂ ਇਸਤੇਮਾਲ ਹੋਣਾ ਕਿ ਫਲਾਣੇ ਦਾ ਸ਼ਾਗਿਰਦ ਉਹਨੂੰ ਕਿਉਂ ਨਹੀਂ ਦੱਸਣਾ ਉਹਨੂੰ ਦੱਸੋ ਸਾਰਾ ਕੁਝ ਅਗਰ ਤੁਸੀਂ ਕਹਿੰਦੇ ਜੀ ਅੱਗੇ ਦੁਸ਼ਮਣਾਂ ਕੋਲ ਲੈ ਜਾਏਗਾ ਉਹ ਯਾਰ ਤੂੰ ਮੈਂ ਖੁਦ ਵੀ ਤਾਂ ਲੋਕਾਂ ਕੋਲ ਹੀ ਹਾਸਿਲ ਕੀਤਾ ਦਾ ਹਰ ਗੱਲ ਮੈਨੂੰ ਮੇਰੇ ਵਕਤ ਨੇ ਤਜਰਬੇ ਨੇ ਇਹ ਚੀਜ਼ਾਂ ਵਕਤ ਨਾਲ ਔਰ ਤਜਰਬੇ ਨਾਲ ਆਉਂਦੀਆਂ ਨੇ ਔਰ ਮਤਲਬ ਸਾਰੀਆਂ ਚੀਜ਼ਾਂ ਮੈਨੂੰ ਮੇਰੇ ਉਸਤਾਦ ਨੇ ਤਾਂ ਨਹੀਂ ਸਮਝਾਈ ਦੀ ਲੋਕਾਂ ਕੋਲੋਂ ਤੂੰ ਮੈਨੂੰ ਅਗਰ ਲੋਕਾਂ ਕੋਲੋਂ ਮੈਂ ਲੈ ਸਕਦਾ ਇੰਨਾ ਮਤਲਬ ਹੀ ਹਾਂ ਮੈਂ ਕਿ ਮੈਂ ਕਿਸੇ ਨੂੰ ਦੱਸ ਦਿਆਂ ਮੈਨੂੰ ਤਕਲੀਫ ਹੁੰਦੀ ਸਹੀ ਗੱਲ ਇਹ ਉਸਤਾਦ ਨੂੰ ਨਹੀਂ ਹੋਣਾ ਚਾਹੀਦਾ ਉੱਥੇ ਟੈਂਪਰੇਚਰ ਕਿੰਨਾ ਜਾਂਦਾ ਸੀ ਮੈਕਸੀਮਮ ਤੇ ਦੂਸਰਾ ਸਵਾਲ ਹੈ ਮੈਕਸੀਮਮ 50 ਵੀ ਉੱਥੇ 51 ਵੀ ਹੋਇਆ ਲੇਕਿਨ ਉਦੋਂ ਕਬੂਤਰ ਉਹ ਪਰਫਾਰਮੈਂਸ ਨਹੀਂ ਦਿੰਦੇ ਜਿਹੜੇ 40+ ਹੀ ਰਹਿੰਦੇ ਉੱਥੇ ਜੇਡ ਦੇ ਵਿੱਚ 40+ ਹੁੰਦੇ ਜਦੋਂ 50+ ਹੋਇਆ ਉਦੋਂ ਵੀ ਕੀ ਪਰਫਾਰਮੈਂਸ ਆਈ ਉਦੋਂ ਜੀ ਮੈਨੂੰ ਯਾਦ ਹੈ ਕਬੂਤਰਾਂ ਦੀ ਉਸ ਦਿਨ ਸਾਡੇ ਜਿਸ ਦਿਨ ਟੈਂਪਰੇਚਰ 2 ਦਿਨ ਰਿਹਾ ਸੀ ਤਾਂ ਉਡਾ ਕੇ ਅਸੀਂ ਜਾਬ ਸਾਈਡ ਦੇ ਬੰਦੇ ਗਏ ਤੇ ਸਾਨੂੰ ਕੋਈ ਮੀਟਿੰਗ ਸੀ ਮੇਰੀ ਉੱਧਰ ਚਲੇ ਗਏ ਪਿੱਛੇ ਬੰਦਾ ਸੀ ਜਿਹੜਾ ਬੈਠਾ ਤਾ ਅਤੇ ਕਬੂਤਰ ਆ ਕੇ ਸਵੇਰੇ 9 ਵਜੇ ਕਿ 9:15 ਵਜੇ ਲਾਸਟ ਬਹਿ ਗਿਆ ਸੀ ਬਾਜ਼ੀ ਵੀ ਸੀ 1 ਦਫਾ ਅਤੇ ਉਹਦੇ ਵਿੱਚ ਕਬੂਤਰ ਆਖਰੀ ਬੈਠਾ ਸੀ ਸਾਡਾ 9:15 ਦੇ ਤੋ ਪੂਰੇ ਜੱਦੇ ਦਾ ਵਿਨਰ ਕਬੂਤਰ ਸੀ ਔਰ ਇਸ ਤਰ੍ਹਾਂ ਹੀ ਹੈ ਬਸ ਚੱਲਦਾ ਕੰਟੀਨਿਊਸ ਤੁਸੀਂ ਕਿੰਨੇ ਸਾਲ ਉੱਥੇ ਚੈਂਪੀਅਨ ਰਹੇ ਹੋ ਔਰ ਅੱਜ ਵੀ ਅਗਰ ਤੁਹਾਡੇ ਸ਼ਗੀਰ ਦੀ ਜਾਂ ਤੁਹਾਡੀ ਪਾਰਟੀ ਉੱਡਦੀ ਹੈ ਕੀ ਰਿਜ਼ਲਟ ਦਿੰਦੀ ਹੈ
देखो जी हूँ जरा रिजल्ट है ना मेरे होने दे मेरे मौजूदगी होर सी हूँ चेंज हो गया था थोड़ा जहा लोगों ने भी ਹੋਣੋ ਆ ਗਈ ਦੀ ਬੜੇ ਬੜੇ ਵੱਡੇ ਉਸਤਾਦ ਨੇ ਉੱਥੇ ਬੜੇ ਬੜੇ ਵੱਡੇ ਉਸਤਾਦਾਂ ਦੇ ਸ਼ਾਗਿਰਦ ਨੇ ਹੁਣ ਇਹ ਵੇ ਕਿ ਵੇਰੀ ਕਰਦਾ ਰਹਿੰਦਾ ਕਦੀ ਪਹਿਲੇ ਨੰਬਰ 'ਤੇ ਕਦੀ ਤੀਸਰੇ ਨੰਬਰ 'ਤੇ ਜਾਣੀ ਪਹਿਲੇ ਤਿੰਨਾਂ ਚੋਂ ਨੰਬਰਾਂ ਦੇ ਵਿੱਚ ਹੀ ਰਹਿੰਦੇ ਨੇ ਉਹ ਜਿਹੜੇ ਉੱਥੇ ਮੇਰੇ ਸ਼ਾਗਿਰਦ ਨੇ ਅਤੇ ਮੇਰੇ ਹੁੰਦਿਆਂ ਵੀ ਇਸ ਤਰ੍ਹਾਂ ਹੀ ਰਿਹਾ ਕਿ ਕਦੀ ਜ਼ਿਆਦਾਤਰ ਮੈਂ ਫਸਟ ਆਉਂਦਾ ਰਿਹਾ ਸ਼ਾਇਦ ਕੋਈ ਪੰਜ ਚਾਰ ਐਸੇ ਯਾਨੀ 10% ਐਸਾ ਹੋਇਆ ਜਿਹਦੇ 'ਚ ਮੈਂ ਸੈਕਿੰਡ ਆਇਆ ਹੋਊਂ ਜ਼ੀਰੋ ਰਿਜ਼ਲਟ ਕਦੀ ਵੀ ਨਹੀਂ ਆਇਆ ਉੱਥੇ ਕਦੀ ਵੀ ਵਾਹ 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 ਅੱਲਾਹ ਦਾ ਸ਼ੁਕਰ ਹੈ ਰੋਜ਼ ਉਡਾਉਣਾ ਕਬੂਤਰ ਨੂੰ ਉਹਨੂੰ ਭਰਨਾ ਉਹਨੂੰ ਬਣਾਉਣਾ ਇਹ ਮੁਸ਼ਕਲ ਟਾਸਕ ਨਹੀਂ ਹੈਗਾ ਨਹੀਂ ਬਿਲਕੁਲ ਨਹੀਂ ਮੇਰੀ ਨਜ਼ਰ 'ਚ ਨਹੀਂ ਅੱਛਾ ਬੜਾ ਸੌਖਾ ਅਸੀਂ ਕਦੀ ਰਗੜਾ ਹੀ ਲਾਇਆ ਆਪਦਾ ਮਨ ਜੀ ਅੱਛਾ ਕਿਹੜਾ ਰਗੜੇ ਇਹਨਾਂ ਨੂੰ ਅਤੇ ਗੋਲੀਆਂ ਦਿਓ ਅਤੇ ਯੇ ਕਰੋ ਬਦਾਮ ਦੇਖੋ ਤਿਆਰੀ ਕਰਕੇ ਕਬੂਤਰਾਂ ਦੀ ਜਦੋਂ ਕਬੂਤਰ ਫਿੱਟ ਹੋ ਗਏ ਨੇ 15 ਦਿਨ ਤੋਂ ਬਾਅਦ ਦਾਣਾ ਦੂਸਰਾ ਮੈਂ ਕਬੂਤਰਾਂ ਨੂੰ ਨਹੀਂ ਸਾ ਪਾਉਂਦਾ ਸਿਰਫ ਬਦਾਮ ਪਾਉਂਦਾ ਸਿਰਫ ਬਦਾਮ ਉਤਰ ਕੇ ਬਦਾਮ ਮਸ਼ੀਨ ਚੌਲਾਂ ਦੇ ਬਰਾਬਰ ਹੋ ਮਸ਼ੀਨ ਮਿਲ ਜਾਂਦੀ ਉਹਦੇ ਨਾਲ ਹੋ ਜਾਂਦੇ ਨੇ ਉਹ ਰੱਖੀ ਦੇ ਸਾਨੂੰ ਖਾ ਜਾਂਦੇ ਸਨ ਕਹਿੰਦੇ ਸਾਨੂੰ ਸਾ ਸ਼ਾਮ ਤੱਕ ਉਹਨਾਂ ਨੇ ਖਾਣਾ ਸੁਬਾਹ ਉੱਡਣਾ ਅੱਜ ਉੱਡ ਕੇ ਆਏ ਨੇ 4 ਵਜੇ ਬੈਠੇ ਉਹਨਾਂ ਨੇ ਖਾਣ ਦੇ ਹੀ ਰਹਿਣਾ ਸ਼ਾਮ ਤੱਕ ਵੀ ਰਾਤੀ ਗਿਆ ਖੁੱਡੇ ਦੇ ਵਿੱਚ ਅਤੇ ਉਹ ਫਿਰ ਹੀ ਨਾਲ ਚਮੜ ਗਏ ਨੇ ਜਾਲੀ ਦੇ ਖੁਲਾ ਦਿਓ ਜੀ ਫਿਰ ਔਰ ਬਹੁਤ ਘੱਟ ਕਬੂਤਰਾਂ ਨੂੰ ਮੈਂ ਪਲਟਾਇਆ ਬਹੁਤ ਘੱਟ ਪਲਟਾਉਂਦੇ ਸਨ ਕਬੂਤਰ ਅਸੀਂ ਸੁਬਾਹ ਲੇਕਿਨ ਬਹੁਤ ਘੱਟ ਯਾਨੀ ਸਮਝੋ ਕਿ ਅਗਰ ਥਰੋਟ ਕਬੂਤਰ ਵਿੱਚ ਦੇਖੀਏ 10-15% ਮੈਂ ਉਹ ਕਬੂਤਰ ਪਲਟਾਏ ਹੋਣੇ ਨੇ ਬਾਕੀ ਇਸ ਤਰ੍ਹਾਂ ਹੀ ਉਹ ਖਾ ਜਾਂਦੇ ਸਨ ਹਜ਼ਮ ਕਰਦੇ ਸਨ ਕਬੂਤਰ ਅਗਰ ਹਜ਼ਮ ਕਰ ਜਾਂਦਾ ਤਾਂ ਉਹ ਸਮਝੋ ਕਿ ਤੁਹਾਡਾ ਸ਼ਹਿਜ਼ਾਦਾ ਜਿਹੜਾ ਖੁਦ ਹਜ਼ਮ ਕਰ ਜਾਂਦਾ ਗੋਲੀਆਂ ਦਾ ਤਰੀਕਾ ਮੈਨੂੰ ਇਸ ਵਾਸਤੇ ਪਸੰਦ ਨਹੀਂ ਕਿ ਰਗੜੇ ਕੌਣ ਮਿਹਨਤ ਕੌਣ ਕਰੇ ਇੱਕ ਇਹ ਵੀ ਹੈ ਰਗੜ ਰਗੜ ਕੇ ਬੰਦਾ ਰਹਿ ਜਾਂਦਾ ਅਤੇ ਫਿਰ ਉਹ ਕਹਿੰਦੇ ਜੀ ਮੈਦਾ ਨਹੀਂ ਬਣਿਆ ਉਹ ਮੈਦਾ ਬਣਾ ਲਓ ਅਤੇ ਫਿਰ ਉਹ ਗੋਲੀ ਦਾ ਸਤਿਆਨਾਸ਼ ਹੋ ਜਾਂਦਾ ਉਹਨੇ ਖੁਰਨ ਲੱਗੇ ਹੀ ਮੈਦੇ ਜਾ ਕੇ ਟਾਈਮ ਲੈਣਾ ਮੈਦੇ ਨੇ ਉਹ ਜਿਹੜੀ ਗੋਲੀ ਘੁੱਟੀ ਦੀ ਹੈ ਤੁਸੀਂ ਵੱਟ ਕੇ ਉਹਨੇ ਦਮਤ ਮਾਰ ਦੇਣੀ ਹੈ ਕਬੂਤਰ ਨਹੀਂ ਤੇ ਕਹਿੰਦੇ ਨਹੀਂ ਕਿ ਬਹੁਤਾ ਈਜ਼ੀ ਹੋ ਜਾਂਦਾ ਕਬੂਤਰ ਜਲਦੀ ਡਾਈਜੈਸਟ ਕਰ ਲੈਂਦਾ ਉਹ ਘੁੱਟਿਆ ਨਹੀਂ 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 ਕਬੂਤਰ ਨੂੰ ਰਾਤੀ ਛੋਲੇ ਖਵਾ ਦਿਓ ਸਵੇਰੇ ਉਹ ਵੀ ਖਤਮ ਹੋਏ ਹੁੰਦੇ ਨੇ ਦੇਖੋ ਨਾਰਮਲੀ ਦੇਖਦੇ ਨਹੀਂ ਤੁਸੀਂ ਛੋਲੇ ਪਾ ਦਿਓ ਸਵੇਰੇ ਹਜ਼ਮ ਕੀਤਾ ਹੁੰਦਾ ਉਹਨਾਂ ਨੇ ਥੱਕਿਆ ਦਾ ਕਬੂਤਰ ਕਮਜ਼ੋਰ ਮੈਦਾ ਔਰ ਕਮਜ਼ੋਰ ਕਬੂਤਰ ਉਹ ਨਹੀਂ ਕਰੇਗਾ ਆਮ ਹਾਲਾਤ ਦੇ ਵਿੱਚ ਵੀ ਜਿਹੜੇ ਕਬੂਤਰ ਤੁਸੀਂ ਰੋਕੇ ਦੇ ਨੇ ਜਾਂ ਬੈਠੇ ਦੇ ਨੇ ਘਰ ਉਹਨਾਂ ਨੂੰ ਛੋਲੇ ਪਾਓ ਸਵੇਰੇ ਹਜ਼ਮ ਕੀਤਾ ਹੁੰਦਾ ਨਾ ਚਨੇ ਖਾ ਜਾਂਦੇ ਨੇ ਹਜ਼ਮ ਕਰ ਜਾਂਦੇ ਨੇ ਕੋਈ ਟੈਨਸ਼ਨ ਨਹੀਂ ਉਹਨਾਂ ਨੂੰ ਅਤੇ ਉਹਨਾਂ ਦੀ ਖੁਰਾਕ ਇਸ ਤਰ੍ਹਾਂ ਦੀ ਰੱਖੋ ਉਹ ਖੁਦ ਜਿੰਨਾ ਖਾ ਰਹੇ ਖਾ ਰਹੇ ਰੋਜ਼ ਦੀ ਤੁਸੀਂ ਬਾਜ਼ੀ ਉਡਾਉਣੀ ਉਹਨੂੰ ਟ੍ਰੇਨਿੰਗ ਕਿਸ ਕਿਸਮ ਦੀ ਦੇਵਾਂਗੇ ਯਾਰ ਇਹ ਰੋਜ਼ ਉੱਡਣਾ ਉਹ 7 ਜਾਂ 11 ਦਿਨ ਕਬੂਤਰ ਨੇ ਉੱਡਣਾ ਉਹਨੂੰ ਕਿਸ ਤਰ੍ਹਾਂ ਡੰਡਾ ਫੇਰੋਗੇ ਕਿਸ ਤਰ੍ਹਾਂ ਉਹਨੂੰ ਤਿਆਰ ਕਰਕੇ ਲਿਆਓਗੇ ਕੀ ਖੁਰਾਕ ਰੱਖੋਗੇ ਸ਼ੁਰੂ ਤੋਂ ਦੇਖੋ ਜੀ ਮੈਂ ਆਪਣੇ ਕਬੂਤਰਾਂ ਨੂੰ ਸਾਰਾ ਸਾਲ ਸਰੋਂ ਪਾਉਂਦਾ ਸਾਰਾ ਸਾਲ ਸਰੋਂ ਔਰ ਤਿਲ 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 ਦੀ ਮਿਕਦਾਰ ਹੁੰਦੀ ਹੈ ਵਿੱਚ ਥੋੜ੍ਹੀ ਸਰੋਂ ਸੁਬਾਹ ਨਾਸ਼ਤਾ ਤਿਲਾਂ ਦਾ ਸਰੋਂ ਦਾ ਅਤੇ ਚਨਿਆਂ ਦਾ ਇਹ ਕਰਨਾ ਸਰ ਔਰ ਟ੍ਰੇਨਿੰਗ ਨਾਰਮਲ ਹੁੰਦੀ ਸੀ ਮੈਂ ਆਪਣੀਆਂ ਪੂਰੇ ਹਿਸਟਰੀ ਦੇ ਵਿੱਚ 12 ਵਜੇ ਤੋਂ ਉੱਤੇ ਕਬੂਤਰ ਕਦੀ ਨਹੀਂ ਜਾਣ ਦਿੱਤਾ ਸੀ ਜਿਹੜਾ ਉੱਤੇ ਜਾਂਦਾ ਸੀ ਮੈਨੂੰ ਪਰੇਸ਼ਾਨੀ ਹੋ ਜਾਂਦੀ ਸੀ ਕਿਉਂ ਉੱਡਦਾ ਪੈਂਦਾ ਉਹਨੂੰ ਕਹਿੰਦਾ ਵੀ ਥੱਲੇ ਆ ਜਾ ਔਰ ਉਹ ਸੈੱਟ ਰਹਿੰਦੇ ਸਨ ਜਦੋਂ ਟਾਈਮ ਆਉਂਦਾ ਸੀ ਅਤੇ ਉਹ ਮਜ਼ਾ ਦਿੰਦੇ ਸਨ ਇਸ ਤਰ੍ਹਾਂ 2014 ਦੇ ਵਿੱਚ ਸੀ ਕਾਰ ਚੈਂਪੀਅਨ ਉਸਤਾਦ ਮੋਇਨ ਸਾਹਿਬ ਦੇ ਸ਼ਾਗਿਰਦ ਨੇ ਸਰਦਾਰ ਇਮਰਾਨ ਇਹਨਾਂ ਨੇ ਕਿਹਾ ਜੀ ਕਾਰ ਉਡਾਈਏ ਦੋਸਤ ਹਨ ਮੇਰੇ ਉਹ ਹੈ ਤਾਂ ਮਖਾਲਫ ਪਾਰਟੀ ਲੇਕਿਨ ਸਰਦਾਰ ਪਿੰਡੀ ਦੇ ਗੱਡੀ ਉੱਡਣੀ ਚਾਹੀਦੀ ਗੱਡੀਆਂ ਪਹਿਲੇ ਵੀ ਉੱਡਦੀਆਂ ਸਨ ਬਾਅਦ 'ਚ ਵੀ ਉੱਡਦੀਆਂ ਰਹੀਆਂ ਨੇ ਲੇਕਿਨ ਗੱਡੀ ਫਿਜ਼ੀਕਲੀ ਖਰੀਦ ਕੇ ਨਵੀਂ ਖੜੀ ਕਰਨੀ ਉਹ ਫਸਟ ਟਾਈਮ ਹੋ ਰਿਹਾ ਸੀ ਅਤੇ ਉਹਦੇ ਵਿੱਚ ਮੇਰੇ ਕਬੂਤਰਾਂ ਨੇ ਪਹਿਲੇ ਦਿਨ ਵੀ 73 ਘੰਟੇ 5 ਦਿਨ ਦਾ ਕੱਪ ਸੀ ਅਤੇ 5ਵੇਂ ਦਿਨ ਵੀ 73 ਘੰਟੇ 73 ਘੰਟੇ ਕੁਛ ਮਿੰਟ 73 ਘੰਟੇ ਕੁਛ ਮਿੰਟ ਡੇਲੀ ਅਤੇ ਸਾਰੇ ਹੀ ਕਬੂਤਰ ਇੱਕੋ ਹੀ ਹੱਥੇ ਸਨ ਮੇਰੇ ਚੇਂਜ ਹੁੰਦੇ ਸਨ ਕੋਈ ਜਲਦੀ ਬਹਿੰਦਾ ਸੀ ਉਹਨਾਂ 'ਚ ਤਾਂ ਕੋਈ ਘੰਟਾ ਬਾਅਦ ਬਹਿ ਜਾਂਦਾ ਸੀ ਕਦੀ ਉਹ ਬਾਅਦ ਵਾਲਾ ਪਹਿਲਾਂ ਬਹਿ ਜਾਂਦਾ ਉਹ ਇੱਕ ਮੇਰੇ ਰਿਕਾਰਡ ਰਿਹਾ ਕਿ ਡੇਲੀ ਇੱਕੋ ਜਿਹੇ ਘੰਟੇ ਅਤੇ 5 ਦਿਨ ਪੂਰੇ ਪੂਰੇ ਕਬੂਤਰ ਹੋਏ ਪੂਰੇ ਕਬੂਤਰ ਕਬੂਤਰ ਵੀ ਕੋਈ ਨਹੀਂ ਕੱਢਿਆ ਪੂਰੇ ਕਬੂਤਰ ਅਤੇ ਅਸੀਂ ਪਹਿਲੇ ਦਿਨ
मेरे नालों एक अगे सी कुछ घंटे दो बंदे अगे सन तो दूसरे दिन फिर वो पिछे चले गए और फिर बहुत ज़्यादा पिछ बल्कि जोड़ा सैकंड आया सी उहदे कोई 52 सन या 42 सन घंटे मेरे नाल घट सन इस तरह ही। एक चीज तो तुसी दसी कि तुसी 12 घंटे तो उत्ते जाने नहीं दिता कबूतर 12 बजे तो उत्ते जाने नहीं दिता कबूतर कबूतर ने अपने कंट्रोल च रखिया ए तो हो गया तुसी कुटिया किन्ना उहदी तैयारी किस तरह देनी उहनू रोज़ कुटना है उहनू डक ते कुटना है वह जे मूव हो रहे उहनू किस तरह कुटना और रोज़ की तैयारी की है कबूतर नू सांभा की देना है उहनू खुराक की देनी है। देखो जी कबूतर जिहड़ा है ना एक्चुअली कबूतर नू बनाने वास्ते बंदे नू ब्रीडिंग तो शुरू करना पैंदा ब्रीडिंग। अच्छा यानी बच्चों वाले कबूतर उन्होंने अच्छा दाना पाओ और मिक्स दाना पाओ उन्होंने हूँ तो हर बंदा समझदार है उन्होंने पता है कि चीज़ ज़्यादा जिसम बनाने कार्बोहाइड्रेट्स ज़्यादा होंगे ने मटर का भी मैं इस्तेमाल ड्राई मटर जड़े सुके मटर मटरी जिन्होंने इतने कहते हैं वो मैं पटाई के इस्तेमाल करता सोरे भी पाई दे सर लेकिन इन्ने ज़्यादा नहीं और वो बच्चों जब तैयार करके अच्छे दाने से लियाओगे ना जी होर ही शैमा बन वो फिर अच्छे बनते हैं वह फिर बचपन च उड़ने शुरू शुरू कर देंगे ने बचपन के बस फिर जो उड़ाई देने बाहर क्ढ़ी देने उन्होंने वही जो लुकी इतने करते हैं सफाई सफुई करके देती लेकिन मैं वलैती चीज़ कभी ना सफाई वास्ते यानी जलाब वास्ते ना कीड़िया वास्ते मैं नहीं इस्तेमाल करता रहा मैं देसी करता रहा दोस्तों यार को साथ जड़े प्यार करने वाले सन उन्होंने को कुछ पता लगा था कुछ अपनी ऐड कर ली बिच देसी जी की चीज सफाई देसी चीज जी मैं इतने भी दसिया काफ़ी लोगों गुलकंद एक कबूतर वास्ते खजूर जिन खजूर जिन जौ खार चावल के दाने के बराबर पांच मगज़ के बीज मगज़ के बीज या कद्दू के बीज कदू के मगज जड़े ने बीज के मगज पांच एक कबूतर की खुराक है सौ है तुम उस हिसाब से मल्टीप्लाई कर कर लो लेकिन मैं ये सारे मशवरा दिना कि अगर तुम कद्दू के बीज इस्तेमाल करो तो बाजारों नहीं लियाने कड़े कढ़ाए मिल जाते हैं सारियों कद्दू के बीज एक तो डाउट होंगे कि कद्दू देने के नहीं दूसरा ये कि वह कैमिकल ना खोलिया होंगे उन्होंने अपने लियाओ कद्दू के बीज उन्होंने छिलो बंदा अगर 15 दिन पहले शुरू कर दे तो 200 कबूतर के भी निकल आते हैं वो ट्राई करके देखो मज़ा आता सफाई कर देंगे उस तो बाद फिर ये देते तुम तो 3-4 दिन बाद उन्होंने त्रिफला पिला दो त्रिफला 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 सारे पता शौकीन हज़रात को आमला हरीड़ तो बेड़ा बेड़ा अद्धी मकदार च लैना है ते हरीड़ ते आमला बराबर वजन च ओदी गुठली नहीं पानी किदी हरीड़ दी हरीड़ दी गुठली सुट देनी है बाकी पी के पाउडर बना लो वो एक लीटर दे विच चौथा हिस्सा चमच दा पा लो उन्हूं थोड़ा जिहा हल्का जिहा उबाला दिलवा दे वो कबूतरां नूं दे ये उस तो बाद फिर उहदा फ्लश हो जांदे ने अंदर किन्ने पानी च ताजी किन्ना होना चाहिए एक लीटर च चौथाई चम्मच चौथाई ना जी चौथाई। अच्छा ए कढ़न तो पहले साफ करने ने हां जी साफ पहले कर लेने ने फिर उन्हें उड़ाना नहीं फिर उन्हें ऐ देना हरीड़ दा पानी ते उस तो बाद जिहड़ा अगला स्टेप है कढ़न तो 3-4 दिन पहले और रसवां ते लेनी रसवां जिहनूं काली रस कहिंदे ने हां रसवां ओए इंडियन रस भी कहिंदे ने कोई लोग जो भी होगी इंडियन भी कहिंदे होणगे ते वो एक चना जरा सफेद मोटा एक लीटर पानी च पा दो उन्होंने पिला दो उन्होंने कढ़ना नहीं क्योंकि उधरों पानी जानी खुश्क हो जाता तीन क देर नहीं कढ़ना उन्होंने भोरे छोरे पा दो उधर कुंदिया छुंदा का पानी खत्म हो जाता फिर कबूतर उड़ पे जल्दी तैयार हो जाते तैयारी जो कढ़ने शुरू किए ने कुछ कबूतर होंगे ना मूँह जोर होंगे उन्होंने किस तरह कढ़ना है मूँह जोर वाले कबूतर जी असं होने ही नहीं देते मूँह जोर देसी नुस्खा सुबह दे दीदा उन्होंने जेडे कबूतर साढ़े जी बहुत हिट मारन गए तो खतरा है कि रहना जान
ਉਹ ਥੱਲੇ ਆ ਜਾਂਦੇ ਨੇ 12 ਵਜੇ ਬਿਠਾ ਲਓ 11 ਵਜੇ ਬਿਠਾ ਲਓ 10 ਵਜੇ ਬਿਠਾ ਲਓ ਅੱਛਾ ਡੇਲੀ ਬਾਜ਼ੀਆਂ 'ਚ ਇਹੋ ਹੀ ਤਾਂ ਵਾਧਾ ਨਹੀਂ ਜਿਹੜਾ ਬੰਦਾ ਸਮਝ ਗਿਆ ਕਿ ਕਬੂਤਰ ਮੇਰਾ ਅੱਜ ਬੈਠਾ 3 ਵਜੇ ਗਰਮੀ ਸਖਤ ਦੇ ਵਿੱਚ ਉਹਨੇ ਆਪਣਾ ਜਿਸਮ ਵੀ ਉਹ ਨਹੀਂ ਕਵਰ ਕਰ ਸਕਦਾ ਜਿੰਨਾ ਕੁ ਉਹਨੂੰ ਹੋਣਾ ਚਾਹੀਦਾ ਸੀ ਅਤੇ ਅਗਲੇ ਦਿਨ ਜ਼ੋਰ ਲਾਏਗਾ ਅਤੇ ਉਹਦਾ ਖਤਰਾ ਹੁੰਦਾ ਉਹਦੇ ਵਾਸਤੇ ਫਿਰ ਅਸੀਂ ਉਹਨੂੰ ਸਵੇਰੇ ਉਹ ਫੱਕੀ ਜੀ ਅੱਗ ਬਣਾਈ ਦੀ ਹੈ ਰੱਖਿਆ ਵਿੱਚ ਅਤੇ ਦੇ ਦਿੱਤਾ ਉਸੇ ਹੀ ਫੱਕੀ ਦੇ ਵਿੱਚ ਦੂਸਰੀ ਚੀਜ਼ ਐਡ ਕਰ ਦੀ ਉਹ ਹਿੱਟ ਮਾਰ ਦਿੰਦੇ ਹਾਂ ਬਸ ਕਬੂਤਰਬਾਜ਼ੀ ਹੈ ਸਵਾਏ ਜਵੈਨ ਦੇ ਪਾਣੀ ਦੇ ਮਾਸ਼ਾਅੱਲਾ ਲਾਹੌਰ ਦੇ ਜੀ ਚੈਂਪੀਅਨ ਹੈ ਜਵੈਨ ਦਾ ਜਵੈਨ ਦੇ ਪਾਣੀ ਦੇ ਮੈਂ ਕਬੂਤਰਾਂ ਨੂੰ ਨਹੀਂ ਦਿੱਤੇ ਮੈਂ ਮੈਡੀਸਨ ਜਿਹੜੀ ਹੈ ਨਾ ਜੀ ਮੈਨੂੰ ਦੁਨੀਆ ਦੀ ਮੈਡੀਸਨ ਦਾ ਪਤਾ ਕਬੂਤਰਾਂ ਦੀਆਂ ਮੈਡੀਸਨਾਂ ਦਾ ਪਤਾ ਜਿਹੜੀਆਂ ਮੈਡੀਸਨ ਨਾਟ ਫਾਰ ਬਿਮਾਰੀ ਵਾਸਤੇ ਨਹੀਂ ਉਡਾਉਣ ਵਾਸਤੇ ਲੇਕਿਨ ਉਹਦੇ ਵਿੱਚ ਜਿਹੜੀ ਸਾਰਿਆਂ ਨਾਲ ਮਜ਼ਾ ਦਿੱਤਾ ਜਿਹਨੇ ਮੈਨੂੰ ਕਬੂਤਰਾਂ ਦੀਆਂ ਜਿਹੜੀਆਂ ਦਵਾਈਆਂ ਆਉਂਦੀਆਂ ਨੇ ਬੈਲਜੀਅਮ ਦੀਆਂ ਉਹ ਫਾਰਮਾਵੇਟ ਹੈ ਫਾਰਮਾਵੇਟ ਹੁਣ ਮਿਲਦੀ ਨਹੀਂ ਹੁਣ ਕਹਿੰਦੇ ਨੇ ਬੰਦ ਹੋ ਗਈ ਉਹਦਾ ਸਬਸਟੀਚਿਊਟ ਵੀ ਨਹੀਂ ਆਇਆ ਮੈਂ ਕੀਤਾ ਸੀ ਮੈਸੇਜ ਹੁਣ ਈਮੇਲ ਆਈ ਕਹਿੰਦੇ ਜੀ ਅਸੀਂ ਨਹੀਂ ਬਣਾ ਰਹੇ ਅੱਛਾ ਸਰ ਅਸੀਂ ਅਕਸਰ ਮੈਂ ਇੰਟਰਵਿਊਜ਼ ਵੀ ਕੀਤੇ ਨੇ ਸੁਣੇ ਵੀ ਨੇ ਹੁਣ ਨਾ ਕੋਈ ਜ਼ਹਿਨ 'ਚ ਨਹੀਂ ਆ ਰਿਹਾ ਉਹ ਗਲੈਦਾ ਇਸ਼ੂ ਹੈਗਾ ਲੇਕਿਨ ਕਿਸੇ ਉਸਤਾਦ ਨੇ ਕਿਹਾ ਸੀ ਕਿ ਕਬੂਤਰ ਜਿਹੜਾ ਨਾ ਕਬੂਤਰ ਕੋਈ ਵੀ ਇੱਕ ਕਬੂਤਰ ਉਹ ਆਪਣੀਆਂ ਫਿਰਤਾਂ ਮੈਕਸੀਮਮ ਜਿਹੜਾ ਦਿੰਦਾ ਨਾ 5 ਤੋਂ 6 ਫਿਰਤਾਂ ਦਿੰਦਾ ਕਿ ਇਹੀ ਵਜ੍ਹਾ ਤੁਸੀਂ ਉਸ ਕਬੂਤਰ ਨੂੰ ਕੰਟਰੋਲ ਕਰਕੇ ਲਿਆ ਰਹੇ ਹੋ ਕਿ ਉਹਦੀਆਂ ਜਿਹੜੀਆਂ ਅੱਛੀਆਂ ਫਿਰਤਾਂ ਬਾਜ਼ੀਆਂ 'ਚ ਲੈ ਲਈ ਬਿਲਕੁਲ ਸਹੀ ਉਸ ਉਸਤਾਦ ਨੇ ਜਿਹਨੇ ਵੀ ਕਿਹਾ ਜੀ ਬਿਲਕੁਲ ਸਹੀ ਕਿਹਾ ਕੋਈ ਵੀ ਐਥਲੀਟ ਜਿਹੜਾ ਤੁਸੀਂ ਦੇਖਿਆ ਹੋਵੇਗਾ ਜਿਹੜੇ ਐਥਲੀਟ ਨੇ ਸੁਣਦੇ ਪਏ ਨੇ ਜਾਂ ਉਹਨਾਂ ਦੇ ਕੋਈ ਦੋਸਤ ਨੇ ਐਥਲੀਟ ਦੀ ਜਿਹੜੀ ਜਿਹੜਾ ਟਾਈਮ ਰਿਕਾਰਡ ਸਪ੍ਰਿੰਟ ਹੁੰਦੀ ਹੈ ਨਾ ਜੀ ਉਹ ਪਹਿਲੇ ਨਹੀਂ ਹੁੰਦੀ ਉਹਨਾਂ ਨੂੰ ਉਹਨਾਂ ਜ਼ੋਰ ਨਹੀਂ ਲਾਉਂਦੇ ਉਹ ਇੱਕ ਲਿਮਿਟ ਤੱਕ ਪ੍ਰੈਕਟਿਸ ਕਰਦੇ ਨੇ ਔਰ ਫਿਰ ਉਹ ਆਖਰੀ ਦਿਨ ਜਾਂ ਇੱਕ ਦਫ਼ਾ ਪਹਿਲੇ ਉਹ ਟਾਈਮ ਬਣਾਉਂਦੇ ਨੇ ਆਪਣਾ ਕਿ ਮੈਂ ਕਿੰਨੀ ਟਾਈਮ ਕਿੰਨਾ ਦੌੜਿਆ ਉਹ ਦੇਖੋ ਇਹ ਚੀਜ਼ਾਂ ਜਿਹੜੀਆਂ ਨੇ ਨਾ ਬੰਦੇ ਨੂੰ ਤਜਰਬੇ ਨਾਲ ਆਉਂਦੀਆਂ ਨੇ ਬੰਦਾ ਕੋਈ ਕਹੇ ਜੀ ਮੈਨੂੰ ਕੋਈ ਘੋਲ ਕੇ ਪਿਲਾ ਦੇ ਜਾਂ ਮੈਂ ਸਾਰਿਆਂ ਨੂੰ ਲਿਖ ਕੇ ਦੇ ਦੇਣਾ ਮੇਰੇ ਕੋਲ ਜਿਹੜਾ ਵੀ ਬੰਦਾ ਪੁੱਛਣਾ ਚਾਹੁੰਦਾ ਮੈਂ ਹਾਜ਼ਰ ਉਹਨੂੰ ਸਮਝਾ ਦਿਆਂਗਾ ਲੇਕਿਨ ਇਵੇਂ ਕਿ ਫੋਨ ਦੇ ਉੱਤੇ ਜਾਂ ਉਹ ਸਾਹਮਣੇ ਆਏ ਤਾਂ ਚਲੋ ਉਹਨੂੰ ਬੰਦਾ ਬਹਿ ਕਰ ਵੀ ਇਹ ਕਰਨੇ ਹੁਣ ਇਹ ਕਰਨੇ ਫਿਰ ਨਾਲੋ ਨਾਲ ਤੁਸੀਂ ਇਹਨਾਂ ਦੀਆਂ ਵਿੱਠਾਂ ਦੇਖਣੀਆਂ ਨੇ ਕਬੂਤਰ ਕੀ ਮੰਗਦੇ ਪਏ ਨੇ ਇਹ ਸਬਜ਼ ਕਰਦਾ ਚਿੱਟੀ ਕਰਦਾ ਕਾਲੀ ਕਰਦਾ ਉਸੇ ਹਿਸਾਬ ਨਾਲ ਤੁਸੀਂ ਫਿਰ ਉਹਦੀ ਡਾਇਟ ਚੇਂਜ ਕਰਨੀ ਹੈ ਬਦਾਮ ਮੈਂ ਖਿਲਾਉਣਾ ਲੇਕਿਨ ਬਦਾਮ ਖਿਲਾਈ ਜਾਓ ਤਾਂ ਕਬੂਤਰ ਜਿਹੜਾ ਨਾ ਉਹ ਹੋ ਸਕਦਾ ਨਾ ਉਹ ਐਡਜਸਟ ਕਰਦਾ ਹੈ ਅਤੇ ਉਹ ਚੀਜ਼ਾਂ ਨੇ ਸਹੀ ਅੱਛਾ ਸਰ ਜੀ ਕਬੂਤਰ ਬਾਜ਼ੀ ਦੇ ਕੋਲ ਆ ਗਏ ਕਬੂਤਰ ਬਾਜ਼ੀ ਕੋਲ ਆ ਗਈ ਸਿਰ 'ਤੇ ਆ ਗਈ 1-2 ਦਿਨ ਰਹਿ ਗਏ ਕਬੂਤਰ ਬਜ਼ਾਹਰ ਲੱਗ ਰਿਹਾ ਤਿਆਰੀ 'ਚ ਲੇਕਿਨ ਸਾਨੂੰ ਕਿਵੇਂ ਮਲੂਮ ਹੋਏਗਾ ਯਾਰ ਆ ਪੂਰਾ ਫਿੱਟ ਹੈ ਪੂਰੀ ਫਿਟਨੈਸ 'ਚ ਉੱਡ ਸਕਦਾ ਆਇਆ ਬਾਹਰ ਤਾਂ ਨਹੀਂ ਰਹੀਏਗਾ ਅਗਰ ਜ਼ੋਰ ਮਾਰੇਗਾ ਕਿਵੇਂ ਤਿਆਰ ਕਿਵੇਂ ਸਾਨੂੰ ਪਤਾ ਲੱਗੇਗਾ ਕਬੂਤਰ ਤਿਆਰ ਹੈ ਬਿਲਕੁਲ ਰੈਡੀ ਬਾਜ਼ੀ ਲਈ ਉਹ ਤਾਂ ਬੜਾ ਆਸਾਨ ਨੁਸਖਾ ਜੀ ਬਹੁਤ ਆਸਾਨ ਉਹਨੂੰ ਚੈੱਕ ਕਰਨਾ ਕਬੂਤਰ ਤੁਹਾਡਾ ਸਭ ਤੋਂ ਪਹਿਲੇ ਤੁਸੀਂ ਉਹਨੂੰ ਫੜ ਕੇ ਦੇਖੋ ਇਸ ਬਾਜ਼ੀ ਤੋਂ ਪਹਿਲੇ ਨਹੀਂ ਉਹਨੂੰ ਫਿਰ ਦੇਖਦੇ ਰਹੋ ਕਬੂਤਰ ਜਿਹੜੇ ਆ ਮਸਲ ਨੇ ਸੀਨੇ ਦੇ ਅਗਰ ਇਹ ਤੇ ਕੁਆਰੇ ਬੰਦੇ ਦੀ ਤਰ੍ਹਾਂ ਚਮਕਦੇ ਪਏ ਨੇ ਲਾਲ ਨੇ ਅੱਛਾ ਉਹਨੂੰ ਪਰਾਂ ਨੂੰ ਹਟਾ ਕੇ ਵੇਖ ਲਓ ਮਸਲ ਜਿਹੜੇ ਗੋਸ਼ ਦਾ ਥੱਲਿਓਂ ਗੋਸ਼ ਤੇ ਸਮਝੋ ਤੁਸੀਂ ਕਾਰੀਗਰ ਹੋ ਜੇ ਉਹ ਕਾਲੇ ਹੋ ਗਏ ਨੇ ਜਾਂ ਸਿਕਰੀ ਜੀ ਆ ਜਾਂਦੀ ਉੱਤੇ ਬਾਅਦ ਦਫ਼ਾ ਤੇ ਫਿਰ ਤੁਹਾਡੇ 'ਚ ਕੋਈ ਨੁਕਸ ਹੈ ਕੋਈ ਵਜ੍ਹਾ ਢੂੰਡੋ ਅਤੇ ਉਹਨੂੰ ਦੂਰ ਕਰੋ ਸਿਕਰੀ ਆਉਣ ਦੀ ਕੀ ਵਜ੍ਹਾ ਬਣਦੀ ਉਸ ਸਿਕਰੀ ਆਉਣ ਦੀ ਵਜ੍ਹਾ ਬੰਦੇ ਦੀ ਆਪਣੀ ਗਲਤੀ ਹੁੰਦੀ ਹੈ ਕੋਈ ਤਲਕ ਹੋ ਜਾਂਦਾ ਕਬੂਤਰ ਕੁਛ ਨਾ ਕੁਛ ਹੁੰਦਾ ਡਰਾਈ ਹੋ ਜਾਂਦਾ ਉਹਦਾ ਜਿਸਮ ਖੁਸ਼ਕ ਹੋ ਜਾਂਦਾ ਅੱਛਾ ਕਬੂਤਰ ਤਲਖੀ 'ਚ ਆ ਗਿਆ ਜਾਂ ਠੰਡਾ ਬਹੁਤਾ ਹੋ ਗਿਆ ਇਹ ਕਿਸ ਤਰ੍ਹਾਂ ਸਾਨੂੰ ਮਲੂਮ ਹੋਏਗਾ ਤਲਖੀ ਵਾਲਾ ਕਬੂਤਰ ਵੀ ਅਤੇ ਠੰਡਾ ਕਬੂਤਰ ਵੀ ਉਹ ਦੱਸ ਦਿੰਦੇ ਨੇ ਬੈਠੇ ਦੇ ਹੁਣ ਬਿਆਨ ਕਰਨਾ ਤਾਂ ਔਖਾ ਥੋੜ੍ਹਾ ਜਿਹਾ ਕੁਛ ਲੋਕ ਇਹ ਵੀ ਕਹਿੰਦੇ ਨੇ ਵਿੱਠ ਦੋ ਵਿੱਠ ਤੇ ਉਸ ਤਰ੍ਹਾਂ ਕਹਿੰਦੇ ਨੇ ਜੀ ਕਾਲੀ ਵਿੱਠ ਜਿਹੜੀ ਹੈ ਇਹ ਤਲਖ ਕਬੂਤਰ ਦੀ ਹੁੰਦੀ ਯਾਨੀ ਥੜਿਆ ਦਾ ਕਬੂਤਰ ਜਾਂ ਕਾਲੀਆਂ ਵਿੱਠਾਂ ਕਰਦਾ ਪਿਆ ਕੁਝ ਕਹਿੰਦੇ ਨੇ ਜੀ ਸਬਜ਼ ਵਿੱਠ ਜਿਹੜੀ ਹੈ ਉਹ ਠੰਡਾ ਕਬੂਤਰ ਨਹੀਂ ਸਬਜ਼ ਵਿੱਠ ਜਦੋਂ ਕਬੂਤਰ ਉੱਡ ਕੇ ਆਉਂਦਾ ਨਾ ਜੀ ਉਹ ਵਿੱਠਾਂ ਅਜੀਬ ਦੀਆਂ ਕਰਦਾ ਆਪਣਾ ਖਾਣਾ ਪਾਣੀ ਪੀ ਕੇ ਆਰਾਮ ਨਾਲ ਬਹਿ ਕੇ ਜਿਹੜੀਆਂ ਵਿੱਠਾਂ ਕਰੇਗਾ ਉਹ ਵਿੱਠਾਂ ਕੰਸੀਡਰ ਕਰਦੀਆਂ ਨੇ ਤੁਸੀਂ ਥਕਾਵਟ ਦੇ ਵਿੱਚ ਹੋਰ ਚੀਜ਼ ਹੁੰਦੀ ਹੈ ਨਹੀਂ ਉੱਡ ਕੇ ਆਇਆ ਉਹ ਅਜੀਬ ਵਿੱਠਾ ਕਰੇਗਾ ਮਿਕਸੀ ਵਿੱਠਾ ਕਰੇਗਾ ਜੀ ਜੀ ਉਹ ਅਸੀਂ ਕੀ ਅੰਦਾਜ਼ਾ ਲਾ ਸਕਦੇ ਹਾਂ ਇਹ ਠੀਕ ਹੈ ਜਾਂ ਇਹ ਖਰਾਬ ਹੋ ਕੇ ਆਇਆ ਕਬੂਤਰ
देखो कबूतर जरा उड़ के आया तो मालक न दस दिता कि मैं होश हवास च कबूतर होश मतलब ठीक ठाक है तो वह दसेगा कि मैं ठीक हाँ। कबूतर जेठ के जड़े ना तो आगे अगर पानी वाली दौड़ी जाता तो वह ठीक नहीं अगर दाना मंगता सिर्फ तो फिर तेरे कबूतर फिट ने उन्होंने भुख लगी दी खा पी आया अपना हजम कर आया। अगर थोड़ा जहा डिस्क्राइब करो कबूतर सड़ गया या ठंडा हो गया साढ़े कबूतर का यही निशानी है थलो जिसम जड़े ना वह कलर चेंज हो जाएगा वह पिंक नहीं होएगा पिंक या रेडिश नहीं आएगा पिंक होंगे ना जी कुरे कुरे कबूतर अगर ठंडा हो गया ना तो अगले साल ही गर्म होना वो मौके ते सही नहीं होना वो अगले दिन उड़ेगा कबूतर जो उस्ताद कहते कबूतर बह गया जी उड़दे नहीं पे वो अगले दिन उड़ जाते दूसरा उस्ताद अपने को समझ ना लाता तो शाम कर जाते कबूतर बंदा जो है जी बंदा कबूतर तो अपनी हिम्मत ना जो उड़ते सो उड़ते हैं जोड़ा उड़ाने वाला उस्ताद है वह उड़ता कबूतर नहीं उड़ते बाद ही कबूतर बनाना काम है उस्ताद का बन गए चंगे कबूतर ने अच्छे ने जी फिर सब तो इंपॉर्टेंट एक नुकसा है मैं तुम्हें दसना और अमल करो तो तुसी कदी भी परेशान नहीं होवोगे कबूतर तुहाडा फिरता पकिया ने तुहाडा वजन किन्ना घटांदा है अच्छा वजन वेट वाली मशीन रखो जराब नूं एक पासों कट के विच कबूतर पा दिओ उहदा वजन करो कि भी उड़ के आया तो किन्ना वजन है तो उड़ाया सी तो किन्ना वजन है थोड़ा मेहनत मंगदा है अगर वह कबूतर वेट ज़्यादा घटा रहा दूसरे कबूतर नस्बत तो आगे फील कर रहे तो वो ठीक नहीं कबूतर ए तो सिलेक्शन से आएगी ना चीज नहीं सिलेक्शन भी तो नाले कबूतर सिलेक्ट ही क्यों कर दे सिलेक्शन तो बंदा मार खांदा कई होंगे ने लम्मी रेस के घोड़े और रोज ही उड़ी जाना उन्होंने एक टाइम के उत्ते तो कई जड़े ने एक दिन उड़न गए दूसरे दिन कह गए मेरे वास्ते रेस्ट करा मैं मंजीडा हाँ अच्छा सिलेक्शन दे विच किहड़े वेट वाले या ਕਿਹੜੀ ਤਾਕਤ ਵਾਲੇ ਕਬੂਤਰ ਕਾਮਯਾਬ ਰਹੇ ਨੇ ਕਿ ਯਾਰ ਇਹਨਾਂ ਨੂੰ ਰੋਜ਼ ਉਡਾਉਣਾ ਹੈ ਇਹਨਾਂ ਦੀ ਪ੍ਰਵਾਸ ਤੋਂ ਵੀ ਜੱਜ ਹੋ ਸਕਦਾ ਹੈ ਇਹਨਾਂ ਦੇ ਵੇਟ ਤੋਂ ਵੀ ਜੱਜ ਹੋ ਸਕਦਾ ਕਿਸ ਤਰ੍ਹਾਂ ਉਹ ਜੱਜ ਹੋ ਸਕਦਾ ਦੇਖੋ ਕਬੂਤਰ ਜਦੋਂ ਉੱਡਦਾ ਨਾ ਜੀ ਪਹਿਲੇ 10-15 ਮਿੰਟ ਦਾ ਘੰਟਾ ਸਾਇੰਸਦਾਨ ਕਹਿੰਦੇ ਨੇ ਉਹ ਆਪਣੇ ਜਿਹੜੀ ਮਿਹਦੇ 'ਚ ਥੋੜ੍ਹੀ ਬਹੁਤੀ ਗਲੂਕੋਜਨ ਹੁੰਦੀ ਹੈ ਉਹ ਖਾਂਦਾ ਯਾਨੀ ਗਲੂਕੋ ਜਿਹੜੀ ਤਾਕਤ ਹੁੰਦੀ ਯਾਨੀ ਖੁਰਾਕ ਜਿਹੜੀ ਹੁੰਦੀ ਹੈ ਜਿਹੜੀ ਅੰਦਰ ਵਾਲੇ ਇੰਪੋਰਟ 'ਚ ਜਾਂ ਉਤਲੇ ਵਾਲੇ ਉਸ ਤੋਂ ਬਾਅਦ ਫਿਰ ਉਹ ਪੂਰਾ ਟਾਈਮ ਜਿਹੜੀ ਉਹਨੂੰ ਖੁਰਾਕ ਮਿਲਦੀ ਹੈ ਉੱਡਣ ਦੀ ਉਹਦੇ ਮਸਲ ਦੀ ਹੁੰਦੀ ਹੈ ਅੱਛਾ ਇਹ ਜਿਹੜੇ ਸਾਈਡਾਂ ਦੇ ਮਸਲ ਹੈ ਨਾ ਜੀ ਇਹਨਾਂ 'ਚ ਗਲੂਕੋਜ਼ ਬੈਠਾ ਹੁੰਦਾ ਉਹ ਇਸਤੇਮਾਲ ਕਰਦਾ ਜਾਂ ਉਹਨੂੰ ਕੋਈ ਵੀ ਜ਼ਬਾਨ ਦੇ ਸਕਦੇ ਹੋ ਤੁਸੀਂ ਦੇਖੋ ਜਦੋਂ ਕਬੂਤਰ ਆ ਕੇ ਕਈ ਦਫ਼ਾ ਮਰ ਜਾਂਦੇ ਨੇ ਜਾਂ ਉਹਦੇ ਵਿੱਚ ਨਾ ਤਾਂ ਸਾਹਮਣ ਦਾ ਕੋਈ ਅਸਰ ਹੁੰਦਾ ਨਾ ਕਬੂਤਰਾਂ ਦਾ ਆਪਣਾ ਉਹ ਉਡਾਰ ਉਹਦੇ 'ਚ ਜ਼ਿਆਦਾ ਹੁੰਦੀ ਹੈ ਤਾਕਤ ਘੱਟ ਹੁੰਦੀ ਹੈ ਮਰਦਾ ਕਬੂਤਰ ਉਦੋਂ ਇਹ ਪਰੇਸ਼ਾਨ ਕਬੂਤਰ ਉਦੋਂ ਹੁੰਦਾ ਜਦੋਂ ਇਹ ਖਤਮ ਹੋ ਜਾਂਦੀ ਹੈ ਜਿਹੜੀ ਇਹ ਖੁਰਾਕ ਹੈ ਮਸਲ ਦੀ ਅਤੇ ਉਹ ਚਲਾ ਜਾਂਦਾ ਫਿਰ ਜਨਾਬ ਲੀਵਰ ਵਾਲੇ ਪਾਸੇ ਕਲੇਜੀ ਵਾਲੇ ਪਾਸੇ ਕਲੇਜੀ 'ਚ ਵੀ ਉਹਦੀ ਖੁਰਾਕ ਬੈਠੀ ਹੁੰਦੀ ਹੈ ਯਾਨੀ ਗਲੂਕੋਜਨ ਬੈਠੀ ਹੁੰਦੀ ਉਹ ਐਂਡ ਲਾ ਲੇਕਿਨ ਜਿਹੜਾ ਉਹਨੂੰ ਇਸਤੇਮਾਲ ਕਰ ਲੈਂਦਾ ਨਾ ਜੀ ਉਹ ਕਬੂਤਰ ਫਿਰ ਡਰਾਈ ਹੋ ਜਾਂਦਾ ਐਂਡ ਹੋ ਜਾਂਦਾ अच्छा ਤੁਸੀਂ ਦੱਸਿਆ ਕਿ ਮੈਂ ਜ਼ਿੰਦਗੀ ਭਰ 12 ਵਜੇ ਤੋਂ ਉੱਤੇ ਕਬੂਤਰ ਨਹੀਂ ਜਾਣ ਦਿੱਤਾ ਸੀ ਤੁਹਾਡੀ ਗੱਲ ਤੇ ਗੱਲ ਫਿਰਦਾਂ ਦੇ ਵਿੱਚ ਇੱਕ ਕਬੂਤਰ ਉਹ 12 ਵਜੇ ਹੁੰਦਾ ਐਂਡ ਹੋ ਜਾਂਦਾ ਉਹ ਆ ਕੇ ਬੈਂਦਾ 12 ਵਜੇ ਉਹਦੀ ਹੱਦ ਹੀ 12 ਵਜੇ ਤੱਕ ਅਸੀਂ ਇਹ ਕਮਾ ਇੱਕ ਕਬੂਤਰ ਜਿਹੜਾ ਤੁਸੀਂ ਕੰਟਰੋਲ ਕਰਕੇ 12 ਵਜੇ ਤੱਕ ਲਿਆ ਰਹੇ ਹੋ ਜੀ ਜੀ ਉਹ ਕਬੂਤਰ ਚ ਤੇ ਉਹ ਕਬੂਤਰ ਚ ਬਾਜ਼ੀਆਂ ਦੇ ਵਿੱਚ ਕੀ ਫਰਕ ਹੋਏਗਾ ਕਿ ਉਹ 12 ਵਜੇ ਵਾਲਾ ਬੈਠੇਗਾ ਜਿਹੜਾ ਹੱਦ ਮੁਕਾ ਕੇ ਬਹਿ ਰਿਹਾ ਜਿਹੜਾ ਹੱਦ ਮੁਕਾ ਕੇ ਆਪਣੇ ਆਪ ਨੂੰ ਖਤਮ ਕਰਕੇ ਬਹਿੰਦਾ ਬਾਜ਼ੀਆਂ 'ਚ ਕੁਛ ਵੀ ਨਹੀਂ ਕਰੇਗਾ ਉਹ ਕੀ ਕਰੇਗਾ ਉਹ ਤਾਂ ਉਹਨੇ ਤਾਂ ਉਸਨੇ ਰਹਿਣਾ ਉਹਨੂੰ ਤੁਸੀਂ ਅਗਰ ਤਾਕਤ ਦੇ ਕੇ ਵੀ ਟੋਰ ਦਿੰਦੇ ਹੋ ਦੇਸੀ ਤਾਕਤ ਸੋਨਾ ਦੇ ਦਿੱਤਾ ਉਹਨਾਂ ਨੂੰ ਚਾਂਦੀ ਦੇ ਦਿੱਤੀ ਮੋਤੀ ਦੇ ਦਿੱਤੇ ਉਹ ਤਾਕਤ ਨੇ ਕੀ ਕਰਨਾ ਉਹਨੂੰ ਇੱਕ ਵਿੱਚ ਉਹਨੂੰ ਪਹਿਲੇ ਚੈੱਕ ਕਰੋ ਵੀ ਉਹ ਕੁਝ ਖਾ ਹੋਰ ਸਪੈਸ਼ਲ ਕੋਈ ਚੀਜ਼ ਦੇ ਕੇ ਦੇਖੋ ਅਗਰ ਉਹ ਹਿੰਮਤ ਰੱਖਦਾ ਉੱਡਣ ਦੀ ਤਾਂ ਠੀਕ ਹੈ ਵਰਨਾ ਉਹਨੂੰ ਰੈਸਟ ਕਰਾਓ ਭਾਈ ਤੂੰ ਆਰਾਮ ਕਰ ਤੁਹਾਨੂੰ ਕਿਸੇ ਹੋਰ ਦੀ ਵਾਰੀ ਆਉਣ ਦੇ ਜ਼ਿਆਦਾ ਕਬੂਤਰਾਂ ਦੇ ਵਿੱਚ ਜ਼ੁਲਮ ਵੀ ਹੋ ਜਾਂਦਾ
कबूतर मेजॉरिटी जी ने, कुछ कबूतर ने जिहड़े इस वजह नाल पिछे रह जाते हैं कि 10-11 बजे तक उड़ते हैं या 12 बजे तक उड़ते हैं, तो बाकी जड़े ने मूँह जोर ने नहीं। कबूतर दे वेट जड़ा वेट नहीं, कबूतर उड़ के आए तो वेट ज़्यादा नहीं घटना चाहिए, 2-4 इन्नी 1-2% वो वेट घटा कबूतर का वेट जड़ा ना जी। एक अगर उसका 100 ग्राम किया तो बहुत ही घट है, अगर तो 95 ग्राम हो जाएगा, 5 ग्राम घट जाएगा, बहुत ज़्यादा उन्हूं पानी नहीं पीन देना, कुछ नहीं करता, वजन कर लो। जिहड़ा कबूतर तुहाड़ा घट वजन घटाउंदा है ना, इलैक्ट्रॉनिक मशीनां ने जराब जतुनिया वेख लिया भी किन्ने, जिहड़ा कबूतर ट्राई करके देखो, जिहड़ा बहुत ज़्यादा उड़दा बड़ा अच्छा शामी बहिंदा या डेली शाम बहिंदा, उहदा वेट करो, वह वजन घट घटाएगा। कबूतर अपना वजूद थोड़ा जिहा रख के बहना चाहिए, वह जिहड़ा कबूतर वजन घट घटाएगा ना, जो अपना वजूद बचा के ही आ रहा ना, उही तो बचा के आ रहा, लेकिन कबूतर बड़े वड़े वड़े कबूतर भी शाम कर दे। देखो कबूतर जड़ा ना जी ओरे अंदर परवाज होनी चाहिए कि उड़न जोग है, बाकी ओदा वेट जड़ा अगर ओदे जिस्म दे मुताबिक कबूतर है हुण तुहाडा 1.5 फुट दा ते वजन है उहदा 6 इंच वाले कबूतर जिन्ना, वह नहीं उड़ेगा, उस तुहानू परफॉर्मेंस नहीं देगा जिहड़ी 6 इंच वाला दे रहा। वजह की है कि उहदे ताकत ज़्यादा है, मसल इस वास्ते वड्डी हड्डी पसंद करते हैं लोग, कि हड्डी छोटी हड्डी वाला भी कहते हैं, मैं उस बहस नहीं जाना चाहता, माजरत जिहड़े लोग पसंद करते हैं छोटी हड्डी, मैं कहना जी वड्डी हड्डी का मकसद ही है, वड्डी हड्डी होएगी तो मसल ज़्यादा होएगा, इस तरह ही है जी सारे दोस्त। हाँ सही कि भाई वड्डी हड्डी होएगी तो मसल दे विच ताकत उड़ाने वास्ते जी खुराक है ना, जो ईंधन है जो पेट्रोल है वह मसलों के ही है, मसलों ना ही उड़ना उन्हें। तो जिहड़ा कबूतर मालक देखो उस्ताद कबूतर फड़दा वेख के कह दिंदा यार ये कबूतर तो खराब होया, कई बजीक होंगे ना उन्होंने कहते जी ये बनिया, पता होंगे कि मसल बने दे कि नहीं। सही गल, बाजुआ के मसल मोटे हो गए वह भी अजे सैट नहीं हो, मेहनत है बस, मेहनत करे बंदा। साढ़े लाहौर के बड़े बड़े उस्ताद ने उन्होंने गल की सी कि कबूतर जड़ा वह बिल्कुल फोका लाइट वेट नहीं होना चाहिए, उनके उत्ते थोड़ा बहुत गोश होना चाहिए और गुथिया गोश होना चाहिए। नहीं फोका शोका तो कबूतर नहीं उड़ता। हाँ फोका तो नहीं उड़ता, फोका वजह देखो फोका जड़ा ना, क्योंकि जो उन्हें 6 घंटे 8 घंटे 10 घंटे उत्ते रहना तो उन्हें बड़ा बदन ही खोरना, तो जो पहले ही बिल्कुल समझा रहे गोश के उत्ते होए ना उनके उत्ते गोश तो की खोरेगा अपना, वो तो जाया हो जाएगा। अच्छा कोई ऐसी चीज़ा भी है ने देसी या मेडिसिनल कि जरा कबूतर के गोश न कायम दायम या उनके जरा एनर्जी उन्होंने बहाल रखे? देखो जी एनर्जी बहाल उड़द्या रखने वाली चीज़ा जड़िया ने ना वो मेदे जी चली गई ना चीज़ असं देने वह हल अगर डायजस्ट हजम हो गई है तो फिर तो वह असर करेगी, मेदे तो उन्होंने पागल कर सकती है जी, कोई बलैती दवाई है या दूसरा कर सकती है, स्पीड ला सकती है। ये लोग अक्सर तुम देखा होगा ढांगी वाले जड़े ने कहते हैं जी सही ने बदम खा, वो गलत बयानी है, गलत बयानी है, सरासर गलत बयानी है। कोई सादा पानी देंदे ने बनिया दा, उन्हां दी अपनी खुराक हुंदी है, ओह पानी दा उन्हां दा अपना। तुहाडे लई गल मन्नो एक पहले भी ओह एक मेरे वाल साहब दा दोस्त है और पीर भरा भी ने भट साहब ने, ओह उन्हां दा नाम मेरे गल बन मेरे ज़ेहन च नहीं आ रहा लेकिन असीं भट अंकल ही कहिंदे, उन्हां दा यारी दोस्ती नीवी वालिआं नाल हैगी है। ते मैं उन्हां नूं पुछिआ जी कि इह भट साहब है जिहड़े कबूतर कहिंदे भर के उड़ाने आ रैश दे के इन्नी इन्नी खुराक देती, कहिंदा मैक्सीम लोग ना 90% लोग है झूठ बोलते हैं, वो खाली पेट ही कबूतर तो पानी दे के उड़ाते हैं, बनिया पानी दे लैन या कोई होर सादा पानी दे लैन, ठंडा मौसम जो नरम मौसम है ना और दे दो तो शायद डायजस्ट कर रहा है, लेकिन नॉर्मली तुम कबूतर कुछ देंदे हो तो वो जहर ही होंगे और जहर भी है और परेशान होंगे कबूतर, क्योंकि खुश्क जरा पानी होगा तो अगर कोई चीज जिस तरह मक्की भिओ के देंगे ने मक्की भिओ के देने का नुस्खा बड़ा इस्तेमाल होंगे छोटी मक्की मकई
ਉਹਨੂੰ ਤੋੜ ਕੇ ਤੇ ਭਿਉਂ ਛੜਿਆ ਰਾਤੀ ਸਵੇਰੇ 10-10, 20-50, 100-100 ਦਾਣਾ ਵੀ ਦਿੰਦੇ ਨੇ। ਨਰਮ ਮੌਸਮ 'ਚ ਚੱਲਦਾ, ਗਰਮੀ ਫੁੱਲ ਦੇ ਵਿੱਚ ਉਹ ਨਹੀਂ ਚੱਲਦਾ। ਉਹਨਾਂ ਨੇ ਵੀ ਇਹੀ ਗੱਲ ਕੀਤੀ ਸੀ ਕਿ ਫੁੱਲ ਗਰਮੀ 'ਚ ਨਹੀਂ ਚੱਲੇਗਾ। ਅੱਛਾ, ਰੋਜ਼ ਦੀ ਬਾਜ਼ੀ ਤੁਸੀਂ ਉਡਾਈ, ਤੁਸੀਂ ਕੀ ਵੀ ਫੁੱਲ ਮੌਸਮ 'ਚ, ਗਰਮ ਮੌਸਮ 'ਚ, ਤਲਖ ਮੌਸਮ 'ਚ ਪਾਣੀ ਦਿੱਤਾ ਜਾਂ ਰੈਸ਼ ਵੀ ਦੇ ਕੇ ਉਡਾਉਂਦੇ ਰਹੇ ਹੋ? ਨਹੀਂ, ਮੈਂ ਰੈਸ਼ ਕਦੀ ਵੀ ਨਹੀਂ, ਨਰਮ ਮੌਸਮ 'ਚ ਵੀ ਨਹੀਂ ਦਿੱਤੀ, ਨਰਮ ਮੌਸਮ। ਵੈਸੇ ਕੀ ਰੂਟੀਨ ਰੱਖਦੇ ਹੋ ਆਪਣੀ ਖੁਰਾਕ ਦੀ? ਕਬੂਤਰ ਨੂੰ ਕਦੋਂ ਖੁਰਾਕ ਲਾਤੇ ਲਾਉਂਦੇ ਹੋ, ਔਰ ਕਿਸ ਤਰ੍ਹਾਂ ਖੁਰਾਕ ਦਿੰਦੇ ਹੋ, ਕੀ ਕੀ ਚੀਜ਼ਾਂ ਖੁਰਾਕ ਦੇ ਵਿੱਚ ਇਸਤੇਮਾਲ ਕਰਦੇ? ਮੈਂ ਜੀ ਉਹਨਾਂ ਨੂੰ ਬਦਾਮ ਭਿਉਂ ਕੇ ਕੁਤਰ ਲੈਂਦਾ ਬਾਰੀਕ, ਉਹ ਹੀ ਰੱਖ ਦੇਈ ਦੇ ਅੱਗੇ, ਟਰੀਆ ਜੋ ਖਾ ਜਾਂਦੇ ਨੇ। ਇਹ 15 ਦਿਨ ਪਹਿਲਾਂ ਤਾਂ ਫੁੱਲ ਬਦਾਮ ਹੁੰਦੇ ਨੇ, ਕਦੀ ਕਿਤੇ ਬਾਜਰਾ ਥੋੜ੍ਹਾ ਜਿਹਾ ਉਹਨੂੰ, ਨਹੀਂ ਤੇ ਉਹ ਬਦਾਮਾਂ ਦੇ ਉੱਤੇ ਕੋਈ ਚੀਜ਼, ਕੋਈ ਉਹਦੀ ਬਦਾਮਾਂ ਦੇ ਉੱਤੇ, ਹਾਂਜੀ, ਕਾਲੀ ਮਿਰਚ ਤੁਸੀਂ ਚਾਹੀਦੀ ਹੈ। ਮੈਂ ਵੱਡੀ ਇਲਾਚੀ ਇਸਤੇਮਾਲ ਨਹੀਂ ਕਰਦਾ, ਮੈਂ ਸਖਤ ਖਿਲਾਫ, ਇਹ ਗਰਮ ਹੁੰਦੀ ਹੈ। ਔਰ ਕਬੂਤਰ ਨੂੰ ਇਹ ਫਿਰਤਾਂ ਦੇ ਵਿੱਚ ਵੀ ਸਾੜ ਦਿੰਦੇ ਲੋਕ, ਅਗਰ ਹਲਕੀ ਫੁਲਕੀ ਪਾ ਦਿਓ, ਹਾਜ਼ਮ ਹੁੰਦੀ ਹੈ ਨਾਲ, ਹਜ਼ਮ ਕਰਾਉਂਦੀ ਹੈ, ਉਹ ਪਾਊਡਰ ਬਣਾ ਕੇ ਰੱਖ ਲਓ, ਚੂੰਡੀ ਤੂੜ ਦਿੱਤੀ ਉੱਤੇ। ਅੱਛਾ, ਪਾਣੇ ਤੁਸੀਂ ਕੁਤਰ ਕੇ ਨੇ? ਪਾਣੇ ਮੈਂ ਕੁਤਰ ਕੇ। ਅੱਛਾ, ਇੱਕ ਇਹ ਵੀ ਬੜੀ ਬਹਿਸ, ਕਿੰਨੀ ਦੇਰ ਭਿਉਣੇ ਚਾਹੀਦੇ ਨੇ ਬਦਾਮ? ਮੈਂ ਤਾਂ ਓਵਰ ਨਾਈਟ ਜੀ, ਪੂਰੀ ਰਾਤ, ਰਾਤੀ ਸ਼ਾਮੀ ਭਿਉਂ ਦੇਣੇ ਨੇ, ਸਵੇਰੇ ਕੁਤਰ ਕੇ ਪਾ ਦੇਣੇ। ਕਿਆ ਉਹਨਾਂ ਦਾ ਤੇਲ ਨਹੀਂ ਨਿਕਲ ਜਾਂਦਾ? ਨਹੀਂ, ਉਹ ਕੁਤਰ ਕੇ ਭਿੱਜਿਆ ਤਾਂ ਤੇਲ ਕਿੱਥੋਂ ਨਿਕਲਦਾ ਜਦੋਂ ਉਹਨਾਂ ਨੂੰ ਰਗੜਨਾ ਹੀ ਨਹੀਂ? ਕਿਉਂਕਿ ਮੈਂ ਮੈਂ ਆਫ ਦੀ ਰਿਕਾਰਡ ਕਿਸੇ ਉਸਤਾਦ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਓਵਰ ਨਾਈਟ ਅਗਰ ਜਾਂ ਤੁਸੀਂ 4-5-6 ਘੰਟੇ ਭਿਉਂਦੇ ਹੋ ਤਾਂ ਉਹਦਾ ਤੇਲ ਸਾਰਾ ਨਿਕਲ ਜਾਂਦਾ, ਉਹਦੀ ਤਾਕਤ ਖਤਮ ਹੋ ਜਾਂਦੀ। ਤੇਲ ਜੀ ਪਾਣੀ ਦੇ ਵਿੱਚ ਤਾਂ ਕਦੀ ਨਹੀਂ ਨਿਕਲਿਆ, ਕਦੀ ਠੰਡਾ ਪਾਣੀ ਦੇਖਿਆ ਸੀ ਭਿੱਜੇ ਦੇ ਬਦਾਮਾਂ ਦਾ? ਨਹੀਂ, ਫਿਰ ਮੈਂ ਇਹ ਮੇਰਾ ਤਰੀਕਾ ਹੈ, ਜਿਹੜੇ ਲੋਕ ਕਰਦੇ ਨੇ, ਕੋਈ 4 ਘੰਟੇ ਵੀ ਪਿਉਂਦਾ, 2 ਘੰਟੇ ਵੀ ਪਿਉਂਦਾ, ਉਹ ਉਹਨਾਂ ਦਾ ਆਪਣਾ ਤਰੀਕਾਕਾਰ। ਨਹੀਂ, ਇਹ ਉਸਤਾਦ ਜੀ ਪੂਰੀ ਰਾਤ ਤੇ ਉਹਨਾਂ ਬਦਾਮ ਬਾਦੀ ਨਹੀਂ, ਬਦਾਮ ਦੀ ਤਸੀਰ ਨਹੀਂ ਚੇਂਜ ਹੋ ਜਾਂਦੀ? ਨਹੀਂ, ਮੇਰੇ ਤੇ ਨਹੀਂ ਹੁੰਦੀ ਤਸੀਰ, ਲੋਕਾਂ ਦੀ ਹੋ ਜਾਂਦੀ ਹੈ, ਉਹ ਸਮਝਦੇ ਨੇ ਜਿਹੜੇ। ਵੈਸੇ ਜਿਹੜਾ ਬਦਾਮ ਹੈ ਉਹ ਗਰਮ ਹੈ, ਲੋਕੀ ਕਹਿੰਦੇ ਅਗਰ ਓਵਰ ਨਾਈਟ ਤੁਸੀਂ ਭਿਉਂਤਾ ਤੇ ਉਹ ਉਹਦੀ ਤਸੀਰ ਹੋ ਜਾਂਦੀ, ਹੋ ਜਾਂਦਾ ਠੰਡੀ ਹੋ ਜਾਂਦੀ ਜਿਹੜੀ ਹੈ ਨਾ ਗਰਮੀ, ਯਾਨੀ ਥੋੜ੍ਹੀ ਘੱਟ ਜਾਂਦੀ ਹੈ। ਅਤੇ ਜੇ ਤੁਸੀਂ ਬਹੁਤਾ ਹੀ ਇਸ ਚੀਜ਼ 'ਤੇ, ਮੈਂ ਜ਼ਿਆਦਾ ਕੀ ਕਰਦਾ ਸਾਂ ਕਿ ਧੂੜਨ ਦੀ ਬਜਾਏ ਮੈਂ ਕਾਲੀਆਂ ਮਿਰਚਾਂ ਨਾਲ ਵੀ ਆਉਂਦੇ ਨਾ। ਅੱਛਾ, ਮੈਂ ਕੋਈ 100 ਬਦਾਮ ਦੇ ਵਿੱਚ ਐਵਰੇਜ ਜਿਹੜੀ 100 ਵਿੱਚ 4-5 ਕਾਲੀਆਂ ਮਿਰਚਾਂ ਪਾਤੀਆਂ ਪਾਣੀ ਦੇ ਵਿੱਚ, ਉਹ ਕੁੱਟ ਕੇ ਪਾਉਂਦੇ ਸੀ? ਨਹੀਂ ਨਹੀਂ, ਸਾਬਤ ਹੀ ਭੇਜ ਜਾਂਦੀ ਇਹਨਾਂ ਦੇ ਪਾਣੀ ਪਾਉਣਾ, ਉਹਦੇ ਵਿੱਚ ਪਾਣੀ ਕੱਢ ਦੇਈਦਾ ਅਤੇ ਬਦਾਮ ਛਿਲ ਕੇ ਕੁਤਰ ਲਈਦੇ ਨੇ। ਅਤੇ ਕਾਲੀ ਮਿਰਚੀ ਵੀ ਕੁਤਰ ਦਿੰਦੇ? ਨਹੀਂ ਨਹੀਂ, ਉਹਦਾ ਸਿਰ ਜਾਂਦੀ ਬਦਾਮਾਂ 'ਚ। ਠੀਕ, ਕੁਤਰਨ ਦੇ ਪਿੱਛੇ ਕੀ ਰਾਜ਼ ਹੈਗਾ? ਲੋਕੀ ਤੇ ਕੁੱਟ ਕੁੱਟ ਮਰ ਜਾਂਦੇ ਨੇ ਬਦਾਮ। ਯਾਰ, ਹਰ ਬੰਦੇ ਦਾ ਆਪਣਾ ਤਰੀਕਾ, ਅਸੀਂ ਤੁਹਾਡੀ ਗੱਲ ਕਰਾਂਗੇ, ਬੰਦੇ ਦੀ ਤਾਂ ਗੱਲ ਨਹੀਂ। ਮੈਂ ਗੱਲ ਕਰਨੀ ਕਿ ਹਰ ਬੰਦੇ ਜਿਹੜਾ ਪਾਉਂਦੇ ਨੇ ਕੁੱਟ ਕੇ ਖੁਰਾਕ, ਉਹ ਉਹਦੇ ਤੇ ਖੁਸ਼ ਨੇ, ਲੋਕੀ 50-50 ਗੋਲੀਆਂ ਦਿੰਦੇ ਨੇ ਤੇ ਹਜ਼ਮ ਕਰਾਉਂਦੇ ਨੇ। ਹੁਣ ਮੈਂ ਇੰਨੀ ਕਦੀ ਅਸੀਂ ਮਿਹਨਤ ਕੀਤੀ ਨਹੀਂ ਕਿ ਉਹਨਾਂ ਨੂੰ ਸਾਡੀ ਕੋਈ ਰਾਸ ਤੇ ਹੋਏਗਾ, ਕੋਈ ਉਸਤਾਦੀ ਤੇ ਹੋਏਗੀ ਇਹ ਕੁਤਰਨ ਦੇ ਮਗਰ ਵੀ ਢਾਂਗੀ ਵਾਲੇ ਵੀ ਕੁਤਰ ਕੇ ਪਾਉਂਦੇ ਨੇ, ਉਹਨਾਂ ਦੇ ਕਬੂਤਰ ਵੀ ਸ਼ਾਮ ਉੱਡਦੇ ਨੇ, ਸਾਡੇ ਵੀ ਕੁੱਟ ਕੇ ਵੀ ਪਾਉਂਦੇ ਨੇ ਤੇ ਸ਼ਾਮ ਉੱਡਦੇ ਨੇ। ਮੈਂ ਥੋੜ੍ਹਾ ਜਿਹਾ ਬੋਲਾਂ? ਬੋਲੋ ਸਰ, ਬੋਲੇ। ਹਾਂਜੀ ਸਰ, ਵਟਸਐਪ ਤੁਸੀਂ ਕਹਿੰਦੇ ਬਾਰੇ ਰਾਏ ਰੱਖਦੇ ਹੋ ਜੀ? ਅਸਲਾਮ ਅਲੈਕੁਮ, ਮੇਰੀ ਇਹ ਰਾਏ ਹੈਗੀ ਹੈ ਕਿ ਅੱਧੇ ਜਿਹੜੇ ਉਸਤਾਦ ਨੇ ਜਿਹੜੇ ਖੁਰਾਕ ਬਣਾ ਲਏ, ਖੁਰਾਕ ਬਣਾਉਣਾ ਕੋਈ ਆਮ ਬੰਦੇ ਦਾ ਕੰਮ ਨਹੀਂ ਹੈਗਾ। ਹਾਂ, ਖੁਰਾਕ ਬਣਾਉਣ ਦੇ 'ਚ ਅੱਧਾ ਅਸਰ ਤਾਂ ਜਿਹੜੇ ਨੇ ਨਾ ਉਹ ਮਹਾਵਤ ਉਂਝ ਹੀ ਮੁਕਾ ਦਿੰਦੇ ਨੇ। ਕੁਤਰਨ ਦਾ ਸਭ ਤੋਂ ਵੱਡਾ ਫਾਇਦਾ ਕਿ ਉਹਦੀ ਜਿਹੜੀ ਹੈ ਨਾ ਉਹ ਤਵਾਨਾਈ, ਉਹਦਾ ਆਇਲ ਰਜ਼ਾਨ ਹੋ ਰਹੀ ਹੈ ਫਿਰ ਕਰਨੇ ਆ। ਅੱਛਾ ਜੀ, ਬੜੀ ਸੀ ਸਾਡੀ ਗੱਲ ਹੋ ਰਹੀ ਸੀ ਖੁਰਾਕ ਦੇ ਹਵਾਲੇ ਨਾਲ ਜੀ ਜੀ, ਕਿ ਖੁਰਾਕ ਕੁਤਰਨ 'ਚ ਅਤੇ ਦੂਸਰੇ ਖੁਰਾਕ 'ਚ ਕੀ ਫਰਕ ਹੈਗਾ, ਅਤੇ ਤੁਸੀਂ ਕੁਛ ਬਿਆਨ ਕਰ ਰਹੇ ਸੀ। ਸਰ, ਇੱਕ ਤਾਂ ਗੱਲ ਹੈਗੀ ਹੈ ਕਿ ਮਿਹਨਤ ਦੀ, ਦੂਜੀ ਲਗਨ ਦੀ ਗੱਲ ਹੈ, ਤੀਸਰੀ ਗੱਲ ਹੈ ਕਿ ਖੁਰਾਕ ਬਣਾਉਣਾ ਕਿਸੇ ਆਮ ਬੰਦੇ ਦਾ ਕੰਮ ਨਹੀਂ ਹੈਗਾ। ਖੁਰਾਕ ਦੇ ਹੀ ਬਦਾਮ ਦੀ ਰਗੜਾਈ ਜਿਹੜੀ ਹੈ ਨਾ ਉਹ ਹਰ ਬੰਦੇ ਦਾ ਇਸ ਤਰ੍ਹਾਂ ਹਿਸਾਬ ਹੈ ਕਿ ਇੱਕ ਹੀ ਪੇੜਾ 3 ਮੁਖਤਲਿਫ ਔਰਤਾਂ ਨੂੰ ਦੇ ਦਿਓ ਅਤੇ ਉਹ ਮੁਖਤਲਿਫ ਕਿਸਮ ਦੀ ਰੋਟੀ ਤਿਆਰ ਕਰਨਗੀਆਂ। ਅਜੇ ਉਸਤਾਦ ਹੋਰਾਂ ਨਾਲ ਗੱਲ ਵੀ ਹੋ ਰਹੀ ਸੀ ਚਾਹ ਦੇ ਬਾਰੇ 'ਚ ਕਿ ਇੱਕ ਹੀ ਤਰੀਕਾ ਹੁੰਦਾ ਬੰਦਿਆਂ ਦਾ ਹੱਥ ਦਾ ਫਰਕ ਹੁੰਦਾ, ਇਸੇ ਤਰ੍ਹਾਂ ਹੱਥ ਦੇ ਨਾਲ ਖੁਰਾਕ ਬਣਾਉਣ ਦਾ ਵੀ ਫਰਕ ਆ ਜਾਂਦਾ ਅਤੇ ਉਹਦੇ ਹੀ ਰਗੜਾਈ ਦੇ ਵਿੱਚ ਹੀ ਉਹਦਾ ਸਾਰਾ ਤੇਲ ਜਿਹੜਾ ਨਾ ਉਹ ਦੋਰੀ ਪੀ ਜਾਂਦੀ ਹੈ। ਉਹ ਤੇਲ ਜਿਹੜਾ ਜਿੰਨੇ ਤਾਕਤ ਦੇਣੀ ਹੈ ਕਬੂਤਰ ਨੂੰ ਉਹ ਤਾਂ ਚਲਾ ਗਿਆ ਦੋਰੀ ਦੇ ਵਿੱਚ ਅਤੇ ਫੋਗ ਜਿਹੜਾ ਉਹ ਕਬੂਤਰਾਂ 'ਚ। ਅਤੇ ਉਸਤਾਦ ਹੋਰਾਂ ਦਾ ਬੜਾ ਅੱਛਾ ਤਰੀਕਾ ਕਿ ਕਬੂਤਰਾਂ ਨੂੰ ਕੁਤਰ ਕੇ ਬਦਾਮ ਦਿੱਤੇ ਜਾਣ ਤਾਂ ਕਿ ਉਹਨਾਂ ਦੀ ਟੋਟਲ ਐਨਰਜੀ ਜਿਹੜੀ ਹੈ ਨਾ ਉਹ ਬਦਾਮਾਂ 'ਚ ਹੀ ਰਹੇਗੀ। ਅਤੇ ਉਸਤਾਦ ਹੋਰਾਂ ਨੇ ਉਹ ਇੱਕ ਬੜਾ ਅੱਛਾ ਟੋਟਕਾ ਵੀ ਤੁਹਾਨੂੰ ਦੱਸਿਆ ਜਿਹੜਾ ਉਹਨਾਂ ਨੇ ਦੱਸਿਆ ਜੇ ਬਿਆਨ ਮੈਂ ਕਰ ਦਿੰਦਾ ਕਿ ਜਦੋਂ ਬਦਾਮਾਂ ਨੂੰ ਭਿਉਂ ਪੂਰੀ ਰਾਤ
ਤੇ ਉਹਨਾਂ ਦੇ ਵਿੱਚ ਕੋਈ 4 ਤੋਂ 5 ਜਿਹੜੀਆਂ ਕਾਲੀ ਮਿਰਚਾਂ ਉਹ ਤੁਸੀਂ ਭਿਓ ਦਿਓ ਤੇ ਉਹ ਜਿਹੜਾ ਤਾਂ ਕਿ ਉਹ ਬਾਦੀ ਨਾ ਹੋਏ। ਹਾਂਜੀ ਬਾਦੀ ਤੇ ਨਹੀਂ ਹੁੰਦੇ ਉਹਦੀ ਜਿਹੜੀ ਹੈ ਨਾ 4-5 ਤੋਂ ਮਰਾ ਦੇਵੇ ਕਿ 100 ਬਦਾਮ 4-5 ਪਾ ਦਿਓ ਤੇ ਜ਼ਿਆਦਾ ਨਹੀਂ 100 ਪਾ ਦਿਓ। 100 ਬਦਾਮ ਹੋਏ ਤੇ ਉਹਦੇ 4-5 ਕਾਲੀ ਮਿਰਚਾਂ ਪਾ ਦਿਓ ਤਾਂ ਕਿ ਉਹਦੀ ਤਸੀਰ ਹੈ ਜਿਹੜੀ ਉਹ ਠੀਕ ਰਹਿੰਦੀ ਹੈ ਫਿਰ। ਬਾਕੀ ਉਸਤਾਦ ਰਹੀ ਤਾਂ ਅੱਛਾ ਸਰ ਜੀ ਇੱਕ ਬੜਾ ਅਹਿਮ ਸਵਾਲ ਹੈ ਖੁਰਾਕ ਦੀ ਹੱਦ ਕੀ ਹੋਣੀ ਚਾਹੀਦੀ ਕਿੰਨੀ ਮੈਕਸੀਮਮ ਖੁਰਾਕ ਕਬੂਤਰ ਖਾ ਲੈਂਦਾ ਜਾਂ ਕਿੰਨੇ ਦੇਰ ਤੋਂ ਬਾਅਦ ਖੁਰਾਕ ਦੇਣੀ ਚਾਹੀਦੀ ਹੈ ਕਿਆ ਟੋਟਲ ਖੁਰਾਕ 'ਤੇ ਹੀ ਰੱਖਣੇ ਚਾਹੀਦੇ ਨੇ ਕਿ ਵਿੱਚ ਦੂਸਰੀ ਵੀ ਚੀਜ਼ਾਂ ਜਿਸ ਤਰ੍ਹਾਂ ਭੋਰੇ ਹੋ ਗਏ ਮੋਟਾ ਦਾਣਾ ਹੋ ਗਿਆ ਜਾਂ ਬਰੀਕ ਦਾਣਾ ਹੋ ਗਿਆ ਇਸ ਤਰ੍ਹਾਂ ਦੇ ਲਵਾਜ਼ਮਾਤ ਵੀ ਇਸਤੇਮਾਲ ਕਰਨੇ ਚਾਹੀਦੇ। ਮੇਰਾ ਇੱਕ ਦੋਸਤ ਸੀ ਜੀ ਜੱਦੇ ਜੱਦੇ ਸਾਊਦੀ ਏਅਰਲਾਈਨ 'ਚ ਇੰਜੀਨੀਅਰ ਸੀ ਬਹੁਤ ਹੋ ਗਿਆ ਅੱਲਾਹ ਤਾਲਾ ਦੀ ਮਗਫਰਤ ਕਰੇ ਇੰਡੀਆ ਦਾ ਸੀ ਉਹ ਖਾਨਦਾਨੀ ਕਬੂਤਰ ਵਾਲਾ ਸੀ। ਅੱਛਾ ਉਹ ਜਦੋਂ ਦੇਖਦਾ ਸੀ ਖੁਰਾਕ ਦਿੰਦੇ ਹਾਂ ਉਹ ਤੌਬਾ ਤੌਬਾ ਕਰਦਾ ਹੁੰਦਾ ਸੀ ਉਹ ਕਹਿੰਦਾ ਸੀ ਇੱਕ ਕਬੂਤਰ ਨੂੰ ਇੱਕ ਬਾਦਾਮ ਬਸ ਦੋ ਵੀ ਰਗੜ ਕੇ ਦੇ ਦਿਓ ਖਿਲਾ ਦਿਓ ਉਹਨਾਂ ਦੀ ਉੱਥੇ ਉਹ ਪਰਚੇ ਪੁਰਚੇ ਵੀ ਲਿਆਉਂਦਾ ਸੀ ਇੰਡੀਆ ਤੋਂ ਹੈਦਰਾਬਾਦ ਦਾ ਸੀ ਅਤੇ ਕਬੂਤਰ 3 ਦਿਨ ਉੱਥੇ ਕੰਪ ਹੁੰਦਾ ਸੀ ਅਤੇ ਇੱਕ ਕਬੂਤਰ ਦੇ 36-36 35-35 ਘੰਟੇ ਹੁੰਦੇ ਸਨ। ਠੀਕ ਹੈ ਇੱਕ ਕਬੂਤਰ ਨੂੰ ਇੱਕ ਬਦਾਮ ਭਾਈ ਜੀ ਇੰਡੀਆ ਦੇ ਵਿੱਚ ਅਜੇ ਵੀ ਲੇਕਿਨ ਉਸ ਅੱਜ ਸਰਦੀ ਚੁੱਟਦੇ ਨੇ ਗਰਮੀ ਗਰਮੀ ਚ ਗਰਮੀ ਫੁੱਲ ਗਰਮੀ ਜੁਲਾਈ ਚ ਮੇਰੇ ਕੋਲ ਪਰਚੇ ਪਏ ਤੇ ਨਾਲ ਜਾਲੇ ਘੂਣਾ ਦੇ ਮਿਲ ਜਾਂਦੇ ਉਹ ਆਪਣਾ ਆਪਣਾ ਹੁੰਦਾ ਨਾਲ ਕੁਝ ਹੋਰ ਦਿੰਦੇ ਲੇਕਿਨ ਸਾਰੀ ਸਮਝ ਨਹੀਂ ਆਉਂਦੀ ਕਿ ਇੱਕ ਕਬੂਤਰ ਇੱਕ ਬਦਾਮ ਲੈ ਰਿਹਾ ਨਾਲ ਉਹ ਉਹਦਾ ਮੇਰਾ ਨਹੀਂ ਮੈਂ ਨਹੀਂ ਕਹਿੰਦਾ ਮੈਂ ਤੇ ਕਹਿੰਦਾ ਇਹਨਾਂ ਨੂੰ ਖਵਾਓ ਜਿੰਨਾ ਖਾ ਲੈਂਦੇ ਨੇ ਮੈਂ ਕੁਤਰ ਕੇ ਪਾਣਾ ਜਦੋਂ ਉਹ ਟੁੰਨ ਹੋ ਜਾਂਦੇ ਨੇ ਫੁੱਲ ਤੇ ਫੇਰ ਉਹ ਅੱਛਾ ਕੀ ਇੱਕ ਕਬੂਤਰ ਦੀ ਲਿਮਿਟ ਹੈਗੀ ਕਿੰਨੀ ਮੈਕਸੀਮਮ ਖੁਰਾਕ ਉਹਨੂੰ ਦੇਣੀ ਚਾਹੀਦੀ 15 ਕੁ ਬਦਾਮ ਇੱਕ ਕਬੂਤਰ ਵਾਸਤੇ ਇੱਕ ਟਾਈਮ 'ਚ ਇੱਕ ਟਾਈਮ ਉਹ ਕਿੰਨੇ ਟਾਈਮ 3 ਟਾਈਮ ਦਿੰਦੇ ਹੋ ਨਹੀਂ ਮੈਂ ਤਾਂ ਇੱਕ ਟਾਈਮ ਦਾਣਾ ਪਾਉਣਾ ਜੋ ਦਾਣੇ ਟਾਈਮ ਦੇ ਬਦਾਮ ਹੁੰਦੇ ਨੇ ਬਸ ਕਬੂਤਰ ਉੱਡ ਰਹੇ ਦੇ ਨੇ ਉੱਡ ਕੇ ਆਉਣਗੇ ਤਾਂ ਦਾਣੇ ਦੇ ਟਾਈਮ ਤੋਂ ਜਿਹੜਾ ਰਹਿ ਗਿਆ ਉਹਨੂੰ ਰੱਖ ਲਈਦੇ ਨੇ ਅਤੇ ਬਾਕੀ ਉਹ ਰੱਜ ਕੇ ਖਾਂਦੇ ਨੇ ਦਾਣਾ ਜਿੰਨਾ ਵੀ ਖਾ ਲੈਣ ਉਹ ਦਾਣਾ ਮੇਰਾ ਜਿਹੜਾ ਬਦਾਮ ਹੈ ਬਦਾਮ ਉਹ ਦਾਣਾ ਉਹਨਾਂ ਦਾ। ਅੱਛਾ ਅਗਰ ਡੱਕ ਬਾਏ ਡੱਕ ਤੁਹਾਨੂੰ ਡਾਣੇ ਪੈ ਗਏ ਨੇ ਕਿਤੇ ਕਸ਼ਮੀਰ ਦੀ ਜਾਂ ਤੁਹਾਡੀ ਆਪਣੀ ਟੂਰਨਾਮੈਂਟ ਕੋਈ ਆ ਗਿਆ 3 ਦਿਨਾਂ ਦਾ ਕੋਈ 7 ਦਿਨਾਂ ਦਾ ਕੋਈ 5 ਦਿਨਾਂ ਕਬੂਤਰ ਉੱਡ ਗਿਆ ਇੱਕ ਦਿਨ ਖਾਲੀ ਪੇਟ ਉੱਡ ਗਿਆ ਜਾਂ ਪਲਟਾ ਲਿਆ ਗਰਮੀ ਬੜੀ ਪੈ ਗਈ ਅਤੇ ਪਲਟਾ ਲਿਆ ਖਾਲੀ ਪੇਟ ਉੱਡ ਕੇ ਆ ਗਿਆ ਸ਼ਾਮ ਨੂੰ ਬੈਠਾ 5 ਵਜੇ 5 ਵਜੇ ਬਲ ਹੋਣ ਉਹ ਬਹਿ ਗਿਆ 5 ਵਜੇ ਕਬੂਤਰ ਆ ਗਿਆ ਹਾਲਤ ਵੀ ਉਹਦੀ ਠੀਕ ਹੈ ਪਾਣੀ ਪੂਣੀ ਖਿੱਚ ਖੁੱਚ ਲਿਆ ਉਹਨੂੰ ਕੀ ਖੁਰਾਕ ਦੇਣੀ ਚਾਹੀਦੀ ਸਭ ਤੋਂ ਪਹਿਲੇ ਜਿਹੜਾ ਕਬੂਤਰ ਲੇਟ ਆਇਆ ਨਾ ਜੀ ਉਹਨੂੰ ਮਨੱਕੇ ਵਾਲੀ ਖੁਰਾਕ ਦੇਣੀ ਚਾਹੀਦੀ ਪਹਿਲੇ। ਅੱਛਾ ਉਸ ਤੋਂ ਬਾਅਦ ਉਹਨਾਂ ਨੂੰ ਉਹ ਕਿਸ ਤਰ੍ਹਾਂ ਮਨੱਕਾ ਕਿਸ ਤਰ੍ਹਾਂ ਮਨੱਕਾ ਵਿੱਚ ਪਾ ਲਓ ਨਾ ਬਦਾਮ ਦੇ ਰਗੜ ਲਓ। ਅੱਛਾ ਕਿੰਨੇ ਬਦਾਮ ਹੈ ਜੀ ਇੱਕ ਮਿੰਟ ਇੱਕ ਦੋ ਬਦਾਮ ਨੇ ਬੜੇ ਨੇ ਇੱਕ ਕਬੂਤਰ ਵਾਸਤੇ ਇੱਕ ਟਾਈਮ ਇੱਕ ਮਨੱਕਾ ਨਹੀਂ ਇੱਕ ਮਨੱਕਾ ਕਿੰਨੇ ਬਦਾਮ ਇੱਕ ਮਨੱਕਾ ਦਸਾਂ 5 ਕਬੂਤਰਾਂ ਵਾਸਤੇ ਕਰ ਦਸਾਂ ਵਾਸਤੇ ਕਰ। ਅੱਛਾ ਇਹ ਥੋੜੀ ਹੀਟ ਵਾਲੀ ਉਹਨੂੰ ਖੁਰਾਕ ਦੇਤੀ ਜੀ ਜੀ ਉਹ ਮਨੱਕਾ ਜਿਹੜਾ ਹਜ਼ਮ ਹੁੰਦਾ ਜਲਦੀ ਹਜ਼ਮ ਕਰਾਉਂਦਾ ਲੇਕਿਨ ਸਭ ਤੋਂ ਪਹਿਲੇ ਤੁਹਾਨੂੰ ਪਾਣੀ ਦਿਓ ਪਾਣੀ ਉਹ ਟੋਰਦਾ ਅਤੇ ਫਿਰ ਪਾਣੀ ਕਿਸ ਤਰ੍ਹਾਂ ਦੇਣਾ ਚਾਹੀਦਾ ਜਦੋਂ ਆ ਕੇ ਕਬੂਤਰ ਬੈਠਾ। ਮੈਂ ਆਪਣੇ ਵਿਊਅਰ ਜਿਹੜੇ ਦੇਖ ਰਹੇ ਨੇ ਜੀ ਮੈਨੂੰ ਸ਼ੁਕਰੀਆ ਵੀ ਉਹਨਾਂ ਦਾ ਸਭ ਤੋਂ ਬੈਸਟ ਤੁਸੀਂ ਬਿਜ਼ੀ ਹੋ ਤੁਹਾਡੇ ਕੋਲ ਬੰਦਾ ਕੋਈ ਨਹੀਂ ਫਿਰਦਾ ਦੇਣ ਵਾਲਾ ਆਪੀ ਜਾਣਾ ਕਿਧਰੇ ਅਤੇ ਇੱਕ ਟੋਟਕਾ ਹੈ ਮੇਰਾ ਮੈਂ ਆਪੀ ਅਜ਼ਮਾਇਆ ਦਾ ਕਿਸੇ ਨਾਲ ਤੇ ਨਹੀਂ 2 ਲੀਟਰ ਪਾਣੀ ਦੇ ਵਿੱਚ 1 ਚਮਚ ਛੋਟਾ ਚਾਹ ਵਾਲਾ ਦਵਾਲ ਮਿਸਕ ਉਹ ਮਿਕਸ ਕਰਕੇ ਉਹਦੇ ਵਿੱਚ ਪਾਣੀ ਦੇ ਵਿੱਚ ਉਹਨੂੰ ਕੱਪੜੇ ਨਾਲ ਪਾਉਣ ਲਓ ਜਿਹੜੇ ਕੱਖ ਸ਼ੱਕ ਹੁੰਦੇ ਨੇ ਹਲਕੇ ਫੁਲਕੇ ਚਾਂਦੀ ਦੇ ਵਰਗੇ ਉਹ ਜੋ ਜਵਾਹਰਦਾਰੀ ਦੀ ਉਹਦੀ ਕੋਈ ਗੱਲ ਕਬੂਤਰ ਆਏ ਰੱਜ ਕੇ ਪੀਏ। ਅੱਛਾ ਉੱਡ ਕੇ ਆਇਆ 5 ਵਜੇ ਬੈਠਾ 2 ਵਜੇ ਬੈਠਾ 11 ਵਜੇ ਬੈਠਾ ਸ਼ਾਮੀ ਬੈਠਾ ਰੱਜ ਕੇ ਪੀਏ ਪਾਣੀ ਕਬੂਤਰ ਖਰਾਬ ਹੋ ਜਾਏਗਾ ਤੇ ਮੈਨੂੰ ਕਹਿਣਾ ਜੀ ਤੂੰ ਗਲਤ ਦੱਸਿਆ ਸਖਤ ਗਰਮੀ ਅੱਗ ਲੱਗੀ ਹੋਏ ਕਬੂਤਰ ਇੰਝ ਵਗੇਗਾ ਫੌਰਨ ਹੀ ਕਬੂਤਰ ਨਿਕਲਦਾ ਹੀ ਨਹੀਂ ਅੰਦਰੋਂ ਕੁਛ ਉਹਨਾਂ ਨੂੰ ਰੁਕ ਜਾਂਦੇ ਨੇ ਨਾ ਪਾਣੀ ਦਿਓ ਉਹਨੂੰ ਮਤਲਬ ਕਿ ਇੰਨਾ ਵੀ ਨਾ ਕੋਈ ਪੋਟਾ ਪਿੱਛੇ ਲੈ ਜਾਓ ਉਹ ਬਹੁਤੇ ਖਰਾਬ ਹੋ ਜਾਂਦਾ ਵਿਚਾਰਾ। ਨਹੀਂ ਨਹੀਂ ਤੁਸੀਂ ਕਿਹਾ ਕਿ ਅਗਰ ਮੌਜੂਦ ਨਹੀਂ ਆ ਸੀ ਕੁੱਡੇ ਤੇ ਤਾਂ ਫਿਰ ਮੈਂ ਛੱਡ ਜਣਾ ਸੀ ਆਨੈਸਟਲੀ ਮੈਂ ਆਪਣੇ ਇੱਕ ਕੁੱਡੇ ਅੱਜ ਬਾਹਰ ਗਿਆ ਦਾ ਉੱਥੇ ਬਿਜ਼ਨਸ ਸੀ ਤੋਰੇ ਦੌੜ ਵਜ ਪੀ ਜਾਂਦੇ ਸਨ ਤੇ ਮੌਜਾਂ ਨਹੀਂ ਪਾਣੀ ਤੇ ਠੰਡਾ ਨਹੀਂ ਹੋ ਜਾਂਦਾ ਪਿਆ ਪਿਆ ਗਰਮੀ ਦੀ ਗੱਲ ਹੋ ਰਹੀ ਭਾਈ ਜਾਨ
ਫਿਰ ਵੀ ਉਹ ਉਹਨਾਂ ਗਰਮ ਨਹੀਂ ਰਹੇਗਾ ਜਿੰਨਾ ਅਸੀਂ ਦਿੰਨੇ ਹੁੰਨੇ ਆ ਕੀ ਚੀਜ਼ ਅਮੂਮਨ ਤੌਰ ਤੇ ਪਾਣੀ ਜਿਹੜਾ ਤੁਸੀਂ ਛੱਡ ਕੇ ਜਾਓਗੇ ਠੰਡਾ ਹੋ ਜਾਏ ਚੰਗਾ ਠੰਡਾ ਹੀ ਦੇਣਾ ਕਿ ਤੁਸੀਂ ਉਹਨੂੰ ਗਰਮ ਦੇਣਾ ਠੰਡਾ ਪਾਣੀ ਆਮ ਨਾਰਮਲ ਟੈਂਪਰੇਚਰ ਜਿਹੜਾ ਨਲਕੇ ਦਾ ਪਾਣੀ ਉਹ ਗਰਮ ਹੋ ਸਕਦਾ ਗਰਮੀਆਂ 'ਚ ਠੰਡਾ ਨਹੀਂ ਹੋ ਸਕਦਾ ਹਾਂਜੀ ਬਿਲਕੁਲ ਠੰਡਾ ਨਹੀਂ ਠੰਡਾ ਨਹੀਂ ਉਹ ਗਰਮ ਹੋ ਸਕਦਾ ਸੇਕ ਲੱਗ ਜਾਏਗਾ ਉਹਨੂੰ ਮਤਲਬ ਟੈਂਪਰੇਚਰ ਜ਼ਿਆਦਾ ਹੋ ਜਾਏਗਾ ਠੰਡਾ ਜੇ ਗਰਮੀਆਂ 'ਚ ਵੀ ਜੇਠ 'ਚ ਵੀ ਠੰਡਾ ਹੋ ਗਿਆ ਤਾਂ ਫਿਰ ਤਾਂ ਥੋੜ੍ਹੀ ਅਕਸਰ ਕਹਿੰਦੇ ਨੇ ਹਲਕਾ ਨੀਮ ਗਰਮ ਪਾਣੀ ਦੇਣਾ ਚਾਹੀਦਾ ਨਹੀਂ ਜੀ ਮੈਂ ਨਹੀਂ ਕਦੀ ਨੀਮ ਗਰਮ ਦਿੱਤਾ ਅੱਛਾ ਇਹ ਦਵਾਲ ਮਿਸਕ ਪਾ ਕੇ ਇੱਕ 2 ਲੀਟਰ ਚ ਇੱਕ ਚਮਚ ਜਿਵੇਂ ਮਰਜ਼ੀ ਕਬੂਤਰ ਪੀਏ ਸਾਫ਼ ਹੋਈਏ ਮਰਜ਼ੀ ਪੀਜੇ ਹਰ ਸੀਜ਼ਨ ਜੇ ਰਸਮ ਹੁੰਦੀ ਬਹੁਤ ਜ਼ਬਰਦਸਤ ਹੁਣ ਆ ਗਿਆ ਡਾਕ ਵਾਲਾ ਦਿਨ ਰਾਤ ਨੂੰ ਤੁਸੀਂ ਉਹਨੂੰ ਸੰਭਾਲ ਲਿੱਤਾ ਖੁਰਾਕ ਦੇ ਦਿੱਤੀ ਮਨੱਕੇ ਵਾਲੀ ਫਿਰ ਉਹ ਸਵਾ ਕੁਤਰ ਕੇ ਦੇ ਦਿੱਤੇ ਜਾਂ ਭੋਰੇ ਯੂਜ਼ ਕਰ ਲਿੱਤੇ ਅਕਸਰ ਲੋਕ ਭੋਰੇ ਵੀ ਯੂਜ਼ ਕਰਦੇ ਸਵੇਰ 5 ਵਜੇ ਉੱਠੇ ਹੋ ਤੁਸੀਂ 4 ਵਜੇ ਉੱਠੇ ਹੋ ਕੀ ਕਰੋਗੇ ਕਬੂਤਰ ਨਾਲ ਸਾਰੀ ਦਿਹਾੜੀ 'ਚ ਦੇਖੋ ਜੀ ਐਡੀ ਕਾਹਲੀ ਮੈਂ ਨਹੀਂ ਉੱਠਦਾ ਸਮਝ ਗਏ 4 ਵਜੇ 5 ਵਜੇ ਨਮਾਜ਼ ਪੜ੍ਹੀ ਆਰਾਮ ਨਾਲ ਰੈਸਟ ਕੀਤੀ ਇਹਨਾਂ ਦਾ ਕਾਰਵਾਈ ਸ਼ੁਰੂ ਹੁੰਦੀ 5 ਵਜੇ ਤੋਂ 4 ਚੂਰ ਨਹੀਂ ਰੋਕੀ ਦਿੰਦੇ ਨੇ ਉਹਨਾਂ ਨੂੰ ਖੁਰਾਕ ਰਗੜੀ ਅਤੇ ਛੋਟੀ ਇਲਾਚੀ ਪਾਈ ਹਾਂਜੀ ਇੱਕ ਇੱਕ ਗੋਲੀ ਉਹਨਾਂ ਨੂੰ ਦੇ ਦਿੱਤੀ ਘੰਟਾ ਉੱਤੇ ਚੜਾ ਦੇ ਉਸ ਤੋਂ ਬਾਅਦ ਖੁਰਾਕ ਕਿਉਂਕਿ ਇੱਥੇ ਕਿਸੇ ਨੂੰ ਸਮਝ ਹੀ ਨਹੀਂ ਆਉਂਦੀ ਕੁਤਰੇ ਬਦਾਮਾ ਦੀ ਮੇਰੇ ਸ਼ਾਗਿਰਦਾਂ ਨੂੰ ਵੀ ਉਹ ਕਹਿੰਦੇ ਅਸੀਂ ਰਗੜ ਕੇ ਹੀ ਦੇਣੀ ਹੈ ਸਾਡੀ ਆਦਤ ਹੀ ਇਸ ਤਰ੍ਹਾਂ ਦੀ ਠੀਕ ਹੈ ਖੋਇਆ ਲੈ ਲਓ ਅੱਛਾ ਖੋਇਆ ਖੁਦ ਬਣਾ ਲਓ ਤਾਂ ਜ਼ਿਆਦਾ ਬਿਹਤਰ ਹੈ ਖੋਇਆ ਚਨੇ ਦਾਣੇ ਜਿੰਨਾ ਫੀ ਕਬੂਤਰ ਖੋਇਆ ਸੋਨੇ ਦਾ ਵਰਗ ਲਾਓ ਇੱਕ ਵਿੱਚ ਖੋਏ ਦੇ ਵਿੱਚ ਹੀ ਗੋਲੀ ਚ ਖੁਰਾਕ ਚ ਖੁਰਾਕ ਪਹਿਲੀ ਇੱਕ ਮਿੰਟ ਸਾਹ ਜੀ ਪਹਿਲੀ ਤਾਂ ਖਤਮ ਹੋ ਗਈ ਨਾ ਜੀ ਪਹਿਲੀ ਖੁਰਾਕ ਖਤਮ ਹੋ ਗਈ ਅਗਲੀ ਖੁਰਾਕ ਜਿਹੜੀ ਦੇਣੀ ਘੰਟੇ ਬਾਅਦ ਘੰਟਾ ਪਹਿਲੇ ਕਬੂਤਰ ਨੂੰ ਜਾਲ ਹੀ ਪਾਣਾ ਬਾਅਦ ਨਾਲ ਜਾਲ ਪਹਿਲੇ ਇੱਕ ਇੱਕ ਗੋਲੀ ਦੇਣੀ ਹੈ ਜਾਂ ਦੋ ਦੋ ਇੱਕ ਇੱਕ ਪਹਿਲੀ ਇੱਕ ਗੋਲੀ ਉਸ ਤੋਂ ਬਾਅਦ ਘੰਟੇ ਬਾਅਦ ਤੁਸੀਂ ਜਨਾਬ ਸੋਨੇ ਦਾ ਵਰਕ ਲੈਣਾ ਉਹ ਜਿਹੜਾ ਵਰਕ ਹੁੰਦਾ 2 ਉਂਗਲੀਆਂ ਜਿੰਨਾ ਇਹ ਦਸਾਂ ਕਬੂਤਰਾਂ ਵਾਸਤੇ ਉਹ ਜਿਹੜਾ ਇੱਕ ਆਉਂਦਾ ਅੱਜ ਕੱਲ੍ਹ ਇੱਕ ਸਿੱਕੇ ਜਿੰਨਾ ਉਹ ਇੱਕ ਕਬੂਤਰ ਨੂੰ ਦਿਓ ਠੀਕ ਹੈ ਜੀ ਖੋਇਆ ਪਾਓ ਵਿੱਚ ਔਰ ਰਗੜ ਕੇ ਗੋਲੀ ਬਣਾ ਕੇ ਉਹਨਾਂ ਨੂੰ ਦੁਨੀਆ ਮਰਜ਼ੀ ਖਵਾ ਦਿਓ ਔਰ ਹਿਸਾਬ ਨਾਲ ਬਣਾ ਲਓ ਇੱਕ ਜਿਹੜਾ ਸੋਨੇ ਵਾਲੇ ਨਾ ਜਿਹੜੀ ਸੋਨਾ ਲਾਉਣਾ ਉਹ ਲਹਿਦਾ ਬਣਾ ਲਓ ਫੀ ਕਬੂਤਰ ਇੱਕ ਗੋਲੀ ਕਿਉਂਕਿ ਸੋਨਾ ਸਾਰਿਆਂ 'ਚ ਔਖਾ ਨਾ ਫਿਰ ਉਹ ਜ਼ਿਆਦਾ ਅਤੇ ਉਹ ਬਾਕੀਆਂ ਨੂੰ ਕਬੂਤਰ ਨੇ ਉੱਡਣਾ ਆਪਣੀ ਐਨਰਜੀ ਦੇ ਆਪਣੇ ਪਾਣੀ ਦੇ ਸਿਰ ਤੇ ਪਾਣੀ ਕਿਸ ਰੂਟੀਨ ਨਾਲ ਦਿੰਦੇ ਹੋ ਕਿ ਇਹਨਾਂ ਨੂੰ ਮੈਕਸੀਮਮ ਪਾਣੀ ਆਪਣੇ ਅੰਦਰ ਸਟੋਰ ਕਰ ਲੈਣ ਨਾਗੇ ਵਾਲੇ ਦਿਨ ਦੀ ਆ ਸਟੋਰ ਨਹੀਂ ਪਾਣੀ ਹੁੰਦਾ ਉਹ ਜਿਸਮ ਜੋ ਜਿਹੜੇ ਖੁਰਾਕ ਦੇ ਨਾਲ ਜਾ ਚੁੱਕਿਆ ਨਾ ਉਹੀ ਪਾਣੀ ਉਹੀ ਐਨਰਜੀ ਹੈ ਪਾਣੀ ਔਰ ਖੁਰਾਕ ਜਿਹੜੀ ਉਹ ਸਟੋਰ ਨਹੀਂ ਹੁੰਦੀ ਉਹ ਸਟੋਰ ਕਿਸ ਕੰਡੀਸ਼ਨ 'ਚ ਹੁੰਦੀ ਹੈ ਮਸਲ ਦੇ ਵਿੱਚ ਮਸਲ ਜਾਂਦੀ ਹੈ ਅਤੇ ਬਦਾਮ ਜਿਹੜੇ ਨੇ ਇਹ ਅੱਛੀ ਖੁਰਾਕ ਦਾ ਇੱਕ ਤਰੀਕਾ ਮਤਲਬ ਇੱਕ ਜੋਧੇ ਉਹ ਵੀ ਪ੍ਰਜਵਾਨਦੀ ਹੈ ਗਲੂਕੋਜ਼ ਦੇ ਜਿਸਮ ਸਟੋਰ ਹੋ ਜਾਂਦਾ ਕਬੂਤਰ ਦੇ ਪੱਲੇ ਤਾਂ ਹੁੰਦਾ ਕੁਝ ਨਹੀਂ ਜਿਹੜਾ ਉਹਨੇ ਖਾਂਦੇ ਰਹਿਣਾ ਐਸ ਤੁਸੀਂ 2 ਗੋਲੀਆਂ ਦੇ ਕੇ ਦੌੜਾ ਕੇ ਦੇਖੋ 10 ਘੰਟੇ ਵੀ ਉੱਡ ਕੇ ਆਏਗਾ ਤਾਂ ਗੋਲੀਆਂ ਨਾਲ ਹੀ ਲਾਏਗਾ ਗਰਮੀ ਦੇ ਵਿੱਚ ਉਹਨੇ ਨਹੀਂ ਟੋਰਨੀ ਗੋਲੀ ਕਿਉਂਕਿ ਪਾਣੀ ਤਾਂ ਹੈ ਨਹੀਂ ਨਾਲ ਜਿਹੜਾ ਉਹ ਅੱਗੇ ਟੁਰਿਆ ਮੇਰੇ ਕੋਲ ਤਾਂ ਨਹੀਂ ਗਿਆ ਜੀ ਹੋਰ ਵੈਸੇ ਪਾਣੀ ਦੀ ਕੀ ਰੂਟੀਨ ਰੱਖਦੇ ਹੋ ਸੱਚ ਦੱਸਾਂ ਸੱਚ ਦੱਸੋ ਮੰਨਣਗੇ ਲੋਕ ਮੰਨਣਗੇ ਮੇਰਾ ਪਾਣੀ ਅੱਗੇ ਹੀ ਪਿਆ ਰਹਿੰਦਾ ਅੱਛਾ 24 ਘੰਟੇ ਇਹ ਮੈਂ ਬਿਲਕੁਲ ਸੱਚ ਮੇਰੀ ਆਪਣੀ ਉੱਥੇ ਜਦੇ ਦੀ ਕਬੂਤਰ
ਮੈਂ ਨਹੀਂ ਕਦੀ ਚੁੱਕਿਆ ਬਾਹਰ ਰੱਖ ਦਿਓ ਫਿਰ ਵਿੱਚ ਵਾੜੋ ਫਿਰ ਵਾਓ ਪਿਆ ਜਿਹਦਾ ਦਿਲ ਕਰਦਾ ਪੀਏ ਨਹੀਂ ਉਹ ਪਿਆ ਤਾਂ ਰਹਿਣ ਦਿੰਦੇ ਹੀ ਲੇਕਿਨ ਕੱਖ ਕੁੱਖ ਨਹੀਂ ਜਾਂਦੇ ਵਿੱਚ ਖੰਮ ਖੁੰਮ ਨਹੀਂ ਜਾਂਦੇ ਨਹੀਂ ਉਹ ਕੰਟੇਨਰ ਅੱਛੇ ਹੁੰਦੇ ਨੇ ਉਹ ਨਹੀਂ ਜਾਂਦੇ ਬੰਦੇ ਨਜ਼ਰ ਆਉਂਦਾ ਨਾ ਕੰਮ ਕਰਦੀ ਆ ਨਾ ਖੰਮ ਕਿਉਂ ਜਾਣ ਖੰਮ ਚਲਾ ਜਾਏਗਾ ਤਾਂ ਫਿਰ ਕੀ ਹੈ ਮਿੱਠਾ ਖਾ ਜਾਂਦੇ ਨੇ ਖੰਮ ਖੰਮ ਨੇ ਕੀ ਕਹਿਣਾ ਉਹ ਕੱਜ ਦਿਓ जिथे मेरा कबूतर सैटअप सी मेरे घर तो 40 मिनट दूर सी मेरे सर्विस सेंटर जो फैक्ट्री सी है हूँ उड़ा जाए तो केड़ा आए तो केड़ा पानी चुके तो केड़ा पानी रखे पिया रहा आंदे कबूतर दे अगे पानी असी ਦੁਆਲ ਮਿਸਕ ਵਾਲਾ ਵੀ ਦੂਸਰੇ ਵੀ ਹੋਰ ਵੀ ਪਾਣੀ ਪਾਉਂਦੇ ਨੇ ਉਹ ਵੀ ਰੱਖ ਦੇਈਦੇ ਸਨ ਕਬੂਤਰ ਦੇ ਹਿਸਾਬ ਨਾਲ ਵੀ ਇਹਨੂੰ ਇਹ ਦੇਣਾ ਅਤੇ ਇਹਨੂੰ ਇਹ ਦੇਣਾ ਲੇਕਿਨ ਦੁਆਲ ਮਿਸਕ ਵਾਲਾ ਪਿਆ ਰਹੇ ਤਾਂ ਕੋਈ ਮਸਲਾ ਨਹੀਂ ਪਿਆ ਉਹ ਰੱਜ ਕੇ ਪੀਏ ਅੱਛਾ ਰੋਜ਼ ਕਬੂਤਰ ਜਦੋਂ ਉਡਾਉਂਦੇ ਹੋ ਰੋਜ਼ ਛੇੜਦੇ ਹੋ ਛੇੜਨ ਤੋਂ ਮੁਰਾਦ ਅਗਰ ਇਹ ਵੇਖ ਕੇ ਅਸੀਂ ਉਹਨਾਂ ਨੂੰ ਕੋਈ ਅਕਸ਼ਕ ਮਾਰਨੇ ਆ ਤਾਂ ਉਹ ਤਾਂ ਨਹੀਂ ਕਰਦੇ ਅਸੀਂ ਅਤੇ ਅਕਸ਼ਕ ਤੋਂ ਮੁਰਾਦ ਮੈਡੀਸਨ ਨਹੀਂ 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 ਮੈਡੀਸਨ ਮੈਂ ਕਹਿੰਦਾ ਜੀ ਮੈਂ ਨਹੀਂ ਯੂਜ਼ ਕੀਤੀ हकीकत दस रहा मैं मेडिसिन अपने जेड़े मेरे टूरनामेंट उड़ते सर उन्होंने असं देसी करते सर बड़ा भी जो गुस्सा आता से जवैन का पानी दे दीदा सी बड़ा गुस्सा आया ना दे यार अज भी पानी दे रोज हो जो सा दवा होंगी सी अज ना जोर लाया कल छेती बह जाने जिन्हें अज घट उड़े ने अगले दिन उड़ जाने उस तरह करते सन अच्छा ढावी च आया या लस च आया या कह लो सड़िया कबूतर बच जाता टाइम लगता थोड़ा लेकिन कई वो तो डिपेंड करता है कि भी वो किस किस्म की उन्हें तकलीफ हुई जी जो थोड़ी है तो बच जाएगा ठीक ठाक रहेगा अच्छा वो किस तरह बचेगा उनके ना आए ना की ट्रीटमेंट करनी मैं तो जी कबूतरों पानी काढ़ के राती दे देना दो घंटे शामी दो तीन घंटे बंद कर दीदा बाहर निकलते हैं फ्रैश होंगे केड़ा काढ़ के यो इलाचियों का सौंफ गिरी नहीं एक कबूतर ऐ ते रात तू चलेगी ना बहुत लेट नाइट होगी कबूतर आ गया वो तुहानू पता पैरां ते नहीं बैठा सही या उन्हों कोई भी ना दे दो बिगड़ गया सड़ गया खराब हो गया ज्यादा जोर लाया कोई भी उन्हों ना दे दो उनकी की ट्रीटमेंट मौके ते की होएगी एक डक दे विच ओदी तुसी रिकवरी उन्हों खाने लई कुछ नहीं देना उस दिन बल्कि जेड़े भी तुहाडे डक वाली आबादियां जिस दिन कबूतर उड़ के आए ने उस दिन उन्हां दे बोझ नहीं पाना ज्यादा उन्होंने काट खिलाओ वो सौखे रहेंगे अगले दिन सारा दिन तुम भरते रहो उन्होंने तो मैं की करना कबूतर अगर ज्यादा घबराया तो उन्होंने यह जड़ा है बेबी की है कहते कोलिक नहीं बेबी लाइट बेबी लाइट ड्राई वाटर नहीं नहीं बेबी लाइट वाटर आंदा उत्थे बनिया मिलदा इत्थे भी बनिया मिलदा लेकिन उस फ्लेवर होंदा जिन्नू जिन्नू पीडिया भी नमकोल कहंदे नी मी नमकोल चवरका कैसा रहंदा उस्ताद जी नमकोल दियो जी ते ओनू ओही ही रखना नमकोल ते ही रखना ओनू जिन्ना किन्ने किन्ने सीसी देना नमकोल ओनू दो दो चार चार सीसी देंदे रहो टोरदा रहेगा ते ओ रखना ही होवे जिन्ना चिर सेट नहीं हो जांदा मत दियो दूसरी कोई चीज उस तो बाद फिर उन्हें खिलाना नहीं कुछ उस दिन तो खिलाने जो कबूतर घबराया दा डिगन दिया दा उन्हें उस दिन कुछ नहीं खिलाना तो टांगी वाले जो कबूतर डिगदा पिया उन्हें तो करते हैं फुल गर्म तो डक देंगे ने गुम्मा ला देंगे ने ला के बंदा सौ गया असीं सत कबूतर मार ले थे उन्होंने दम ला देना दम नहीं वो एक उत्थे जंदे ही होया सी वो टांगी वाले नहीं सन कबूतर दूसरे सन गुम्मा ला के एक बजे कबूतर बैठे सारे जद्दे नूं विनर अगले दिन फिर उठते सन वो सौ गए थके तो सन गर्मी सखत सी तो उखी आने की आख खुली जा के राती कि 8 बजे वह वेखे सारे मरे पे वो मैक्सीमम सुने घंटा डेढ़ या दो ही होंगे दो घंटे लेकिन वो उन्होंने हिसाब न भी कामयाब है नहीं नहीं साढ़े हिसाब न बहरों आए दिन भी तो साढ़े जी भरा रहे दो उन्होंने कबूतर सैट असी समझ आ गई एक दो करके देख लो जो समझ आ गए भी ये ठीक है तो अच्छा उथे सियालकोटी कबूतर ही उड़े ने और गए भी इथों क्रॉस दे विच उड़दे ने दूसरे भी पर मेनू मेरे को चूंकि सियालकोटी ज्यादा सन और
ਉਹਨਾਂ ਦਾ ਹੀ ਮਜ਼ਾ ਦਿੱਤਾ ਉਹਨਾਂ ਨੇ ਤੇ ਦੇਖੋ ਜ਼ਿਆਦਾ ਦਫਾ ਤੁਸੀਂ ਚੈਂਪੀਅਨ ਹੋਏ ਨਾ ਤੇ ਅਸੀਂ ਇਹੀ ਕਹਾਂਗੇ ਕਿ ਜ਼ਿਆਦਾ ਉੱਥੇ ਫਿਰ ਆਈ ਕਾਮਯਾਬ ਰਹੇ ਨੇ ਬਸ ਇਸੇ ਤਰ੍ਹਾਂ ਚੱਲਦੇ ਤੁਸੀਂ ਕਿਹੜੇ ਬੰਦੇ ਤੋਂ ਇੰਪ੍ਰੈਸ ਆਈ ਤਿਕਰ ਹੋਏ ਹੋ ਕਿ ਯਾਰ ਇਹ ਕਾਰੀਗਰ ਬੰਦਾ ਦੇਖੋ ਜੀ ਮੈਨੂੰ ਕਾਰੀਗਰੀ ਦਾ ਕੋਈ ਇੰਨਾ ਨਹੀਂ ਇਲਮ ਨਹੀਂ ਤਜਰਬਾ ਲੋਕਾਂ ਦਾ ਕਿਉਂਕਿ ਸਾਰੇ ਦੋਸਤ ਨੇ ਜਿੰਨੇ ਮਾਸ਼ਾਅੱਲਾ ਵੱਡੇ ਵੱਡੇ ਨਾਂ ਵਾਲੇ ਉਸਤਾਦ ਨੇ ਚੇਅਰਮੈਨ ਸਾਹਿਬ ਆਪਣੇ ਮਹੱਤਮ ਮਾਰੇ ਦੂਸਰੇ ਮੁੱਲਾਂ ਉਸਤਾਦ ਮਲਕ ਜ਼ੁਲਫਕਾਰ ਬੋਰਾ ਸਾਹਿਬ ਨਹੀਂ ਇਹ ਜਿਹੜੇ ਨਾਂ ਨੇ ਨਾ ਜਿਹੜੇ ਮੈਂ ਦੱਸੇ ਇਹ ਉੱਥੇ ਵੀ ਮੁਲਾਕਾਤ ਆਉਂਦੇ ਰਹੇ ਨੇ ਮੁਲਾਕਾਤ ਹੁੰਦੀ ਪਿਆਰ ਨਾਲ ਬੰਦਾ ਜੀ ਇਖਲਾਕ ਦਾ ਦਾਮਨ ਹੱਥੋਂ ਨਾ ਛੱਡੇ ਮੈਂ ਗੁੱਸੇ 'ਚ ਆ ਜਾਣਾ ਲੇਕਿਨ ਇਹਨਾਂ ਨੇ ਦੇਖਿਆ ਬੜੇ ਤਹੱਮਲ ਉਸਤਾਦ ਨੇ ਔਰ ਸ਼ੌਕ ਜਿਹੜਾ ਬਾਦੀਆਂ ਜਿਹੜੀਆਂ ਨੇ ਬਾਦੀਆਂ ਤੁਸੀਂ ਲਾਹੌਰ ਜਿਹੜੇ ਰਹਿੰਦੇ ਨੇ ਉਹਨਾਂ ਨੇ ਇਸ ਸਾਲ ਹੀ ਲਾਹੌਰ ਰਹਿਣਾ ਅਤੇ ਅਗਲੇ ਸਾਲ ਹੀ ਲਾਹੌਰ ਨੇ ਉਹ ਬਾਦੀ ਜਿੱਤ ਕੇ ਅਤੇ ਹਾਰ ਕੇ ਤਾਂ ਇੰਝ ਹੁੰਦਾ ਜੋ ਪੱਗ ਲਾ ਕੇ ਲੈ ਗਿਆ ਅਗਲਾ ਜਾਂ ਪੱਗ ਹੀ ਖੋਲੀ ਅਗਲੇ ਦੀ ਨਹੀਂ ਇਹ ਨਾ ਕਰਿਆ ਕਰੋ ਪਿਆਰ ਰੱਖਿਆ ਕਰੋ ਪਿਆਰ ਤੋਂ ਵੱਡੀ ਚੀਜ਼ ਕੋਈ ਨਹੀਂ ਅਤੇ ਆਕੜ ਜਿਹੜੀ ਇਨਸਾਨ 'ਚ ਨਹੀਂ ਹੋਣੀ ਚਾਹੀਦੀ ਅਗਰ ਤੁਸੀਂ ਦੇਖਦੇ ਨਾ ਮੈਂ ਆਪਣੀ ਦਾਦ ਗੱਲ ਕਰ ਲਾ ਮੇਰੇ ਨਾਲ ਵੇਖਿਆ ਨਾ ਬੰਦਾ ਨਾਰਾਜ਼ ਹੋ ਗਿਆ ਕਿਸੇ ਨੂੰ ਮੈਂ ਤਾਂ ਸੌਂ ਨਹੀਂ ਸਕਦਾ ਜਿੰਨਾ ਚਿਰ ਉਹਨੂੰ ਜਾ ਕੇ ਜੱਫੀ ਨਾ ਪਾ ਕੇ ਆਵਾਂਗਾ ਜੱਫੀ ਪਾਓ ਲੋਕੋ ਜੱਫੀਆਂ ਸੀਨੇ ਵਾਲਾ ਸੀਨਾ ਲਾ ਸਾਰੀਆਂ ਕਦੂਰਤਾਂ ਦੂਰ ਦਿਲ 'ਚ ਕੀ ਰੱਖਣਾ ਜੇ ਕਿਆ ਬਾਤ ਉੱਡੀਏ ਬਾਜ਼ੀ ਤੁਸੀਂ ਹਾਰ ਗਏ ਹੋ ਉਹ ਅਗਲੇ ਨੇ ਕਿਸ ਤੋਪ ਚਲਾ ਦਿੱਤੀ ਨਹੀਂ ਇੱਥੇ ਦੇਹ ਪੋਸਟਾਂ ਮੇਰੇ ਮਰਦਾਨ ਸ਼ਾਗਿਰਦ ਨੇ ਬੜਾ ਅੱਛਾ ਰਿਜ਼ਲਟ ਰਿਹਾ ਉਹਦਾ ਐਤਕੀ ਵੀ ਉਹਦਾ 11 ਬਾਜ਼ੀਆਂ ਸਾਨੂੰ ਉਹ ਰਿਹਾ ਪੰਜਾਬ ਕੱਪ 'ਚ ਵੀ ਮੈਂ ਕਿਹਾ ਪੋਸਟ ਨਹੀਂ ਲੈਣੀ ਫਲਾਣੇ ਨੂੰ ਫਲਾਣੇ ਨੂੰ ਫਲਾਣੇ ਨੂੰ ਜਿੱਤ ਲਿਆ ਬਸ ਅੱਛਾ ਪੋਸਟਾਂ ਲਾ ਲਾ ਕੇ ਕੰਮ ਨਹੀਂ ਠੀਕ ਹੈ ਮਹੀਨੇ ਬਾਅਦ ਫਿਰ ਸਾਲ ਮੁੱਕ ਜਾਂਦਾ ਸਹੀ ਗੱਲ ਹਾਂਜੀ ਤੁਸੀਂ ਫਿਰ ਤੁਹਾਡੇ ਖਿਲਾਫ਼ ਪੋਸਟ ਲੱਗੀ ਹੋਏਗੀ ਉਹ ਫਿਰ ਉਹ ਆਪਣਾ ਗੁੱਸਾ ਇਸ ਤਰ੍ਹਾਂ ਨਾ ਕਰਿਆ ਕਰੋ ਚੈਲੇਂਜ ਕਰਦਾ ਜੀ ਚੱਲ ਲੰਮਾ ਪਾ ਲਾਂਗਾ ਤੈਨੂੰ ਮਿੱਠਾ ਯਾਰ ਇਹ ਸ਼ੌਕ ਹੈ ਇਹ ਸ਼ੌਕ ਹੈ ਸ਼ੌਕ ਦੇਖੋ ਟੀਮਾਂ ਹਾਰਦੀਆਂ ਨੇ ਵੱਡੀਆਂ ਵੱਡੀਆਂ ਟੀਮਾਂ ਹਾਰਦੀਆਂ ਨੇ ਅਤੇ ਕੀ ਉਹ ਖੁਦਕੁਸ਼ੀ ਕਰ ਲੈਂਦੇ ਨੇ ਜਾਂ ਉਹਨੂੰ ਫੜ ਕੇ ਬਾਈ ਲਾ ਤੂੰ ਫਿਰ ਲਾ ਮੇਰੇ ਨਾਲ ਮੈਂ ਵੀ ਦੇਖੇ ਨੇ ਕਿ ਲੋਕ ਖਿੱਚ ਕੇ ਲਾ ਕੇ ਬਾਜ਼ੀ ਲਾ ਹੁਣ ਤੂੰ ਡਾ ਮੇਰੇ ਨਾਲ ਉਹ ਫਿਰ ਹਾਰ ਜਾਂਦੇ ਨੇ ਬਾਜ਼ੀ ਡਬਲ ਕਰ ਲੈਂਦੇ ਨੇ ਫਿਰ ਕੀ ਕਰਨਗੇ ਦੱਸੇ ਬਾਜ਼ੀ ਵੀ ਡਬਲ ਯਾਰ ਕੋ ਮੇਰੇ ਜੀ ਜੱਦੇ ਦੇ ਵਿੱਚ ਜਿੰਨੇ ਵੀ ਮੁਖਾਲਫ ਸਨ ਮੁਖਾਲਫ ਮੀਨ ਕਿ ਜਿਹੜੇ ਜਿਹਨਾਂ ਨਾਲ ਸ਼ੌਕ ਹੁੰਦਾ ਰਾਤੀ ਬਹਿ ਇਕੱਠਿਆਂ ਗੱਪ ਸ਼ੱਪ ਲਾਈ ਦੀ ਸੀ ਉਹੀ ਅਜ਼ੀਜ਼ ਹੁੰਦੇ ਨੇ ਅੱਛਾ ਬਾਜੀ ਹੱਥ ਦਾ ਵੀ ਕਬੂਤਰ ਠੀਕ ਹੈ ਅੱਛਾ ਹੁੰਦਾ ਹੱਥ ਦਾ ਕਿੰਨੇ ਪਰਸੈਂਟ ਕਿਰਦਾਰ ਹੈ ਜਾਂ ਕਬੂਤਰ ਦਾ ਕਿੰਨੇ ਪਰਸੈਂਟ ਕਿਰਦਾਰ ਹੈ ਬਾਜ਼ੀਆਂ ਦੇ ਵਿੱਚ ਉਡਾਣ ਵਾਸਤੇ 50% ਕਬੂਤਰ ਅਤੇ 50 ਹੀ ਬੰਦਾ ਉਡਾਣ ਵਾਲਾ ਇੱਥੇ ਦੇਖਿਆ ਨਹੀਂ ਤੁਸੀਂ ਕਿ ਬਾਜ਼ੀ ਉੱਡਦੀ ਪਈ ਹੈ ਬੰਦੇ ਦੇ ਕਬੂਤਰ ਉੱਡਦੇ ਨਹੀਂ ਪਏ ਉਹ ਬੰਦਾ ਲਿਆਉਂਦੇ ਨੇ ਉਸਤਾਦ ਦੂਸਰਾ ਲਿਆਉਂਦਾ ਉਹ ਅਗਲੀਆਂ ਸਾਰੀਆਂ ਜਿੱਤ ਲੈਂਦਾ ਤਿੰਨ ਤਿੰਨ ਬਾਜ਼ੀਆਂ ਹੋਈਆਂ ਉਸਤਾਦ ਜੇਠ 'ਚ ਮੈਂ ਦੇਖਿਆ ਇੱਥੇ ਵੀ ਦੇਖਿਆ ਲਾਹੌਰ 'ਚ ਵੀ ਦੇਖਿਆ ਬਾਹਰ ਵੀ ਕਿ ਬਈ ਉਹ 10 ਵਜੇ ਤੱਕ ਕਬੂਤਰ ਨਹੀਂ ਉੱਡਦੇ ਫਿਰ ਉਹੋ ਹੀ ਕਬੂਤਰ ਸ਼ਾਮੀ ਬਹਿੰਦੇ ਨੇ ਅਤੇ ਮੈਂ ਕਹਿੰਦਾ ਉਡਾਣ ਵਾਲੇ ਦਾ ਹੀ ਸਾਰਾ ਕਮਾਲ ਹੈ ਜਿਹੜਾ ਬੰਦਾ ਕਬੂਤਰ ਨੂੰ ਸਮਝ ਲੈਂਦਾ ਉਹ ਹੀ ਕਾਮਯਾਬ ਹੋ ਜਾਂਦਾ ਇਹ ਹੀ ਸਭ ਤੋਂ ਵੱਡੀ ਕਬੂਤਰ ਸਾਰਿਆਂ ਕੋਲ ਅੱਛੇ ਹੁੰਦੇ ਨੇ ਕਬੂਤਰ ਇਹ ਨਹੀਂ ਕਿ ਵੀ ਕਬੂਤਰ ਸਾਰਿਆਂ ਕੋਲ ਅੱਛੇ ਹੁੰਦੇ ਕਬੂਤਰਾਂ ਦੇ ਪਿੱਛੋਂ ਪਿੱਛਾ ਛੱਡੋ ਕਬੂਤਰ ਅੱਛੇ ਬਣਾ ਲਓ ਉੱਡਦੇ ਨੇ ਤੁਹਾਡੇ ਨਾਰਮਲ ਰੂਟੀਨ ਦੇ ਵਿੱਚ ਤੁਹਾਡੇ 4-5 ਵਜੇ ਤੱਕ ਜਾਂਦੇ ਨੇ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਅੱਛੇ ਕਬੂਤਰ ਦੀ ਵੰਡ ਕੱਢਦੇ ਹੋ ਕਿ ਇਹ ਅੱਛਾ ਹੈ ਇਹ ਮੱਠ ਹੈ ਮੈਂ ਜੀ ਸ਼ੁਰੂ 'ਚ ਅਰਜ਼ ਕੀਤੀ ਹੈ ਕਿ ਮੈਂ ਕਬੂਤਰ ਦੀ ਨਾ ਅੱਛਾ ਵੇਖਣਾ ਨਾ ਬੁਰਾ ਵੇਖਣਾ ਉੱਡ ਕੇ ਮੈਨੂੰ ਜਿਹੜਾ ਖੁਸ਼ ਕਰਦਾ ਉਹ ਅੱਛਾ ਜਿਹੜਾ ਨਹੀਂ ਕਰਦਾ ਉਹਨੂੰ ਦਫ਼ਾ ਕਰੋ ਪਰ ਬਾਹਰ ਸੁੱਟੋ ਮੈਂ ਤਾਂ ਜੀ ਖਾ ਛੱਡਦਾ ਸਾਂ ਹੁਣ ਜ਼ਰਾ ਕੰਟਰੋਲ ਕੀਤਾ ਦਾ ਜਿਹੜਾ ਨਹੀਂ ਨਾ ਉੱਡਦਾ ਬਾਰਬੀਕਿਊ ਕਿਆ ਮਜ਼ਾ ਆਉਂਦਾ ਹਲਾਲ ਚੀਜ਼ ਲੋਕਾਂ ਨੇ ਜੀ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਕਰਨਾ ਜੇ ਤਾਂ ਵੇਚ ਦਿਓ ਉਹਨੂੰ ਨਹੀਂ ਵੇਚਣਾ ਨਹੀਂ ਦਿਲ ਕਰਦਾ ਜੀ ਇਹ ਨਸਲ ਟੁੱਟ ਜਾਏਗੀ ਉਹਦੇ ਬਾਰਬੀਕਿਊ ਬਣਾ ਬੜਾ ਮਜ਼ਾ ਆਉਂਦਾ ਜੀ ਰੋਸਟ ਕਰੋ ਸਟੀਮ ਰੋਸਟ ਕਿਆ ਸਵਾਦ ਖਾ ਕੇ ਦੇਖੋ ਗਲੇਗਾ ਵੀ ਪੂਰਾ ਹਲਾਲ ਚੀਜ਼ ਹੈ ਯਾਰ ਇਹ ਹਲਾਲ ਇਹਨੂੰ ਖਾਣਾ ਕੋਈ ਗੁਨਾਹ ਨਹੀਂ ਪਾਲਤੂ ਹੈ ਤਾਂ ਤੁਸੀਂ ਬੱਕਰਾ ਕਰਦੇ ਹੋ ਸਾਰਾ ਸਾਲ ਪਾਲ ਕੇ ਕੁਰਬਾਨੀ ਦੇ ਦਿੰਦੇ ਹੋ ਉਹਦੀ ਮੱਝ ਰੱਖੀ ਦੀ ਹੈ ਘੱਟਾ ਰੱਖਿਆ ਦਾ ਉਹਨੂੰ ਜ਼ਬਾ ਕਰ ਲੈਂਦੇ ਹੋ ਤੁਹਾਡੀ ਦਾਵਤ ਹੈਗੀ ਸੀ ਸਰਦੀਆਂ ਕਬੂਤਰਾਂ ਦੇ ਬਾਰਬੀਕਿਊ ਦੀ ਇਹ ਟਿਕਟ ਦਿੱਤੀ ਨਹੀਂ ਤੁਸੀਂ ਆਏ ਨਹੀਂ ਆਏ ਮੈਂ ਕਿਹਾ ਸੀ ਮੈਨੂੰ ਦੱਸਣਾ ਕਿਸ ਦਿਨ ਆਉਣਾ ਜੀ ਠੀਕ ਹੋ ਗਿਆ ਜਿਹੜੇ ਮਰਜ਼ੀ ਇੱਕ ਟੁੱਕੋ ਰੱਖ ਕੇ ਖਾ ਜਾਓ ਅੱਛਾ ਉਸਤਾਦ ਜੀ ਹੁਣ ਸਾਨੂੰ ਕਬੂਤਰਾਂ ਵਾਲਾ ਸ਼ੌਕ ਕਰਾਓ ਤੇ ਕਿਹੜੇ ਤੁਹਾਡੀਆਂ ਮੇਨ ਬਰੀਡ ਜਿਹੜੇ ਮੁੱਢ ਨੇ ਉਹ ਕਿਹੜੇ ਕਬੂਤਰ ਹੈਗੇ ਨੇ ਅਲੀ ਵਾਲਿਆਂ ਦਾ ਕਰਾਸ ਜੀ ਅਲੀ ਵਾਲੇ ਨੇ ਜਿਹੜੇ ਪਿਓਰ ਅਸਲ ਹਲੀ ਵਾਲੇ ਪੇ ਨੇ ਅਸਲ ਮੇਰੇ ਕੋਲ ਪਿਓਰ ਅਸਲ ਕੋਈ ਨਹੀਂ ਲੇਕਿਨ ਇਹ ਵੇ ਕਿ ਅਲੀ ਵਾਲਿਆਂ ਦੇ ਹੀ ਨੇ ਅਲੀ ਵਾਲਾ ਮੁਰਾਦ ਹੈ ਕਿ ਨਾਲ ਕੋਈ ਬਟੇਰਾ ਲੱਗ ਗਿਆ ਕੋਈ ਛੱਤ ਵਾਲਾ ਲੱਗ ਗਿਆ ਕੋਈ ਇੱਕ ਪੀਸ ਅਲੀ ਵਾਲਾ ਪਿਓਰ ਹੋਏ ਬਟੇਰਾ ਪਿਓਰ ਹੋਏ ਮੋਤੀਆਂ ਵਾਲਾ ਜਾਂ ਵੈਸ਼ੀ ਪਿਓਰ ਇੱਕ ਇੱਕ ਪੀਸ ਬਸ ਉਹ ਕੁਛ ਉਡਾ ਦਿੱਤੇ ਨੇ ਬੰਦੇ ਨੇ ਤੇ ਸ਼ਾਇਦ ਦੇਖਣਾ ਕੋਈ
ਲੋਏ ਦੋਸਤੋ ਹੁਣ ਤੁਹਾਨੂੰ 40 ਸਾਲਾਂ ਬਾਅਦ 40 ਸਾਲਾਂ ਬਾਅਦ ਪਿਓਰ ਵੈਸੇ ਤੁਸੀਂ ਵੀ ਕਿੱਥੇ ਲੱਭ ਰਹੇ ਹੋ ਕਰ ਗਏ ਹੁਣ ਬਸ ਉਹਨਾਂ ਨਹੀਂ ਬਾਸ ਟਾਈਮ ਹੁੰਦਾ ਕਿ ਇਨਬਰੀਡ ਕਬੂਤਰ ਰੱਖਿਆ ਹੋਇਆ ਇਨਬਰੀਡ ਉਹ ਸਮਝਦਾਰ ਉਸਤਾਦ ਨੇ ਉਹਨਾਂ ਨੇ ਕੀਤੇ ਨਹੀਂ ਉਹਨਾਂ ਨੇ ਮੇਨਟੇਨ ਕੀਤੇ ਨੇ ਉਹਨਾਂ ਦੀ ਬਲੱਡ ਲਾਈਨ ਹੀ ਚੋਖ ਖਾਂਦੇ ਨਹੀਂ ਸਰ ਵੇਖੋ ਇਨਬਰੀਡ ਕਰਨਾ ਕੋਈ ਬੁਰੀ ਗੱਲ ਤੇ ਨਹੀਂ ਲੇਕਿਨ ਤੁਸੀਂ ਆਪ ਵੀ ਦੱਸੇ ਕਿ ਅਗਰ ਆਪਣੀ ਬਰੀਡ ਨੂੰ ਸਿਕਿਉਰ ਕਰਨਾ ਤੇ ਫਿਰ ਤੁਹਾਨੂੰ ਇਨਬਰੀਡ ਕਰਨੇ ਪੈਣਗੇ ਮੈਂ ਤੁਹਾਨੂੰ ਹੀ ਕਹਿ ਗਿਆ ਇਹ ਤਾਂ ਕੋਈ ਕਹੀ ਸੀ ਤੁਸੀਂ ਸ਼ਾਇਦ ਭੁੱਲ ਗਏ ਹੋ ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਸ਼ੁਕੀਨ ਜਿਹੜਾ ਨਾ ਇੱਕ ਕੰਮ ਦੇ ਉੱਤੇ ਹੀ ਆਪਣਾ ਜਿਹੜਾ ਨਾ ਗ੍ਰਿਪ ਨੂੰ ਮਜ਼ਬੂਤ ਕਰ ਸਕਦਾ ਹੈ ਜਾਂ ਉਹ ਬਰੀਡਿੰਗ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰ ਸਕਦਾ ਜਾਂ ਉਡਾਨ ਦੇ ਵਿੱਚ ਮਜ਼ਬੂਤ ਕਰ ਸਕਦਾ ਇਹ ਨਹੀਂ ਹੋ ਸਕਦਾ ਕਿ ਇੱਕ ਉਸਤਾਦ ਹੈ ਅਤੇ ਉਹ ਆਪਣੇ ਆਪ ਨੂੰ ਬਰੀਡਿੰਗ ਵਿੱਚ ਵੀ ਮਜ਼ਬੂਤ ਕਰ ਲਏ ਅਤੇ ਉਡਾਨ ਵਿੱਚ ਵੀ ਮਜ਼ਬੂਤ ਕਰ ਲਏ 12 ਮਹੀਨੇ ਦਾ ਕੰਮ ਹੈ ਉਡਾਨ ਦਾ ਅਤੇ ਬਰੀਡਿੰਗ ਦਾ 24 ਘੰਟੇ ਦਾ ਕੰਮ ਹੈ ਯਾਨੀ ਕਿ ਅਗਰ 12 ਮਹੀਨੇ 24 ਘੰਟੇ ਨਾ 24 ਘੰਟੇ ਤੁਸੀਂ ਆਪਣੀ ਬਰੀਡਿੰਗ ਦੇ ਨਾਲ ਇਨਵੋਲਵ ਇਨ ਟੱਚ ਰਹੋਗੇ ਤਾਂ ਤੁਸੀਂ ਆਪਣੀ ਬਰੀਡਿੰਗ ਨੂੰ ਠੀਕ ਚਲਾ ਸਕਦੇ ਹੋ ਇੱਕ ਬੰਦਾ ਜਿਹੜਾ ਜਿਹਨੇ ਸਾਰੇ ਸੀਜ਼ਨ ਵੀ ਖੇਡਣੇ ਨੇ ਆਪਣੇ ਕਬੂਤਰ ਹੀ ਮੇਨਟੇਨ ਰੱਖਣੇ ਨੇ ਉਹ ਜਿਹੜਾ ਨਾ ਉਹ ਨਾਮੁਮਕਿਨ ਕੰਮ ਹੈਗਾ ਬਰੀਡ ਦੇ ਵਿੱਚ ਆਪਣੀ ਬਰੀਡ ਨੂੰ ਬਿਹਤਰ ਰੱਖਣ ਵਾਸਤੇ ਉਹਦੇ ਵਾਸਤੇ ਪੂਰੀ ਤਵੱਜੋ ਦੀ ਜ਼ਰੂਰਤ ਹੁੰਦੀ ਹੈ ਅਤੇ ਇੱਕ ਜਿਹੜਾ ਉਡਾਨ ਦਾ ਸ਼ੌਕ ਕਰਦੇ ਨੇ ਨਾ ਉਸਤਾਦ ਉਹਨੂੰ ਮੇਨਟੇਨ ਨਹੀਂ ਰੱਖ ਸਕਦੇ ਉਹਨਾਂ ਨੇ ਉਹਦੇ ਉਹਨਾਂ ਕੋਲ ਪ੍ਰੋਗਰੈਸ ਲੈਣੀ ਹੁੰਦੀ ਹੈ ਅਤੇ ਪ੍ਰੋਗਰੈਸ ਉਸੇ ਵੇਲੇ ਆਉਣੀ ਹੈ ਕਿ ਜਦੋਂ ਉਹਨਾਂ ਨੇ ਉਹਨੂੰ ਅਗਰ ਕੋਈ ਬਰੀਡ ਦੇ ਵਿੱਚ ਦੇਖ ਰਹੇ ਨੇ ਕਿ ਆ ਬਰੀਡ ਠੰਡੀ ਹੋ ਗਈ ਹੈ ਅਤੇ ਇਹਨੂੰ ਗਰਮ ਕਿਵੇਂ ਕਰਨਾ ਅਤੇ ਇਹ ਤੇਜ਼ ਹੋ ਗਏ ਨੇ ਅਤੇ ਇਹਨਾਂ ਨੂੰ ਸਲੋ ਥੋੜ੍ਹਾ ਮੱਧਮ ਕਿਵੇਂ ਕਰਨਾ ਉਹ ਫਿਰ ਉੱਧਰ ਵੀ ਉਹਨਾਂ ਦੀ ਤਵੱਜੋ ਚਲੀ ਜਾਂਦੀ ਹੈ ਸਹੀ ਗੱਲ ਹੈ ਇਸ ਵਜ੍ਹਾ ਤੋਂ ਜਿਹੜਾ ਨਾ ਉਹ ਉਹਨਾਂ ਨੇ ਜ਼ਿਆਦਾ ਤਵੱਜੋ ਉਡਾਨ ਵਾਸਤੇ ਰੱਖਣੀ ਹੁੰਦੀ ਹੈ ਇਸ ਵਜ੍ਹਾ ਤੋਂ ਉਹਨਾਂ ਦੇ ਕੋਲ ਪਿਓਰ ਬਰੀਡ ਰਹਿਣੀ ਬੜੀ ਮੁਸ਼ਕਲ ਹੋ ਜਾਂਦੀ ਹੈ ਉਹਨਾਂ ਨੇ ਇਸੇ ਤਰ੍ਹਾਂ ਆਪਣੀ ਬਰੀਡਾਂ ਦੇ ਵਿੱਚ ਦੂਸਰੇ ਕਬੂਤਰ ਪਾ ਕੇ ਉਹਨਾਂ ਨੂੰ ਅੱਗੋਂ ਮੇਨਟੇਨ ਕੀਤਾ ਹੋਇਆ ਕਿ ਤਾਂ ਕਿ ਉਹਨਾਂ ਦੀ ਪਰਵਾਹ ਠੀਕ ਰਹੇ ਲੋਏ ਬੜ ਜੀ ਹੁਣ ਅਸੀਂ ਵੀ ਸ਼ੌਕ ਕਰੀਏ ਤੇ ਨਾਲ ਸਾਡੇ ਭਰਾ ਵੀ ਸ਼ੌਕ ਕਰਨ ਇਨਸ਼ਾਅੱਲਾ ਕਰੇ ਜੀ ਸਾਡੇ ਮੋਹਤਰਮ ਕਿਹੜੇ ਕਬੂਤਰ ਹੈਗੇ ਨੇ ਔਰ ਕੀ ਇਹਨਾਂ ਦੀ ਬੈਕਗ੍ਰਾਉਂਡ ਹੈ ਔਰ ਕਿੰਨਾ ਉੱਡੇ ਨੇ ਔਰ ਕਿੱਥੇ ਉੱਡੇ ਨੇ ਇਹ ਜੀ ਕਬੂਤਰ ਮੇਰੇ ਅਲੀ ਵਾਲੇ ਨੇ ਔਰ ਜਿੱਦੇ ਹੀ ਉੱਡੇ ਨੇ ਇੱਥੇ ਤਾਂ ਮੈਂ ਕੋਈ ਸ਼ੌਕ ਨਹੀਂ ਕੀਤਾ ਇੱਕ ਦਫ਼ਾ ਬੱਚਿਆਂ ਦੇ ਕੱਪ 'ਚ ਹਿੱਸਾ ਲਿਆ ਸੀ ਰਾਤ ਰਹਿ ਕੇ ਤੂੰ ਮੈਂ ਚੌਥੇ ਪੰਜਵੇਂ ਨੰਬਰ 'ਤੇ ਆ ਗਿਆ ਸਾਂ ਮੈਂ 2019 ਸ਼ੁਰੂ ਤੋਂ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਪਾਕਿਸਤਾਨ ਪਾਕਿਸਤਾਨ ਅਲੀ ਵਾਲੇ ਕੀ ਕਹਾਂਗੇ ਕਿ ਕੀ ਜਿਹੜੇ ਇੱਕ ਨੰਬਰ ਨੇ ਕਿ ਜਿਹੜੇ ਪਿਓਰ ਨੇ ਕਿਸ ਤਰ੍ਹਾਂ ਦੇ ਨੇ ਉਹਨਾਂ 'ਚ ਜ਼ਿਆਦਾ ਇਹਨਾਂ ਦੋਨਾਂ ਵਿੱਚੋਂ ਕਹਿੰਦੀ ਬਿਸ਼ਾਬਤ ਮਿਲਦੀ ਅਲੀ ਵਾਲਿਆਂ ਨਾਲ ਜਾਂ ਉਹ ਕਿਸ ਤਰ੍ਹਾਂ ਮੈਨੂੰ ਪਤਾ ਨਾ ਕਿ ਉਹਨਾਂ ਦੇ ਨੇ ਅਦਰਵਾਈਜ਼ ਜਿਹੜੇ ਅਲੀ ਵਾਲੇ ਨੇ ਨਾ ਪਿਓਰ ਜਿਹੜੇ ਮੈਂ ਦੇਖੇ ਨੇ ਯਾਨੀ ਜ਼ਿਆਦਾ ਤਾਦਾਦ ਵਿੱਚ ਉਹ ਕਲਸਰੇ ਕਬੂਤਰ ਨੇ ਇਹ ਕਲਰ ਦੇ ਕਲਸਰੇ ਕੰਨ ਚਿੱਟੇ ਹੁੰਦੇ ਨੇ ਉਹਨਾਂ ਦੇ ਮੱਥਾ ਨਹੀਂ ਬੱਲਾ ਨਹੀਂ ਚਿੱਟਾ ਇੱਥੋਂ ਨਹੀਂ ਚਿੱਟਾ ਹੁੰਦਾ ਬੱਲਾ ਨਹੀਂ ਹੈਗਾ ਬੱਲਾ ਨਹੀਂ ਹੁੰਦਾ ਇਹ ਤਾਂ ਫਿਰ ਕੋਈ ਬਟੇਰੀਆ ਜੀ ਲੱਗ ਗਿਆ ਕੋਈ ਛੱਤ ਵਾਲਿਆਂ ਜੀ ਲੱਗ ਗਿਆ ਤਾਂ ਉਹਨੂੰ ਅਤੇ ਦੋਮ 'ਚ ਵੀ ਕਾਲੇ ਪਰ ਹੁੰਦੇ ਨੇ ਕਈਆਂ ਦੇ ਲੰਮੇ ਪਰ ਦੇ ਸਟਰੇਟ ਪਰ ਦੇ ਕਬੂਤਰ ਸਨ ਅਲੀ ਵਾਲੇ ਸਿੱਧੇ ਪਰ ਬੜਾ ਅੱਛਾ ਰਿਜ਼ਲਟ ਸੀ ਉਹਦਾ ਬਹੁਤ ਅੱਛਾ ਉੱਡਦੇ ਸਨ ਬਹੁਤ ਅੱਛਾ ਉੱਥੇ ਜਿੱਦੇ ਵੀ ਉੱਡੇ ਇੱਥੋਂ ਮੈਂ ਆਪਣੇ ਉਸਤਾਦ ਕੋਲ ਹੀ ਲਿਆ ਗਿਆ ਸਾ ਜੋੜਾ ਅਤੇ ਉਹ ਫਿਰ ਉਹਨਾਂ ਦੀ ਅੱਗੋਂ ਇਹ ਕਹਿ ਸਕਦੇ ਕਿ ਮੈਕਸੀਮਮ ਉੱਥੇ ਤੀਕਰ ਗਿਆ ਆ ਜੀ ਜੀ ਇਹ ਇਹ ਕਾਫੀ ਨੇੜੇ ਵੇ ਛਾਪ ਵੀ ਐਨ ਜੀ ਸੀ ਛਾਪ ਨਹੀਂ ਹੁੰਦੀ ਉਹਨਾਂ ਦੀ ਘੱਟ ਹੁੰਦੀ ਹੈ ਫਿਰ ਪੁਰਾਣੇ ਇਹ ਕਿਉਂਕਿ ਬੁੱਢੇ ਹੋ ਗਏ ਨੇ ਇਹ ਵੀ ਕੋਈ 10-12 ਸਾਲ ਪੁਰਾਣਾ ਇਹ ਵੀ ਕੋਈ ਇੰਨਾ ਇਸ ਤੋਂ ਜ਼ਿਆਦਾ ਵੀ ਹੋ ਸਕਦਾ ਕਿਉਂਕਿ 2005 'ਤੇ ਮੈਂ ਇੱਥੇ ਲਿਆਉਂਦੇ ਸਨ ਅਤੇ ਉਸ ਤੋਂ ਪਹਿਲਾਂ ਦੇ ਨੇ ਇਹ 2014 'ਚ ਉੱਡੇ ਸਾ ਜੇ ਹੁਣ ਸਾਫ ਕਰ ਲਓ ਕਿੰਨੇ ਸਾਲ ਦਾ ਹੋਏਗਾ 2014 ਗੱਡੀ ਦਾ ਕੱਪ ਉੱਡਿਆ ਸੀ ਉਰੇ ਸਾਨੇ ਠੀਕ ਅਤੇ 2017 ਦੇ ਵਿੱਚ ਆਉਣ ਲੱਗਿਆਂ ਉਹ ਬਾਊ ਜਾ ਰਿਹਾ ਜੀ ਅਤੇ ਜੀ ਬਾਦੀਆਂ ਸਾੜੀਆਂ ਲਾ ਕੇ ਅਸੀਂ ਲਾ ਕੇ ਜਾਣ ਮੈਂ ਕਿਹਾ ਯਾਰ ਟਾਈਮ ਕੋਈ ਨਹੀਂ 2017 ਦੇ ਵਿੱਚ ਕੰਮ ਸਨ ਮੇਰੇ ਪ੍ਰੋਜੈਕਟ ਸਨ ਉਹ ਕਲੋਜ਼ ਕਰਨੇ ਸਨ ਅਤੇ ਹੋਰ ਬੜੇ ਰੌਲੇ ਸਨ ਆਪਣੇ ਵਾਈਂਡ ਅਪ ਦੇ ਅਤੇ ਉਹ ਨਹੀਂ ਮੁੜੇ ਫਿਰ ਨਹੀਂ ਜੀ ਨਹੀਂ ਬਾਦੀ ਲਾ ਕੇ ਜਾਓ ਜੀ ਮੈਂ ਕਿਹਾ ਯਾਰ ਕੱਪ ਸ਼ਪ ਛਮਨੇ ਜੀ ਉਹ ਮੁਖਤੇ ਰਹਿ ਕੇ ਫਿਰ ਛੋਟਾ ਭਾਈ ਮੇਰਾ ਕੱਢ 'ਚ ਗਿਆ ਮੈਂ ਕਿਹਾ ਬਈ ਜਿਹੜੇ ਵੀ ਹੈ ਉਹਨਾਂ ਨੂੰ ਕਿ ਹੁਣ ਸਾਰੇ ਹੀ ਲਾ ਲਓ ਬਾਊ ਨੇ ਟੁਰ ਜਾਣਾ ਜੇ ਮੁੜ ਕੇ ਮੁਕੱਦਰ ਤੁਹਾਡੇ ਅਤੇ ਉਸ 11 ਘਰਾਂ ਨਾਲ ਬਾਦੀ ਲੱਗੀ ਸੀ ਉਹ 11 ਦੇ 11 ਅਸੀਂ 7 ਦਿਨ ਦੀ ਲਗਾਤਾਰ ਜਿੱਤ ਲਈ ਸੀ ਯਾਨੀ ਸਾਰੇ ਆਊਟ ਹੋ ਫਿਰ ਕਿੰਨੇ ਵਜੇ ਤੀਕਰ ਕਬੂਤਰ ਪੈਂਦੇ ਸੀ ਪਹਿਲਾਂ ਕਿੰਨੇ ਵਜੇ ਪੈਂਦਾ ਸੀ 8 ਸੱਤਵਾਂ 10-11 ਵਜੇ ਆਖਰੀ ਕਬੂਤਰ ਜਿਹੜਾ 3 ਵਜੇ 4 ਵਜੇ ਔਰ ਰੋਜ਼ ਬਹਿਣਾ ਬੜੀ ਗੱਲ ਹੈ ਬੜੀ ਵਾਹ ਲੋਈ ਦੋਸਤੋ ਤੁਹਾਨੂੰ ਹੁਣ ਅਲੀ ਵਾਲੇ ਕਬੂਤਰਾਂ ਦਾ ਸ਼ੌਕ ਕਰਵਾਉਣ ਲੱਗੇ ਔਰ ਤਕਰੀਬਨ 80% ਪਿਓਰ ਹੈ ਬਸ
छाप उम्र की वह तो आई है उत्ते हल्की जी छाप आई है वरना इन्हां अली वालिया कबूतरां च छाप नहीं है थोड़ी मतलब इन्नी ज्यादा नहीं उम्र दे नाल ज्यादा आंदी है नहीं उस्ताद जी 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 और बल्ला भी नहीं होंदा इन्ना कोई होंदा कि इस तो भी घट होंदा जेड़ा मैनू याद है जी पुराने कबूतरां दे बल्ले नहीं सन मेरे कोल लेकिन फिके जोंसरे नहीं सर फिके नहीं सन मैं नहीं देखे हो सकता हूं ठीक लोई दोस्तों करीब तर 90% ऐसा अख दे कबूतर से अली वाले साफ अखा सी मैलियां अखा नहीं सन और नूर वेखो तुसी इंदा किन्ना कंट्रोल नूर है वाह नहीं तो ऐ कबूतरां दे बारे सियालकोटी कबूतरां दे बारे क्या जांदा कि इन्हां दे नूर नहीं कंट्रोल है नहीं भाई साहब बिल्कुल ऐसी तरह ऐसी भी आते तो जरा ज्यादा बुलंदी नहीं पड़ते कहते नूर नहीं कंट्रोल है पाटे नूर ने और तुसी यह वेख लो पर क्या बात पर ला तो एंड है और बारे पांच पार तुसी वेखो इन्हों की लेंथ दूसरे पर किन्ने ज्यादा लेंथ ही है दूसरे पर क्या बात है माशा पूरे कंट्रोल च और स्मार्ट हालांकि मैं उम्मीद सी कि गोशखोरे कबूतर होणगे क्योंकि उस्ताद होरी दस रहे कि साडे को थोड़े वेट वाले कबूतर कम किए ने लेकिन जिन दो आए ने दो भी मेरे ख्याल भरा ने जी जी सके भरा ते बिल्कुल भी वेट नहीं है इन्हां दे उत्ते किस तरह कट्ठे होए ने गफ वेखो बड़ी ज्यादा इन्हां दे उत्ते क्या बात साडे दो बटेरियां दे पीस बहा दो दो वैशियां बटेरे कोई नहीं अच्छा बटेरे नहीं है बटेरे अली वालिया तो लावा केड़े ने छोटे भाई ने टैडी सी नहीं टैडी मेरे को आया ही कोई नहीं टैडी कितों टैडी आया था दोस्तों दे कोल लेकिन मेरे को लोई दोस्तों क्योंकि अख जेड़ी ना टैडियां चाहिए या मिसियां जेगी क्या बात लोई कैसी रोशन अख है पल्ले वेखो क्या बात बड़ी शार्प तीली दे मालक है कने बड़ी शार्प तीली है क्या बात बहुत आला कैसी ट्रेन चल और ऐ उस्ताद उस्मान भट्ट साहब दा फेवरेट कबूतर और इन्ना गफी कबूतर है इन्ना परेल तो सिल्की कबूतर है बड़ा तार कबूतर देखो कि कितना फ्लेक्सिबल है ये देखो इस कबूतर दे क्या बात है वाह वाह वा, वा। मजा आ गया और ये मेरा फेवरेट कबूतर है तो मेरा तो स्टार भट्ट साहब तो मैं भी बड़ा पसंद है लेकिन सानू ज्यादा पसंद है
ਜ਼ਿੰਦਗੀ 'ਚ ਕਦੀ ਹੋਰ ਨੂੰ ਅੱਗੇ ਨਹੀਂ ਲੰਘ ਸਕਦਾ, ਮਰਜ਼ੀ ਲਿਆ ਦੋ ਆਪਣੀ ਮਰਜ਼ੀ ਦੀ, ਠੀਕ ਹੈ। आप कितना उड्डिया है? इन्हें को भावें 3000 कबूतर बनवा लो, नहीं सर जी। वाह, नैक्सट कि ब्लड बहार है? यदा ही भरा जी क्या दिखा दो? हाँ वो बहाता लिया फिर तेन वैशी दिखावा, एक वैशी है पुराने। हाँ जी उसद मोहतरम, यह सर मेरे बहुत पुरानी ब्रीड है, ये कबगर के बिचों कमगर मतलब इन्होंने जो चगड़ दादा से कमगर कहते सर उन्होंने जीरा से भी ये उन्होंने आप ही बहुत उड़िया था, बहुत अच्छा उड़िया था। और हूँ मैं इतने लिया जदे वो इतने आ गया था, इतने भी ठीक ही रिजल्ट, मैं उड़ा के चेक तो करता नहीं इतने नहीं उत्थे तुसी रहे उत्थे मतलब उड़े लो दोस्तों जी। ये जिन्ना चंगा कबूतर है ना, कोई चंगा होएगा तो जिदा ही होगा नहीं शाह जी। हर बंदे दी अपनी पहचान अपनी चाहत है जी। कितना उड़िया? चलो सानू अपनी चाहत दा पता नाल अखीर ते बंद रहा, अखीर ते बंद रहा। पंजी कु साल उम्र इंदी ज्यादा हो सकती है, थोड़ा थोड़ा चटाकी काट नहीं कैसे नगीने जड़े भी बहुत पाने नगीने जड़े हुए ने दिया कुछ क्या बात है माशाल्लाह। वाह क्या बात, अमेजिंग कबूतर, अमेजिंग कुंदा, सीने दा बहुत अच्छा, चौड़े सीने दा कबूतर, बहुत अच्छा कबूतर है माशाल्लाह जी। यार मादी दी लकवा है ना देखना, इन्हें भी लकवा है यार, इन्हें नहीं होना, इन्ना नहीं इधी मादी नहीं दिया था। वैशी? हाँ जी वैशी है। दिवसा जी कुछ हिस्ट्री का पता कितों टूरे ने? ये सियालकोट देने खटीका दे कबूतर से, खटीका दे बाबा खटीक कबूतर ने, मैं तो अपने उस्ताद को लिया था जोड़े, लेकिन ये फिर अगों इन ब्रीड हो गए ना आपस, रिजल्ट इन्हों का बड़ा अच्छा रहा, बहुत अच्छा। और है रह गई केड़ी वो ही दिखा रहे सर ना दूजी है, वो यार इन मूँह होए तो केड़ी होंगी है की हो साहब वही भाई सूटा लो जी जी सही है वही भाई वैशी कबूतर दी निशानी जेड़ी ने जेड़ी मेरे मेरे इलम दे मुताबिक ओदी पलक जेड़ी है ओ नीला हट ते होएगी, इंदी पलाहट च पलाहट ते नहीं ओ जो बुढ़ापे दी वजह नाल होंदी है लेकिन नीलाहट ते होएगी कैसी रेशम चढ़ी है, बड़ा रेशमी कबूतर है, बड़ा सिल्की कबूतर है।
ਵਾਹ ਜੀ ਵਾਹ ਸਾਰੇ ਮੋਤੀਆਂ ਵਾਲੇ ਵਹਾਓ ਹੁਣ ਜ਼ਰਾ ਸਾ ਮੋਤੀਆਂ ਅੱਛਾ ਜੀ ਸਾਹ ਜੀ ਸਬਜ਼ ਮੋਤੀਆਂ ਆਏ ਨੇ ਲੇਕਿਨ ਪਿਓਰ ਹਾਲਤ 'ਚ ਨਹੀਂ ਫਿਲਹਾਲ ਇਹ ਲਾਲ ਮੋਤੀਆਂ ਵਾਲਿਆਂ 'ਚੋਂ ਹਾਂ ਇਹ ਸਬਜ਼ ਮੋਤੀਆਂ ਵਾਲੇ ਲੇਕਿਨ ਪਿਓਰ ਹਾਲਤ 'ਚ ਨਹੀਂ ਠੀਕ ਹੋ ਗਿਆ ਲੋਏ ਦੋਸਤੋ ਇਹ ਲਾਲ ਮੋਤੀਆਂ ਦਾ ਨਹੀਂ ਉਹਨਾਂ ਦੇ ਵਿੱਚੋਂ ਹੋਏ ਲਾਲ ਮੋਤੀਆਂ ਵਾਲਾ ਦੇ ਇਹ ਕਬੂਤਰਾਂ ਦੇ ਸੀਨੇ ਬੜੇ ਅੱਛੇ ਹੋਏ ਨੇ ਸਿਆਲਕੋਟੀ ਜਿੰਨੇ ਕਬੂਤਰ ਨੇ ਨਾ ਸੀਨੇ ਦੇ ਬਹੁਤ ਅੱਛੇ ਹੋਏ ਨੇ ਸੀਨਾ ਪਸੀਨਾ ਚੱਲਦੇ ਨੇ ਵਾਹ ਕਿਆ ਬਾਤ ਹੈ ਮਾਸ਼ਾਅੱਲਾ ਲਈ ਦੋਸਤੋ ਅੱਜ ਤੁਹਾਨੂੰ ਡਿਫਰੈਂਟ ਸ਼ੋਅ ਕਰਵਾ ਰਹੇ ਹਾਂ ਗੋਲਡਨ ਟੈਡੀ ਕਮੱਗਰ ਇਹ ਚੀਜ਼ਾਂ ਤੁਸੀਂ ਵੇਖਦੇ ਰਹਿੰਦੇ ਹੋ ਸਿਆਲਕੋਟੀ ਕਬੂਤਰ ਬਹੁਤ ਘੱਟ ਵੇਖਣ 'ਚ ਆਉਂਦੇ ਨੇ ਇਹਨੂੰ ਸ਼ੌਕ ਹੋਏ ਉਹ ਹੀ ਜ਼ਿਆਦਾ ਇਹ ਪਰਿੰਦੇ ਰੱਖਦਾ ਸਿਆਲਕੋਟੀ ਵੈਸੇ ਮੁਹੰਮਦ ਤੌਰ ਤੇ ਘੱਟ ਹੀ ਨਜ਼ਰ ਆਉਂਦੇ ਮੇਰੇ ਕੋਲ ਹੈ ਹੀ ਸਿਆਲਕੋਟੀ ਨੇ ਤੁਹਾਡੇ ਕੋਲ ਤੇ ਸਾਰੇ ਸਿਆਲ ਲਿਆਵਾਂ ਟੈਡੀ ਤੇ ਕਿੱਥੋਂ ਲਿਆਵਾਂ ਕਮੱਗਰ ਯਾਰ ਇਹ ਬਹੁਤ ਹੀ ਸ਼ਾਨਦਾਰ ਕਬੂਤਰ ਹੈ ਵਾਹ ਕਿਆ ਬਾਤ ਸ਼ੋਲਡਰ ਵੀ ਇਹਦਾ ਬਹੁਤ ਅੱਛਾ ਕਬੂਤਰ ਹੈ ਸਿਆਲਕੋਟੀ ਕੁੰਦਾ ਨੂੰ ਕਸੂਰੀ ਲੱਗਾ ਹੈ ਸਾਡਾ ਤੇ ਲੋਰੀ ਕੁੰਦਾ ਲੱਗਾ ਉਹ ਦਰਅਸਲ ਮਿਲ ਮੁਲ ਗਏ ਨਾ ਕਬੂਤਰ ਫਿਰ ਨਹੀਂ ਨਹੀਂ ਲਾਹੌਰੀ ਆ ਹੀ ਨਹੀਂ ਸੀ ਮੇਰੇ ਕੋਲ ਕੋਈ ਮੈਂ ਮਿਲ ਕਿੱਥੋਂ ਜਾਣੇ ਨੇ ਇੱਥੇ ਕੋਈ ਆ ਜਾਏ ਤਾਂ ਕੋਈ ਵੱਖਰੀ ਗੱਲ ਆ ਦੀ ਵਜ੍ਹਾ ਤੋਂ ਹੋ ਗਿਆ ਲੋਰੀ ਬਾਜ ਆ ਗਿਆ ਬਾਜੀ ਵਾਸਤਾ ਜੀ ਬੜਾ ਮਜ਼ਾ ਆਇਆ ਸਾਰੇ ਕਬੂਤਰ ਤੱਕ ਕੇ ਵੀ ਔਰ ਤੁਹਾਡੀਆਂ ਗੱਲਾਂ ਸੁਣ ਕੇ ਵੀ ਬੜਾ ਕੁਛ ਸਿੱਖਣ ਨੂੰ ਮਿਲਿਆ ਅਤੇ ਲਾਸਟ 'ਚ ਇੱਕ ਪੈਗਾਮ ਰਿਕਾਰਡ ਕਰਾ ਦਿਓ ਕਬੂਤਰ ਬਾਜ਼ ਭਰਾਵਾਂ ਲਈ ਕੀ ਪੈਗਾਮ ਦੇਣਾ ਚਾਹੁੰਦੇ ਹੋ ਨਹੀਂ ਇੱਥੇ ਬੈਠੇ ਰਹੋ ਬਸ ਐਂਡ ਵਾਈਂਡ ਅਪ ਕਰੀ ਪੈਗਾਮ ਮੇਰਾ ਜੀ ਬਾਰ ਬਾਰ ਹਰ ਬੰਦੇ ਨੂੰ ਇਹੋ ਹੀ ਹੈ ਕਿ ਪਿਆਰ ਰੱਖੋ ਆਪਸ 'ਚ ਆਪਣੇ ਉਸਤਾਦ ਦੀ ਖਿਦਮਤ ਕਰੋ ਉਸਤਾਦ ਦੇ ਕੋਲੋਂ ਖਿਦਮਤ ਮੀਨ ਤਾਬੇਦਾਰੀ ਕਰੋ ਅਦਬ ਕਰੋ ਵੱਡੇ ਹਰ ਜਿਹੜਾ ਉਸਤਾਦ ਤੁਹਾਡੇ ਤੋਂ ਵੱਡਾ ਜਾਂ ਇਨਸਾਨ ਆ ਭਾਈ ਹੈ ਤੁਹਾਡਾ ਫੈਮਿਲੀ 'ਚ ਉਹਦੀ ਇੱਜ਼ਤ ਕਰੋ ਅਤੇ ਦੇਖੋ ਤੁਸੀਂ ਆਪ ਹੀ ਬਿਹਤਰ ਹੋ ਜਾਓਗੇ ਨਮਾਜ਼ ਪੜ੍ਹੋ ਅੱਲਾਹ ਨੂੰ ਯਾਦ ਕਰੋ ਝੂਠ ਫਰੇਬ ਨਾ ਰੱਖੋ ਅਤੇ ਸਾਰਾ ਕੁਛ ਠੀਕ ਰਹਿੰਦਾ ਇਨਸਾਨ ਦਾ ਚੰਦ ਦਿਨ ਦੀ ਜ਼ਿੰਦਗੀ ਹੈ ਮੈਂ ਹੁਣ 75 ਸਾਲ ਦਾ ਅਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਗੁਜ਼ਰ ਗਏ ਨੇ ਟਾਈਮ ਬਹੁਤ ਜਲਦੀ ਗੁਜ਼ਰ ਜਾਂਦਾ ਅਤੇ ਜਿਹੜੇ ਤੁਹਾਡੇ ਸ਼ੌਕੀਨ ਨੇ ਹਜ਼ਰਾਤ ਤੁਹਾਡੇ ਦੋਸਤ ਮੁਖਾਲਫੀਨ ਜਿਹੜੇ ਜਿਹਨਾਂ ਨਾਲ ਬਾਧੀਆਂ ਉੱਡਦੀਆਂ ਨੇ ਉਹਨਾਂ ਨਾਲ ਦੂਸਰੇ ਲੋਕਾਂ ਨਾਲੋਂ ਜ਼ਿਆਦਾ ਪਿਆਰ ਕਰਿਆ ਸਹੀ ਗੱਲ ਜ਼ਿਆਦਾ ਪਿਆਰ ਕਰੋਗੇ ਤਾਂ ਤੁਸੀਂ ਵੀ ਖੁਸ਼ ਰਹੋਗੇ ਉਹ ਵੀ ਖੁਸ਼ ਰਹਿਣਗੇ ਮਤ ਸੋਚੋ ਜੋ ਉਹਨੇ ਤੁਹਾਨੂੰ ਕੀ ਕਿਹਾ ਅਤੇ ਤੁਸੀਂ ਉਹਨੂੰ ਕੀ ਕਹਿਣਾ ਨਹੀਂ ਅਤੇ ਇਹ ਜਿਹੜੀਆਂ ਹੁੰਦੀਆਂ ਨੇ ਮਗਰੂਰੀਆਂ ਆਕੜਾਂ ਇਹ ਵਕਤੀ ਤੌਰ 'ਤੇ ਹੁੰਦੀਆਂ ਨੇ ਮੁੜ ਕੇ ਬੰਦਾ ਢਹਿ ਪੈਂਦਾ ਜਿਸ ਵੇਲੇ ਤਾਂ ਫਿਰ ਤੁਸੀਂ ਦੇਖੋ ਬੰਦੇ ਇੱਥੇ ਬੜੇ ਬੜੇ ਵੱਡੇ ਉਸਤਾਦ 10-10 ਸੀਜ਼ਨ ਜਿੱਤਦੇ ਨੇ ਅਤੇ ਖੰਘਣ ਨਹੀਂ ਦਿੰਦੇ ਕਬੂਤਰਬਾਜ਼ੀ 'ਚ ਕਿਸੇ ਨੂੰ ਜਦੋਂ ਹਾਰਦੇ ਨੇ 10 ਸਾਲ ਬੰਦਾ ਜਿੱਤਿਆ ਦਾ ਇੱਕ ਦਫ਼ਾ ਹਾਰ ਜਾਏ ਤਾਂ ਤੁਸੀਂ ਲੋਕ ਹੀ ਫਿਰ ਉਹਨੂੰ ਗੱਲਾਂ ਕਰਨਾ ਜੋ ਜੀ ਰਹਿ ਗਿਆ ਜੀ ਇੰਝ ਹੋ ਗਿਆ ਜੀ ਨਹੀਂ ਐਸੀ ਗੱਲ ਕੋਈ ਨਹੀਂ ਹਾਰ ਜਿੱਤ ਗੇਮ ਦਾ ਹਿੱਸਾ ਪਹਿਲਾਂ ਤੁਸੀਂ ਹਾਰਨਾ ਫਿਰ ਜਿੱਤਣਾ ਹਾਰ ਤੋਂ ਬਗੈਰ ਤਾਂ ਹੈ ਹੀ ਨਹੀਂ ਨਾ ਜੀ ਗੇਮ ਹੀ ਕੋਈ ਨਹੀਂ ਅਤੇ ਇਲਮ ਜਿਹੜਾ ਉਸਤਾਦ ਤੁਹਾਨੂੰ ਘੋਲ ਕੇ ਪਿਲਾ ਨਹੀਂ ਸਕਦਾ ਇਲਮ ਖੁਦ ਢੂੰਡਣਾ ਤੁਸੀਂ ਖੁਦ ਨੋਟ ਕਰੋ ਕੀ ਕਰਨਾ ਕੀ ਨਹੀਂ ਕਰਨਾ ਜਿਹੜੇ ਤੁਸੀਂ ਕਾਰਵਾਈ ਕਰਦੇ ਹੋ ਤੁਸੀਂ ਮੈਡੀਸਨ ਦਿੰਦੇ ਹੋ ਤੁਸੀਂ ਦੇਸੀ ਦਿੰਦੇ ਹੋ ਉਹਨੂੰ ਨੋਟ ਕਰ ਲਿਆ ਕਰੋ ਲਿਖ ਲਿਆ ਕਰੋ ਕਿ ਮੈਂ ਕੀ ਦਿੱਤਾ ਅਤੇ ਇਹਦਾ ਕੀ ਰਿਜ਼ਲਟ ਆਇਆ ਅਤੇ ਇਹ ਦਿੱਤਾ ਸੀ ਅਤੇ ਬਿਹਤਰ ਸੀ
वो फिर आप ही ठीक रहेंगे तो समझ आ जाए कि गलती मेरे कितों आई है। कभी भी अपने जेहन से इतवार ना करो, लिख लो चीजा जड़िया देनिया ने, कोई दवाई देसी बनानी और लिख के रख लो और जदू बनाओ। मैं देखो जी सारी जिंदगी जदू बनाना था डायरी खोल के तो मकदार दे के तोल के बनाना, अंदाजे नाल नहीं, गलती थोड़ी बहुत भी हो जाए। अगर अजवैन है, अजवैन तुम पाते हो एक चूंडी, वह चूंडी वड्डी हो गई तो कम होर हो गया, चूंडी पूरी हो गई तो होर चीज है। इस वास्ते सारा जड़ा ना मेहनत तुहाडी होएगी तो काम चलेगा। तो बगैर जे बने वाला कबूतर लैन दे के फिर वो तुहानू एक सीजन उड़ जाएंगे, मुड़ के जाया हो गए तो फिर तुम बह जाओगे। वाह लो जी दोस्तों, ऐसी अज की टोटल वीडियो जो कि असी उस्मान भट्ट साहब के बड़े मशहूर है जो कि इन्ने नॉलेजेबल और एडे समझदार मायानास प्लेयर को सानू लियाए ताकि असी नॉलेज लै भी सकी, खुद अपने लिए भी तो दोस्तों भी प्रोवाइड कर सकी। तो अज का इनफॉर्मेशन उम्मीद करना तुहानू पसंद आई होगी, समझ आई होगी और थोड़ी जिंदगी भी कम आएगी। तो भट्ट साहब को रिमार्क्स लैने जी, अगर किसी भाई कोई मसला समझ मैं नस्लों नुसलों का मैं नहीं जी पता ना, मैं प्यारू पसंद कर रहा फलानी नस्ल है फलानी है, कोई मसला उड़ान दे विच उन्हें नहीं समझ आती पई, जिहड़ा कदी नहीं जितया मेरे नाल राबता करे इंशाल्लाह अल्लाह बरकत पाएगा। उस्मान भट्ट साहब नाल राबता कर लैणा तुहाडे नाल करा दा, सौ बिस्मिल्लाह जी मैं हाजिर। तुहाडा डायरेक्ट नंबर देता ना, तुसीं परेशान होए ना इन्ने फोन, रात नूं तीन तीन बजे तुहानूं फोन आने ने। नहीं नहीं रात नूं तीन तीन बजे सानूं पता नहीं की हुंदा, असीं असली कह रहे हां। अमल करे क्योंकि नॉलेज नूं भी सीधा सीधा अमल करोगे तो कुछ ऐड भी करनी पैंदी, कुछ घटाना भी पैंदा, फिर जाके एक चीज कामिल बनदी। ते की रिमार्क्स की दिंदे हो इस वीडियो दे इस नॉलेज दे बारे? गल हैगी कि उस्ताद इरफान बेग साहब जड़े ने बहू इरफान बड़े काबिल उस्ताद ने, ते बड़े लविंग परसन ने, ते नॉलेज जड़ा ना वंडदे ने। यह नहीं है कि अपने सीने लैके, कई उस्ताद होंगे ने कहते ने असी असी अपने हाथ वढ़ के दे दईए, वो काम इन्ना ही नहीं है। दूसरी गल है कि अगर असी इन्हां उस्तादां को सासा नहीं हासिल करांगे तो कल नूं फिर कबूतरबाजी जी है ना वो उत्ते जाने के बजाय थले आना शुरू कर देगी। बड़े घट उस्ताद ने जोड़े नॉलेज देते हैं, वरना ज़्यादातर की सोच आई होंगी कि असी किसी नॉलेज देता तो वो साडा मुहताज नहीं रहेगा। मुहताजी रखते ने अपने शागिर्दां नाल जिहड़ी बड़ी ज़्यादती है। तो गल है कि साढ़े उस्ताद हसन इमाम नकवी साहब ने अलहमदुल्ला उन्होंने भी आदत है कि वह अपने नॉलेज को ज़्यादा तो ज़्यादा फैलाते हैं ताकि उन्होंने बाद उन्होंने ना रहे। इस तरह ही ना रहते हैं कि यार वो हसन शाह साहब है सन, उन्होंने मैनू ए दिता, बहू जी है सन उन्होंने मैनू ए दिता, इस तरह बंदे का ना जिंदा रहा। तो दूसरा वो कारोबार होए जिंदगी होए तो रहन सहन होए, वो सब तो जरूरी है कि तुम अपने माँ बाप के सब तो पहले माँ बाप के ताबेदार हो, सब तो ज़्यादा जरूरी है हर फील्ड कामयाब होने वास्ते कि तुहाडे माँ बाप तुहाडे को खुश ने। तो किरदार भी तुहाडा बेहतर होना चाहिए, अपने मुखालफा नाल भी दोस्तों नाल भी दिल दे ही बुगज़ नहीं होना चाहिए। जिस बंदे दे दिल दे ही बुगज़ है वो वैसे ही अपने जिसम नूं बड़ा वजनी लैके टुरदा है। सही गल। तो हर कामयाब इंसान के पिछे माँ प्यो की दुआवां ते उहदी जिहड़ी नरम दिली ते मुखलिसपन हुंदा है, जिन्हें कामयाब लोग ने देख लो उन्हां दे पिछे मुखलिस लोग जरूर होंगे। तो इस वजह तो कामयाब होंदे ने। अपने मुखालफा की बहुत ज़्यादा इज्जत करो ना कि उन्होंने को हारो, तो यह समझो कि तुहाडी जिहड़ी उस्तादी पग है वह लै गए ने। हर अरूज ते ज़वाल है, चढ़ते सूरज के पिछे कदी भी ना दौड़ो।